रेडियो चन्न परदेसी सुनते सारे श्रोतिਆਂ ਨੂੰ एक बार फिर जी आया सज्जनों, तुसीं सुन रहे हो सिद्धू लाइव शो ते मैं सुखनैब सिंह सिद्धू इस वक्त तुहानूं सारिਆਂ ਨੂੰ जी आया एक बारी फिर आखदा होया गल अगे तोरदा। सो परमवीर सिंह बाथ साहब अपने नाल आ बैठे ने जी ते उन्हां नूं आपां लाइन दे उत्ते लियाउणा। ਉਹ ਵੱਖਰੀ ਗੱਲ है कि ਉਹ ਤਾਂ ਲਾਈਨ ਤੇ ਰਹਿੰਦੇ ਆ, इधर अपने नाल घट आउंदे आ। खैर ਜਦੋਂ भी आउंदे आ ਵਧੀਆ ਭਰਮੀ ਹਾਜ਼ਰੀ ਲਾ ਕੇ ਜਾਂਦੇ आ। बाथ साहब स्वागत है जी, सत श्री अकाल। शुक्रिया, मेहरबानी सुखनैब जी। रेडियो चन्न परदेसी के श्रोतिਆਂ ਨੂੰ प्यार ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਖਬਰਾਂ ਨੂੰ ਸਪਾਂਸਰ ਕੀਤਾ ਜਾ ਰਿਹਾ ਸਰਦਾਰ ਕਮਲਜੀਤ ਸਿੰਘ ਜੀ ਚੱਠਾ USA ਵਾਲੇ ਵੱਲੋਂ ਜੀ। ਸੋ ਇਧਰੋਂ ਵੀ ਅਸੀਂ ਧੰਨਵਾਦੀ ਹਾਂ ਜੀ ਗਲੋਬਲ ਅਲਾਈਅੰਸ ਵਾਲੇ ਅਤੁਲ ਕਪੂਰ ਜੀ ਦੇ, ਜਿਨ੍ਹਾਂ ਨੇ ਸਾਰੇ ਅਮਰੀਕਾ ਦੇ ਵਿੱਚ ਸੇਵਾਵਾਂ ਪ੍ਰਦਾਨ ਕਰਨ ਦੇ ਵਾਸਤੇ ਪਾਨਾਂ ਦਾ ਵੀੜਾ ਚੱਕਿਆ ਹੋਇਆ। ਫੈਮਿਲੀ ਇਮੀਗ੍ਰੇਸ਼ਨ, ਗੁਰੂ ਘਰ ਦੇ ਗ੍ਰੰਥੀਆਂ ਦੇ ਵਾਸਤੇ ਵੀਜ਼ਾ, ਗ੍ਰੀਨ ਕਾਰਡ ਐਪਲੀਕੇਸ਼ਨ, ਇੰਡੀਆ ਦਾ ਵੀਜ਼ਾ, OCI ਤੇ ਪਾਸਪੋਰਟ, ਸਿਟੀਜ਼ਨਸ਼ਿਪ ਦੀ ਐਪਲੀਕੇਸ਼ਨ ਭਰਨੀ ਹੈ ਜਾਂ ਟੈਸਟ ਦੀ ਤਿਆਰੀ ਕਰਨੀ ਹੈ, ਨੰਬਰ 1 ਡਾਇਲ ਕਰ ਲਓ। ਪਲੱਸ ਤੁਸੀਂ ਆਪ ਲਾ ਲਿਓ 209-808-2136 2098082136 ਦੇ ਉੱਤੇ ਕਾਲ ਕਰ ਸਕਦੇ ਹੋ। ਤੇ ਸਾਨੂੰ ਸਾਥ ਸਹਿਯੋਗ ਦੇਣ ਦੇ ਵਾਸਤੇ ਹਮੇਸ਼ਾ ਹੀ ਤਤਪਰ ਰਹਿੰਦੇ ਨੇ ਭਾਈ ਜਸਵਿੰਦਰ ਸਿੰਘ ਮਿਸੀਸਿਪੀ, ਜਸਵੰਤ ਸਿੰਘ ਸੋਤਾ ਸਾਹਿਬ ਕੈਨੇਡਾ ਤੋਂ ਤੇ ਪਿੰਡ ਸਿੰਧਵਾਂ ਦੋਨਾਂ ਦੇ ਵਾਸੀ ਪ੍ਰਵਾਸੀ ਨਿਵਾਸੀ ਜਿੱਥੇ ਵੀ ਵਸਦੇ ਨੇ ਤੇ ਬਸ ਵਸਦੇ ਹੀ ਰਹਿਣ। ਬਸ ਸਾਹਿਬ ਬਹੁਤ ਧੰਨਵਾਦ ਤੁਹਾਡਾ ਤੇ ਆਪਾਂ ਕਰੀਏ ਜੀ ਗੱਲਬਾਤ ਆਪਣੀ ਖਬਰਾਂ ਸਾਰਿਆਂ ਦੀ ਸਾਂਝੀ। ਖਬਰਾਂ ਬਹੁਤ ਸਾਰੀਆਂ ਨੇ, ਧਿਆਨ ਬਹੁਤ ਮੰਗਦੀਆਂ ਨੇ ਤੇ ਅਸੀਂ ਸਾਂਝੀਆਂ ਵੀ ਕਰਦੇ ਰਹਿੰਦੇ ਹਾਂ। ਤੇ ਰਹੀ ਗੱਲ ਪਹਿਲੀ ਖਬਰ ਦੀ, ਸੋ ਪਹਿਲੀ ਖਬਰ ਪਹਿਲੀ ਕੋਈ ਹੋਣੀ ਚਾਹੀਦੀ ਹੈ ਜੀ। ਈਸਲੂ ਦੀ ਕਾਨਫਰੰਸ, ਸਿਆਸੀ ਤੀਰ ਚੱਲ ਗਏ ਨੇ ਜੀ। ਤੇ ਬਾਦ ਸਾਹਿਬ ਇਹ ਤੋਂ ਪਹਿਲਾਂ ਮੈਂ ਇਹ ਗੱਲ ਸਾਂਝੀ ਕਰਦਾ, ਕਹਿੰਦੇ ਜੀ ਉਹ ਵੀ ਗਿਣੀ ਮਿਥੀ ਸਾਜ਼ਿਸ਼ ਦਾ ਹਿੱਸਾ ਹੀ ਸੀ ਕਿ ਭਾਰਤ ਸਰਕਾਰ ਪ੍ਰਚਾਰ ਚਾਹੁੰਦੀ ਸੀ, ਇਸ ਕਰਕੇ ਨਹੱਥੇ ਕਾਮਰੇਡਾਂ ਨੂੰ ਮੂਹਰੇ ਲਾਇਆ ਗਿਆ ਸੀ। ਸੁਖਨੈਬ ਜੀ ਦੇਖੋ, ਗੱਲ ਇਹ ਹੈ ਕਿ ਭਾਰਤ ਦੀ ਸਰਕਾਰ ਪ੍ਰਚਾਰ ਚਾਹੁੰਦੀ ਸੀ ਨਹੀਂ ਚਾਹੁੰਦੀ ਸੀ, ਉਹ ਵੱਡੀਆਂ ਗੱਲਾਂ ਤੇ ਉਸ ਵੇਲੇ ਦੀਆਂ ਗੱਲਾਂ ਜਿਹਦੇ ਵਿੱਚ ਅਜੇ ਬਹੁਤ ਕੁਝ ਸੁਣਨ ਵਾਲਾ ਤੇ ਛੱਡਣ ਵਾਲਾ ਬਾਕੀ ਪਿਆ। ਜੀ ਜੀ। ਹੁਣ ਹਾਲਾਤ ਇਹ ਵੀ ਬਣੇ ਹੋਏ ਆ ਕਿ ਬਹੁਤ ਸਾਰੇ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੀਆਂ ਜਿਹੜੀਆਂ ਕਹਾਣੀਆਂ, ਜਿਹੜੀਆਂ ਸਟੋਰੀ ਸਾਨੂੰ ਪਤਾ ਜੀ, ਉਹਨਾਂ ਦੇ ਵਿੱਚ ਕਈ ਕਿਸਮ ਦੇ ਮੋੜ ਆ ਰਹੇ ਨੇ ਤੇ ਕਈ ਕਿਸਮ ਦੇ ਮੋੜ ਲਿਆਂਦੇ ਜਾ ਰਹੇ ਨੇ। ਕਿਉਂਕਿ ਇਸ ਘਟਨਾ ਦੀ ਜੇ ਬਹੁਤ ਵੱਡੀ ਪੱਧਰ ਤੇ ਚਰਚਾ ਹੋਈ ਤੇ ਉਹਦੇ ਨਾਲ ਇਹਨਾਂ ਦੀ ਕੁਰਬਾਨੀ ਜਿਹੜੀ ਹੈ ਉਹਨੂੰ ਵੀ ਕਿਤੇ ਨਾ ਕਿਤੇ ਵੱਟਾ ਜਿਹੜਾ ਉਹ ਲੱਗ ਸਕਦਾ। ਕਿਉਂਕਿ ਇਸ ਵੇਲੇ ਤਾਂ ਕਿਸੇ ਹੋਰ ਭਾਵਨਾ ਦੇ ਨਾਲ ਲੋਕ ਸੋਚਦੇ ਆ ਕਿ ਜੇ ਉਹਨਾਂ ਸਾਰੀਆਂ ਗੱਲਾਂ ਦੇ ਵਿੱਚੋਂ ਕੋਈ ਸਪਸ਼ਟ ਗੱਲ ਸਾਹਮਣੇ ਨਿਕਲ ਕੇ ਆਈ ਤਾਂ ਫਿਰ ਕੁਰਬਾਨੀ ਨੂੰ ਕਿਸੇ ਹੋਰ ਹਿਸਾਬ ਦੇ ਨਾਲ ਲੋਕੀ ਹੋਰ ਅੱਖ ਦੇ ਵਿੱਚੋਂ, ਹੋਰ ਚਸ਼ਮੇ ਦੇ ਵਿੱਚੋਂ ਜਿਹੜਾ ਉਹ ਵੇਖਣ ਦਾ ਯਤਨ ਕਰਨਗੇ ਜੀ। ਹੁਣ ਦੇਖੋ ਅੱਜ ਜੋ ਕੁਝ ਹੋਇਆ, ਅੱਜ ਕਾਂਗਰਸ ਪਾਰਟੀ ਨੇ ਸੂਬਾ ਸਰਕਾਰ ਵੱਲੋਂ ਸੂਬਾ ਪੱਧਰੀ ਪ੍ਰੋਗਰਾਮ ਕੀਤਾ। ਈਸਵੀ ਪਿੰਡ ਦੇ ਵਿੱਚ ਸੰਗਤ ਨੇ ਆਉਣਾ ਸੀ, ਉਹ ਸ਼ਹੀਦ ਕਰਨੈਲ ਸਿੰਘ ਈਸਵੀ ਤੇ ਭੁਪਿੰਦਰ ਸਿੰਘ ਈਸਵੀ ਹੋਰਾਂ ਦੇ ਲਈ ਆਉਂਦੇ ਆ। ਉਹ ਇਹਨਾਂ ਦੇ ਲਈ ਨਹੀਂ ਆਉਂਦੇ ਜਿਹੜੇ ਉੱਥੇ ਆਪਣਾ ਟਰੱਕ ਦੇ ਉੱਤੇ ਟੈਂਕ ਤੇ ਆਟੋ ਦੇ ਵਿੱਚ ਸਾਊਂਡ ਲੈ ਕੇ ਚਲੇ ਜਾਂਦੇ ਆ ਕਿ ਭਾਈ ਅਸੀਂ ਗੱਲਾਂ ਤੁਹਾਨੂੰ ਆਪਣੀਆਂ ਸੁਣਾਉਣੀਆਂ। ਅਕਾਲੀਆਂ ਨੇ ਵੀ ਟੈਂਟ ਲਾਇਆ, ਸੁਖਪਾਲ ਸਿੰਘ ਖਹਿਰਾ ਨੇ ਵੀ ਨਾ ਕਰਦਿਆਂ ਇਕੱਠ ਕਰ ਲਿਆ। ਜੇ ਇਕੱਠ ਨਹੀਂ ਕੀਤਾ ਤਾਂ ਉਹ ਭਗਵੰਤ ਮਾਨ ਦੇ ਝੜੇ ਨੇ ਨਹੀਂ ਕੀਤਾ ਜੀ। ਆਪਾਂ ਭਗਵੰਤ ਮਾਨ ਤੋਂ ਹੀ ਸ਼ੁਰੂ ਕਰਦੇ ਹਾਂ। ਭਗਵੰਤ ਮਾਨ ਸਾਹਿਬ ਉੱਥੇ ਪਹੁੰਚੇ ਆਪਣੇ ਸਾਥੀਆਂ ਸਮੇਤ ਤੇ ਉੱਥੇ ਆ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਤਾਂ ਕਹਿੰਦੇ ਭਾਈ ਅਸੀਂ ਇਕੱਠ ਨਹੀਂ ਕਰਨਾ, ਪਹਿਲੇ ਐਲਾਨ ਕਰਤਾ ਸੀ ਜੀ। ਖਹਿਰਾ ਸਾਹਿਬ ਤਾਂ ਕਰਕੇ ਦੇਖੇ ਇਕੱਠ। ਉਹ ਕਹਿੰਦੇ ਕੋਈ ਗੱਲ ਨਹੀਂ, ਖਹਿਰਾ ਸਾਹਿਬ ਨੇ ਜੇ ਕਾਨਫਰੰਸ ਕੀਤੀ ਹੈ ਕਰ ਲੈਣ ਦਿਓ, ਸਾਡੇ ਭਰਾ ਹੀ ਆ, ਪਾਰਟੀ ਦੀ ਸਹਿਮਤੀਆਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ, ਏਦਾਂ ਦੀ ਕੋਈ ਗੱਲ ਨਹੀਂ। ਜੇ ਉਹ ਕਰਦੇ ਆ ਤਾਂ ਪਾਰਟੀ ਦੇ ਪ੍ਰਚਾਰ ਕਰਨਗੇ, ਕੋਈ ਗੱਲ ਨਹੀਂ। ਚਲੋ ਅੱਜ ਇੱਕ ਮਿੰਟ ਮੁਝੇ ਅਸੀਂ ਇਸ ਮੁੱਦੇ ਦੇ ਉੱਤੇ ਨਹੀਂ ਤਾਂ ਸੁਖਪਾਲ ਸਿੰਘ ਖਹਿਰਾ ਨੂੰ ਲੰਮੇ ਇੱਥੇ ਲੈਂਦੇ ਰਹੇ। ਦੂਸਰੇ ਪਾਸੇ ਉਹ ਕਹਿੰਦੇ ਜੀ 15 ਅਗਸਤ ਨੂੰ ਦੇਸ਼ ਭਾਵੇਂ ਆਜ਼ਾਦ ਹੋ ਗਿਆ ਪਰ ਮਹਿੰਗਾਈ, ਭ੍ਰਿਸ਼ਟਾਚਾਰ ਤੇ ਗਰੀਬੀ ਤੋਂ ਆਜ਼ਾਦੀ ਅਜੇ ਤੱਕ ਦੇਸ਼ ਦੇ ਬਹੁਤ ਗਿਣਤੀ ਲੋਕਾਂ ਨੂੰ ਮਿਲੀ ਨਹੀਂ ਜੀ। ਉਹਨਾਂ ਇਹ ਵੀ ਕਹਿਤਾ, ਉਹ ਕਹਿੰਦੇ ਅਸੀਂ ਨਸ਼ਿਆਂ ਦੇ ਵੀ ਗੁਲਾਮ, ਅਸੀਂ ਗਰੀਬੀ ਦੇ ਵੀ ਗੁਲਾਮ, ਇਸ ਕਰਕੇ ਬਹੁਤ ਵੱਡੀ ਪੱਧਰ ਤੇ ਅਜੇ ਕੰਮਕਾਰ ਕਰਨ ਦੀ ਲੋੜ ਮਹਿਸੂਸ ਹੋ ਰਹੀ ਹੈ। ਉਹਨਾਂ ਨੇ ਪੁੱਛ ਲਿਆ ਜੀ ਕਪਤਾਨ ਸਾਹਿਬ, ਉਹ ਕਹਿੰਦੇ ਕਪਤਾਨ ਸਾਹਿਬ ਦਾ ਕੋਈ ਨਹੀਂ, ਜੇ ਇੱਥੇ ਵੀ ਨਾ ਆਉਣਗੇ ਤਾਂ ਵੀ ਕੋਈ ਨਹੀਂ ਕਿਉਂਕਿ ਕਿਤੇ ਜਾਂਦੇ ਹੀ ਨਹੀਂ। ਸ਼ਹੀਦ ਊਧਮ ਸਿੰਘ ਹੋਰਾਂ ਦੀ ਬਰਸੀ ਆ, 2 ਵਾਰੀ ਹੋ ਗਈ ਜਦੋਂ ਦੀ ਸਰਕਾਰ ਬਣੀ ਆ, ਦੋਨੋਂ ਵਾਰ ਨਹੀਂ ਉੱਥੇ ਪਹੁੰਚੇ। ਤੇ ਨਾਲ ਦੀ ਨਾਲ ਉਹ ਕਹਿੰਦੇ ਜਿਹੜਾ ਬੰਦਾ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਸਹੁੰ ਖਾ ਕੇ ਮੁੱਕਰ ਸਕਦਾ ਤੇ ਜੇ ਈਸਲੂ ਪਿੰਡ ਦੀ ਬਰਸੀ ਦੇ ਵਿੱਚ ਨਾ ਆਵੇ ਤਾਂ ਕਿੰਨੀ ਕੁ ਵੱਡੀ ਗੱਲ ਹੈ। ਭਗਵੰਤ ਮਾਨ ਸਾਹਿਬ ਨੇ ਸਵਾਲ ਪੁੱਛਿਆ ਕਿ ਤੁਸੀਂ ਕੁਲਵੰਤ ਸਿੰਘ ਪੰਡੋਰੀ ਹੋਰਾਂ ਦੇ ਕੋਲੇ ਗਏ ਸੀ, ਉਹਨਾਂ ਦੇ ਪਿਤਾ ਜੀ ਦੀ ਮੌਤ ਹੋਈ ਸੀ, ਤੁਸੀਂ ਸਰਕਾਰ ਤੇ ਪੁੱਜੇ, ਕਹਿੰਦੇ ਪੁੱਜਿਆ। ਉੱਥੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਵਿਰੋਧ ਕੀਤਾ, ਕਹਿੰਦੇ ਕੀਤਾ ਤੇ ਹੁਣ ਉਹਨਾਂ ਤੇ ਪਰਚਾ ਹੋਇਆ, ਤੁਹਾਡੇ ਕਰਮਚਾਰੀ ਜਿਹੜੇ ਸੁਰੱਖਿਆ ਵਾਲੇ ਉਹਨਾਂ ਨੇ ਕਰਾਇਆ ਤੇ ਤੁਹਾਨੂੰ ਨਹੀਂ ਸੀ ਇਹਦਾ ਕਰਨਾ ਚਾਹੀਦਾ। ਉਹ ਕਹਿੰਦੇ ਪਹਿਲੀ ਗੱਲ ਇਹ ਕਿ ਪਰਚਾ ਕਰਾਉਣ ਦੇ ਵਿੱਚ ਮੇਰਾ ਕੋਈ ਰੋਲ ਨਹੀਂ, ਮੈਂ ਤਾਂ ਕਹਿੰਦੇ ਰੋਕਦਾ ਰਿਹਾ
पर परचा कराया कहते मेरे PSO लखवीर सिंह ने। ते लखवीर सिंह कहते पहला तो मेरे कहे रुक गया सी, पर जो सोशल मीडिया के उत्ते ਉਹਦੀਆਂ ਵੀਡੀਓ ਵਾਇਰਲ ਹੋ ਗਈਆਂ, ਫਿਰ ਉਹਨੇ ਆਪਣੀ ਬੇਇੱਜ਼ਤੀ ਮੰਨੀ ਤੇ ਉਹਨੇ ਪਰਚਾ ਦਰਜ ਕਰਾਇਆ। ਨਾਲ ਦੀ ਨਾਲ ਭਗਵੰਤ ਮਾਨ ਸਾਹਿਬ ਨੇ ਵੀ ਸਪਸ਼ਟ ਕੀਤਾ, ਉਹ ਕਹਿੰਦੇ ਸੋਸ਼ਲ ਮੀਡੀਆ ਤੇ ਇਸ ਵੇਲੇ ਚਰਚਾ ਚੱਲਦੀ ਹੈ ਕਿ ਮੈਂ ਬਾਉਂਸਰ ਰੱਖੇ ਆ। ਕਹਿੰਦੇ ਕੋਈ ਬਾਉਂਸਰ ਨਹੀਂ ਰੱਖਿਆ, ਇਹ ਕਮਾਂਡੋ ਫੋਰਸ ਦਾ ਜਵਾਨ ਹੈ ਜਿਹੜਾ ਪੰਜਾਬ ਪੁਲਿਸ ਵੱਲੋਂ ਮੇਰੀ ਸੁਰੱਖਿਆ ਚ ਤਾਇਨਾਤ ਕੀਤਾ ਗਿਆ, ਕੋਈ ਨਿੱਜੀ ਬਾਉਂਸਰ ਨਹੀਂ। ਉਹ ਕਹਿੰਦੇ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਮਲੋਟ ਵਾਲੀ ਰੈਲੀ ਚ ਮੇਰੇ ਤੇ ਹਮਲਾ ਹੋਇਆ ਸੀ ਤੇ ਉਦੋਂ DGP ਸੁਰੇਸ਼ ਅਰੋੜਾ ਸਾਹਿਬ ਨੇ ਇਹ ਗੱਲ ਮੈਨੂੰ ਦਿੱਤੀ ਸੀ। ਤੇ ਮੈਂ ਕਹਿੰਦੇ ਅੱਜ ਵੀ ਆਮ ਆਦਮੀ ਪਾਰਟੀ ਦੇ ਉਹਨਾਂ ਕਰਮਚਾਰੀਆਂ ਦੇ ਉੱਤੇ ਕੋਈ ਕਾਰਵਾਈ ਕਰਨ ਦੇ ਹੱਕ ਨਹੀਂ ਹੈਗਾ। ਮੈਂ ਤਾਂ ਸਗੋਂ ਆਪ ਥਾਣੇ ਜਾ ਕੇ ਕਹਿ ਕੇ ਆਇਆ ਕਿ ਭਾਈ ਕੋਈ ਗੱਲ ਨਹੀਂ, ਕਾਰਵਾਈ ਨਹੀਂ ਕਰਨੀ। ਅਸੀਂ ਆ ਕੁਲਵੰਤ ਸਿੰਘ ਪੰਡੋਰੀ ਸਾਹਿਬ ਦੇ ਪਿਤਾ ਦੇ ਭੋਗ ਤੋਂ ਬਾਅਦ ਸਾਰਾ ਕੰਮ ਜਿਹੜਾ ਨੇਪਰੇ ਚਾੜ ਦੇਣਾ, ਸਮਝੌਤਾ ਹੋ ਜਾਊਗਾ, ਤੁਸੀਂ ਚਿੰਤਾ ਨਹੀਂ ਕਰਨੀ। ਉਹ ਕਹਿੰਦੇ ਮੈਂ ਵਲੰਟੀਅਰਾਂ ਨੂੰ ਵੀ ਕਹਿੰਦਾ ਸ਼ਾਂਤੀ ਬਣਾ ਕੇ ਰੱਖੋ। ਪੱਤਰਕਾਰਾਂ ਨੇ ਪੁੱਛਿਆ ਕਿ ਸੁਖਪਾਲ ਸਿੰਘ ਖਹਿਰਾ ਦੀ ਤਸਵੀਰ ਦੇ ਉੱਤੇ ਕਾਲੀ ਸਿਆਹੀ ਮਾਰੀ, ਉਹ ਕਹਿੰਦੇ ਬਹੁਤ ਹੀ ਮਾੜੀ ਗੱਲ ਹੈ, ਸਾਡੇ ਬੰਦਿਆਂ ਨੂੰ ਇਦਾਂ ਬਿਲਕੁਲ ਨਹੀਂ ਕਰਨਾ ਚਾਹੀਦਾ। ਤੇ ਦੂਸਰੇ ਪਾਸੇ ਸੁਖਪਾਲ ਸਿੰਘ ਖਹਿਰਾ ਸਾਹਿਬ ਨੇ 2 ਦਿਨ ਪਹਿਲਾਂ ਕਿਹਾ ਸੀ ਕਿ ਅਸੀਂ ਉੱਥੇ ਕੋਈ ਕਾਨਫਰੰਸ ਨਹੀਂ ਕਰਨੀ, ਪਰ ਉੱਥੇ ਦੇ ਸਮਰਥਕ ਕਾਫੀ ਇਕੱਠੇ ਹੋ ਗਏ, ਹਲਕਾ ਜਿਹਾ ਟੈਂਟ ਵੀ ਲੱਗਾ ਕੇ ਰੈਲੀ ਦਾ ਰੂਪ ਧਾਰਨ ਕਰ ਗਿਆ ਕੰਮ। ਉਹਨਾਂ ਨੇ ਸ਼ਰਧਾਂਜਲੀ ਵੀ ਦਿੱਤੀ ਤੇ ਸੰਬੋਧਨ ਕਰਦੇ ਆ ਜੀ ਕਿਹਾ ਕਿ ਦੇਖੋ 70 ਸਾਲ ਹੋ ਗਿਆ ਭਾਰਤ ਨੂੰ ਆਜ਼ਾਦ ਹੋਇਆ, ਅਜੇ ਤੱਕ ਪੰਜਾਬ 'ਚ ਆਜ਼ਾਦੀ ਦੀ ਠੰਡੀ ਹਵਾ ਚੱਲੀ ਨਹੀਂ, ਭ੍ਰਿਸ਼ਟਾਚਾਰ ਦਾ ਧੰਦਾ ਜ਼ੋਰਾਂ ਤੇ ਹੈ, ਆਮ ਨਾਗਰਿਕ ਦੀ ਸ਼ਰੇਆਮ ਲੁੱਟ ਤੇ ਖਸੁੱਟ ਹੋ ਰਹੀ ਹੈ, 60% ਪੈਸਾ ਰਿਸ਼ਵਤਖੋਰੀ 'ਚ ਜਾਈ ਜਾਂਦਾ। ਫਿਰ ਇੱਕ ਵਾਰੀ ਉਹਨਾਂ ਨੇ ਕਹਿਤਾ, ਉਹ ਕਹਿੰਦੇ ਨਾ ਫਿਰ ਸਪਸ਼ਟ ਕਰ ਦਿੰਦਾ ਕਿ ਖੁਦ ਮੁਖਤਿਆਰੀ ਅਸੀਂ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਮੰਗਦੇ ਹਾਂ ਤੇ ਮੰਗੀ ਜਾਣੀ ਹੈ ਜਦੋਂ ਤੱਕ ਮਿਲਦੀ ਨਹੀਂ, ਜੋ ਮਰਜ਼ੀ ਹੋ ਜਾਏ। ਤੇ ਨਾਲ ਦੀ ਨਾਲ ਅਕਾਲੀ ਦਲ ਦੀ ਕਾਨਫਰੰਸ ਲੋਕੀ ਭਾਵੇਂ ਬਹੁਤੇ ਨਹੀਂ ਸੀ ਉੱਥੇ, ਪਰ ਉੱਥੇ ਫਿਰ ਸੁਖਬੀਰ ਸਿੰਘ ਬਾਦਲ ਹੋਈ ਕਹਿੰਦੇ ਕਿ ਲਓ ਜੀ ਅਕਾਲੀ ਦਲ ਦਾ ਵਿਰਸਾ ਕੁਰਬਾਨੀਆਂ ਦਾ, ਅਸੀਂ ਵਿਰਸੇ ਨੂੰ ਸੰਭਾਲ ਰਹੇ ਹਾਂ। ਹੋਰ ਹਿੰਦੁਸਤਾਨ ਦੀ ਕਿਸੇ ਸੂਬਾ ਸਰਕਾਰ ਨੇ ਵਿਰਸਾ ਨਹੀਂ ਸੰਭਾਲਿਆ, ਅਸੀਂ ਦੇਖੋ ਕਿੰਨਾ ਵਿਰਸਾ ਸੰਭਾਲਿਆ, 500 ਕਰੋੜ ਲਾ ਕੇ ਕਹਿੰਦੇ ਵਿਰਾਸਤ ਦੇ ਖਾਲਸਾ ਬਣਾਇਆ। ਤੇ ਨਾਲ ਦੀ ਨਾਲ ਉਹ ਕਹਿੰਦੇ ਕਪਤਾਨ ਸਾਹਿਬ ਨਹੀਂ ਆਏ, ਕੋਈ ਗੱਲ ਨਹੀਂ, ਪਰ ਬਾਦਲ ਸਾਹਿਬ ਦਾ ਤਾਂ ਕਹਿੰਦੇ ਤੁਹਾਨੂੰ ਚੇਤਾ ਹੋਣਾ ਹਰ ਸਾਲ ਆਉਂਦੇ ਸੀ, ਕਦੇ ਵੀ ਮਿਸ ਨਹੀਂ ਸੀ ਕਰਦੇ, ਉਹਨਾਂ ਨੂੰ ਅਹਿਮੀਅਤ ਦਾ ਪਤਾ ਨਹੀਂ ਸੀ, ਪਤਾ ਸੀ ਕਿ ਇਹਨਾਂ ਨੂੰ ਸ਼ਮੂਲੀਅਤ ਬਿਨਾਂ ਕਿਸੇ ਦੀ ਨਹੀਂ ਸੀ ਜੀ। ਹੁਣ ਇਹਦੇ ਤੋਂ ਬਾਅਦ ਆਪਾਂ ਗੱਲ ਕਾਂਗਰਸ ਦੀ ਕਰੀਏ। ਕਾਂਗਰਸ ਦੀ ਕਾਨਫਰੰਸ ਦੇ ਵਿੱਚ ਸੂਬਾ ਪੱਧਰੀ ਪ੍ਰੋਗਰਾਮ ਦੇ ਵਿੱਚ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਆਉਣਾ ਸੀ। ਸੁਨੀਲ ਜਾਖੜ ਸਾਹਿਬ ਨੇ ਐਲਾਨ ਕੀਤਾ ਕਿ ਮੁੱਖ ਮੰਤਰੀ ਸਾਹਿਬ ਨਹੀਂ ਆਉਣਗੇ। ਜਾਖੜ ਸਾਹਿਬ ਪੁੱਜੇ, ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਪੁੱਜੇ, ਕੁਲਜੀਤ ਸਿੰਘ ਨਾਗਰਾ ਫਤਿਹਗੜ੍ਹ ਸਾਹਿਬ ਦੇ MLA ਪੁੱਜੇ ਜੀ। ਜਾਖੜ ਸਾਹਿਬ ਕਹਿੰਦੇ ਦੇਖੋ ਜੀ ਬੇਅਦਬੀ ਦੀਆਂ ਜਿੰਨੀਆਂ ਘਟਨਾਵਾਂ ਘਟੀਆਂ ਅਕਾਲੀ ਭਾਜਪਾ ਸਰਕਾਰ ਦੇ ਸਮੇਂ 'ਚ ਉਹਨਾਂ ਦੀ ਸ਼ਹਿਰਾਂ ਘਟੀਆਂ। ਸਾਧੂ ਸਿੰਘ ਧਰਮਸੋਤ ਵੀ ਕਹਿੰਦੇ ਕਿ ਦੇਖੋ ਕੈਪਟਨ ਵਰਗਾ ਮੁੱਖ ਮੰਤਰੀ ਪੰਜਾਬੀ ਉਹ ਤੁਹਾਨੂੰ ਲੱਭਣਾ ਨਹੀਂ, ਜਿਹਨੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਸਹੁੰ ਖਾਧੀ ਕਿ ਨਸ਼ਿਆਂ ਦੀ ਸਪਲਾਈ ਲਾਈਨ ਤੋੜੂਗਾ ਤੇ ਤੋੜਤੀ ਜੀ। ਉਹ ਕਹਿੰਦੇ ਆ ਸੁਖਬੀਰ ਸਿੰਘ ਬਾਦਲ ਮਿਲਦਾ ਨਹੀਂ ਜੀ ਹੁਣ ਨਸ਼ਾ ਪੰਜਾਬ ਨਸ਼ਿਆਂ ਦਾ ਰੌਲਾ। ਇਹ ਦੇਖੋ ਜੀ ਧਰਮਸੋਤ ਸਾਹਿਬ ਦੇ ਤਾਂ ਹੁਣ ਉਹਨਾਂ ਦੀ ਗੱਲ ਤਾਂ ਮੰਨਣੀ ਪਊਗੀ ਨਾ, ਦੇਖੋ ਕੈਬਨਿਟ ਮੰਤਰੀ ਹੈ, ਉਹਨਾਂ ਦੀ ਗੱਲ ਤਾਂ ਪ੍ਰਿੰਸੀਪਲ ਬੀਬੀ ਨੂੰ ਵੀ ਮੰਨਣੀ ਪਈ ਸੀ ਕਿ ਭਾਈ ਮੇਰਾ ਨਾਂ ਤੁਸੀਂ ਥੱਲੇ ਕਿਉਂ ਲਿਖੋ ਜੀ। ਹੁਣ ਧਰਮਸੋਤ ਸਾਹਿਬ ਨੇ ਤਾਂ ਜਿਸ ਰਵਾਨੀ ਦੇ ਵਿੱਚ ਇਹ ਗੱਲਾਂ ਕਹੀਆਂ, ਜਿੰਨੇ ਜ਼ੋਰਦਾਰ ਅੰਦਾਜ਼ ਦੇ ਵਿੱਚ, ਜਿੰਨੀ ਜ਼ੋਰਦਾਰ ਆਵਾਜ਼ ਦੇ ਵਿੱਚ ਗੱਲਾਂ ਕਹੀਆਂ, ਸਾਚੀ ਲੱਗਦੀਆਂ ਸੀ ਉਸ ਵੇਲੇ ਤੋਂ ਸੁਖਨੈਬ ਜੀ ਕਿ ਭਾਈ ਪੰਜਾਬ 'ਚ ਨਸ਼ਾ ਨੁਸ਼ਾ ਹੈ ਨਹੀਂ, ਉਹਦਾ ਡਰ ਕੇ ਬੋਲ ਰਿਹਾ ਸੀ ਅੱਜ। ਤੇ ਨਾਲ ਉਹਨਾਂ ਨੇ ਇਹ ਵੀ ਕਹਿਤਾ, ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਸਾਹਿਬ ਜਿਹੜੇ ਨੇ ਉਹ ਕਹਿੰਦੇ ਪੰਜਾਬ 'ਚ ਨਸ਼ਾ ਵੱਧ ਗਿਆ, ਨਸ਼ਾ ਵੱਧ ਗਿਆ। ਉਹ ਕਹਿੰਦੇ ਤੁਹਾਨੂੰ ਯਾਦ ਭੁੱਲ ਗਿਆ ਤੁਹਾਡੇ ਸਾਲਾ ਸਾਹਿਬ ਨੂੰ ਲੋਕ ਕੀ ਕਹਿੰਦੇ ਸੀ ਤੁਹਾਡੀ ਸਰਕਾਰ ਦੇ ਵੇਲੇ, ਚੇਤਾ ਕਰ ਲਓ ਜੇ ਕਹਿੰਦੇ ਚੇਤਾ ਕਰ ਲਓ। ਉਹਨਾਂ ਨੇ ਕਹਿ ਹੀ ਦਿੱਤਾ, ਦੇਖੋ ਸਟੇਜ ਉੱਤੇ ਕਿਹਾ, ਕਹਿੰਦੇ ਤੁਹਾਡੇ ਸਾਲਾ ਸਾਹਿਬ ਨੂੰ ਵਿਕਰਮ ਸਿੰਘ ਮਜੀਠੀਆ ਕਰਕੇ ਚਿੱਟਾ ਵੱਧ ਕਹਿੰਦੇ ਸੀ। ਇੱਕ ਵਾਰ ਨਹੀਂ 3 ਵਾਰੀ ਕਹਿਤਾ 3 ਮਿੰਟਾਂ ਦੇ ਵਿੱਚ ਜੀ। ਹੁਣ ਸਿੱਧੇ ਤੌਰ ਦੇ ਉੱਤੇ ਗੱਲਾਂ ਬਾਤਾਂ ਚੱਲੀ ਜਾਂਦੀਆਂ। ਨਾਲ ਦੀ ਨਾਲ ਕੁਲਜੀਤ ਸਿੰਘ ਨਾਗਰਾ ਸਾਹਿਬ ਨੇ ਵੀ ਸੰਬੋਧਨ ਕੀਤਾ, ਪਰ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਨਹੀਂ ਆ ਰਿਹਾ ਤਾਂ ਕਾਂਗਰਸ ਪਾਰਟੀ ਦੀ ਕਾਨਫਰੰਸ ਵੀ ਫਿੱਕੀ ਹੋ ਗਈ ਸੀ, ਪ੍ਰਬੰਧਕ ਵੀ ਨਿਰਾਸ਼ ਸੀ, ਲੋਕਾਂ ਦੇ ਵਿੱਚ ਤਾਂ ਰਸ਼ਾ ਪੈਣੀ ਸੀ। ਪਰ ਕੁੱਲ ਮਿਲਾ ਕੇ ਸੁਖਨੈਬ ਜੀ ਮੌਕਾ ਸੀ ਕਰਨੈਲ ਸਿੰਘ ਈਸੜੂ ਸਾਹਿਬ ਦੀ ਸ਼ਰਧਾਂਜਲੀ ਸਮਾਗਮ ਦਾ ਜੀ। ਮੌਕਾ ਸੀ ਕਿ ਚੇਤਾ ਕੀਤਾ ਜਾਂਦਾ ਕਿ ਆਜ਼ਾਦੀ ਤੋਂ ਬਾਅਦ ਗੋਆ ਆਜ਼ਾਦ ਕਿਵੇਂ ਕਰਾਇਆ, ਮਾਹੌਲ ਕੀ ਸੀ ਤੇ ਅੱਜ ਸਾਡੀਆਂ ਜ਼ਿੰਮੇਵਾਰੀਆਂ ਕੀ ਨੇ। ਪਰ ਸਾਡੇ ਸਿਆਸਤਦਾਨਾਂ ਦੇ ਵਿੱਚੋਂ ਬਹੁਤਿਆਂ ਨੂੰ ਪਤਾ ਵੀ ਨਹੀਂ ਹੋਣਾ ਕਿ ਪੁਰਤਗਾਲ ਵਾਲੇ ਵੀ ਕਿਤੇ ਇੱਧਰਲੇ ਪਾਸੇ ਹੁੰਦੇ ਸੀ ਜੀ। ਸਾਡੇ ਸਿਆਸਤਦਾਨ ਜਿਹੜੇ ਉੱਥੇ ਜਾ ਕੇ ਲੰਮੀਆਂ ਤਾਣਦੇ ਸੀ, ਵੱਡੇ ਜਿਨ੍ਹਾਂ ਨੇ ਭਾਸ਼ਣ ਦਿੱਤੇ, ਸਿਆਸੀ ਗੱਲਾਂ ਕੀਤੀਆਂ, ਉਹਨਾਂ ਨੂੰ ਸ਼ਾਇਦ ਇਹ ਵੀ ਨਹੀਂ ਪਤਾ ਹੁੰਦਾ ਕਿ 15 ਅਗਸਤ 1947 ਤੋਂ ਬਾਅਦ ਵੀ ਗੋਆ ਆਜ਼ਾਦ ਨਹੀਂ ਸੀ ਹੋਇਆ ਜੀ। ਉਹਨੂੰ ਕਿਸੇ ਵੱਖਰੇ ਢੰਗ ਨਾਲ ਆਜ਼ਾਦ ਕਰਾਉਣਾ ਪਿਆ, ਕਿਉਂਕਿ ਮੈਂ ਕਈਆਂ ਦੇ ਭਾਸ਼ਣ ਸੁਣਨ ਦਾ ਯਤਨ ਕੀਤਾ। ਜੇ ਕਿਸੇ ਨੇ 15 ਮਿੰਟ ਸੰਬੋਧਨ ਕੀਤਾ ਤਾਂ 15 ਸਕਿੰਟ ਮੈਂ ਈਸੜੂ ਸਾਹਿਬ ਦੀ ਗੱਲ ਕੀਤੀ, ਬਾਕੀ ਉਹੀ ਗੱਲਾਂ ਜਿਹੜੀਆਂ ਉਹ ਪ੍ਰੈਸ ਕਾਨਫਰੰਸ ਕਰਦੇ ਆ, ਜਿਹੜੀਆਂ ਉਹ ਧਰਨੇ ਦਿੰਦਿਆਂ ਕਰਦੇ ਆ, ਜਿਹੜੀਆਂ ਗੱਲਾਂ ਹਰ ਇਲੈਕਸ਼ਨ ਦੇ ਵਿੱਚ ਪ੍ਰਚਾਰ ਕਰਦੇ ਆ।
ਜੇ ਭਾਈ ਹੁਣ ਕਰਨੈਲ ਸਿੰਘ ਸਿੱਧੂ ਹੋਰਾਂ ਦੇ ਸਮਾਗਮ ਦੇ ਵਿੱਚ ਵੀ ਤੁਸੀਂ ਆ ਕੇ ਉਹੀ ਗੱਲਾਂ ਕਰਨੀਆਂ, ਇਹਦੇ ਨਾਲ ਚੁੱਪ ਕਰਕੇ ਕਰ ਦਿੰਦੇ ਤਾਂ ਸਰਕਾਰੀ ਗੈਰ ਸਰਕਾਰੀ ਕੰਮ ਕਰਦੇ। ਲੋਕਾਂ ਨੂੰ ਤਾਂ ਪਤਾ ਹੀ ਹੈ ਕਿ ਤੁਸੀਂ ਰੌਲਾ ਕੀ ਪਾਉਣਾ। ਪਰ ਐਤਕੀ ਲੋਕਾਂ ਨੇ ਕਿਸੇ ਵੀ ਕਾਨਫਰੰਸ ਨੂੰ ਸੁਖਨੈਬ ਜੀ ਬਹੁਤਾ ਹੁੰਗਾਰਾ ਨਹੀਂ ਦਿੱਤਾ। ਇਹ ਆਪਣੇ ਆਪ ਦੇ ਸਿਆਸਤਦਾਨਾਂ ਦੇ ਲਈ ਮਹੱਤਵਪੂਰਨ ਮਸਲਾ ਹੈ। ਜੀ ਜੀ। ਔਰ ਬਾਰ ਸਾਹਿਬ ਇਦੋਂ ਅਗਲੀ ਗੱਲ ਕਰੀਏ, ਅਕਾਲੀ ਨਹੀਂ ਆਜ਼ਾਦੀ ਦਿਹਾੜਾ ਜੀ, ਅਕਾਲੀ ਦਿਹਾੜਾ ਤਾਂ ਵਿਚਾਰਾ ਦਿਨ ਦਿਹਾੜੀ ਸਾਰਾ ਕੁਝ ਹੋ ਗਿਆ। ਸੋ ਕੀ ਕਹਿੰਦਾ ਜੀ ਆਜ਼ਾਦੀ ਦਾ ਦਿਹਾੜਾ? ਸੁਖਨੈਬ ਜੀ ਦੋ ਤਰ੍ਹਾਂ ਦੀਆਂ ਚੀਜ਼ਾਂ ਨੇ। ਇੱਕ ਤਾਂ ਮੋਦੀ ਸਾਹਿਬ ਲਾਲ ਕਿਲੇ ਤੋਂ ਅੱਜ 82-83 ਮਿੰਟ ਭਾਸ਼ਣ ਦੇ ਕੇ ਗਏ ਨੇ ਜੀ। ਤਿਰੰਗਾ ਝੰਡਾ ਉਹਨਾਂ ਨੇ ਲਹਿਰਾਇਆ। ਕੈਪਟਨ ਅਮਰਿੰਦਰ ਸਿੰਘ ਲੁਧਿਆਣੇ ਆਏ, ਐਲਾਨ ਤਿਰੰਗਾ ਝੰਡਾ ਲਹਿਰਾਉਣ ਤੋਂ ਬਾਅਦ ਆਜ਼ਾਦੀ ਦਿਹਾੜਾ ਮਨਾਉਣ ਤੋਂ ਬਾਅਦ ਉਹਨਾਂ ਨੇ ਵੀ ਕੀਤੇ। ਦੇਸ਼ ਭਰ ਤੋਂ ਖਬਰਾਂ ਇਹੀ ਨੇ ਕਿ ਤਿਰੰਗਾ ਲਹਿਰਾਇਆ ਗਿਆ, ਆਜ਼ਾਦੀ ਦੀਆਂ ਖੁਸ਼ੀਆਂ ਮਨਾਈਆਂ ਗਈਆਂ, ਲੱਡੂ ਵੀ ਵੰਡੇ ਗਏ, ਸਮਾਗਮ ਵੀ ਬਹੁਤ ਸਾਰੇ ਹੋਏ ਜੀ। ਦੇਖੋ ਆਜ਼ਾਦੀ ਦੀਆਂ ਮੁਬਾਰਕਾਂ ਹੈਗੀਆਂ ਨੇ ਆਜ਼ਾਦੀ ਦਿਵਸ, ਪਰ ਇਹਦੇ ਨਾਲ ਨਾਲ ਜਦੋਂ ਕੋਈ ਬਹੁਤ ਖੁਸ਼ੀ ਦੀ ਗੱਲ ਹੁੰਦੀ ਹੈ ਤਾਂ ਬਹੁਤ ਸਾਰੀਆਂ ਚੁਣੌਤੀਆਂ ਵੀ ਹੁੰਦੀਆਂ। ਜੇ ਅੱਜ ਉਹਨਾਂ ਲੱਖਾਂ ਪੰਜਾਬੀਆਂ ਨੂੰ ਆਪਾਂ ਚੇਤੇ ਨਾ ਕਰੀਏ ਜਿਹੜੇ 15 ਅਗਸਤ 1947 ਦੀ ਵੰਡ ਦੇ ਆਸ-ਪਾਸ ਆਪਣੇ ਘਰ-ਬਾਰ ਛੱਡ ਕੇ ਦੂਜੇ ਪਾਸੇ ਜਾਂਦੇ ਆ, ਮੌਤ ਦਾ ਸ਼ਿਕਾਰ ਹੋ ਗਏ, ਕਤਲ ਹੋ ਗਏ, ਇੱਜ਼ਤ ਪੱਤ ਲੁੱਟੀ ਗਈ, ਤਾਂ ਇਹ ਆਪਣੇ ਆਪ ਵਿੱਚ ਅਨਿਆਏ ਹੋਏਗਾ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਚੇਤੇ ਕਿਉਂ ਨਹੀਂ ਕੀਤਾ। ਸੁਖਨੈਬ ਜੀ ਬਹੁਤ ਸਾਰੀਆਂ ਗੱਲਾਂ ਚੱਲਦੀਆਂ, ਕਹਿੰਦੇ ਭਾਰਤ ਵਿੱਚ ਆਜ਼ਾਦੀ ਨਹੀਂ, ਅਧੂਰੀ ਆਜ਼ਾਦੀ ਹੈ। 1984 ਦੀ ਗੱਲ ਚੱਲਦੀ ਹੈ, ਅਜੇ ਤੱਕ ਕਤਲੇਆਮ ਤੇ ਪੀੜਤ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ। ਪੰਜਾਬ ਦੇ ਪਾਣੀ ਦੀ ਗੱਲ ਚੱਲਦੀ ਹੈ, ਭਾਸ਼ਾ ਦੇ ਆਧਾਰ ਦੇ ਉੱਤੇ ਜਿਹੜੇ ਜੀ ਸਾਡੇ ਕੋਲੋਂ ਇਲਾਕੇ ਖੋਲੇ ਗਏ ਜਾਂ ਅਸੀਂ ਖੁਆ ਦਿੱਤੇ ਜੀ, ਉਹਨਾਂ ਦੀ ਗੱਲ ਚੱਲਦੀ ਹੈ। ਕਹਿੰਦੇ ਕਾਹਦੀ ਆਜ਼ਾਦੀ ਭਾਈ, ਪੱਤਰਕਾਰਾਂ ਦੇ ਕਤਲ ਹੋਈ ਜਾਂਦੇ ਆ, ਘੱਟ ਗਿਣਤੀਆਂ ਜਿਹੜੀਆਂ ਤੰਦੀ ਜਾਂਦੀਆਂ। ਇਹਦੇ ਨਾਲ ਨਾਲ ਗਊ ਦੇ ਨਾਂ ਦੇ ਉੱਤੇ ਜੋ ਕੁਝ ਹੁੰਦਾ ਕਹਿੰਦੇ ਤੁਸੀਂ ਇਹਨੂੰ ਆਜ਼ਾਦੀ ਕਹੀਏ ਜੀ। ਅੱਜ ਤੱਕ ਵੀ ਜਦੋਂ ਬਹੁਤ ਸਾਰੇ ਲੋਕਾਂ ਨੂੰ ਕਹਿੰਦੇ ਖੁੱਲੇ ਅਸਮਾਨ ਦੇ ਹੇਠਾਂ ਸੌਣਾ ਪੈਂਦਾ, ਕਿਸਾਨਾਂ ਦੀ ਫਸਲ ਸੜਕਾਂ ਤੇ ਰੁਲਦੀ ਹੈ ਤੇ ਲੋਕਾਂ ਨੂੰ ਸਬਜ਼ੀ ਦੇ ਵਿੱਚ ਪਾਉਣ ਦੇ ਲਈ ਆਲੂ ਨਹੀਂ ਲੱਭਦੇ ਤੇ ਕਿਸਾਨਾਂ ਨੂੰ ਕੋਈ ਖਰੀਦਦਾਰ ਨਹੀਂ ਲੱਭਦਾ, ਉਹਨੂੰ ਕਹਿੰਦੇ ਆਜ਼ਾਦੀ ਆਪਾਂ ਕਿਵੇਂ ਆਖ ਦਈਏ। ਇਹਦੇ ਨਾਲ ਨਾਲ ਬੁਢਾਪਾ ਪੈਨਸ਼ਨ ਸੋਸ਼ਲ ਸਿਕਿਉਰਿਟੀ ਕਹਿੰਦੇ ਕੁਝ ਨਹੀਂ, ਕਿਸਾਨ ਵੀ ਖੁਦਕੁਸ਼ੀਆਂ ਕਰੀ ਜਾਂਦਾ, ਨੌਜਵਾਨ ਵੀ ਖੁਦਕੁਸ਼ੀਆਂ ਕਰੀ ਜਾਂਦਾ, ਸਾਡੇ ਤੋਂ ਹੱਦਾਂ ਫਰਾਦਾਂ ਸੰਭਾਲੀਆਂ ਨਹੀਂ ਜਾਂਦੀਆਂ, ਆਜ਼ਾਦੀ ਕਾਹਦੀ ਹੈ। ਬਹੁਤ ਸਾਰੇ ਹੋਰ ਮੁੱਦੇ ਵੀ ਨੇ, ਉਹਨਾਂ ਸਾਰੇ ਮੁੱਦਿਆਂ ਨੂੰ ਉਧਾਰ ਬਣਾ ਕੇ ਗੱਲਾਂ ਬਹੁਤ ਸਾਰੀਆਂ ਕੀਤੀਆਂ ਗਈਆਂ। ਗੱਲਾਂ ਕੋਈ ਬਹੁਤੀਆਂ ਗਲਤ ਵੀ ਨਹੀਂ ਹੈਗੀਆਂ ਜੇ ਆਪਾਂ ਕਹੀਏ, ਪਰ ਨਾਲ ਦੀ ਨਾਲ ਇੱਕ ਸਭ ਤੋਂ ਵੱਡਾ ਮੁੱਦਾ ਜਿਹੜਾ ਮੈਨੂੰ ਲੱਗਦਾ ਜੀ ਸੁਖਨੈਬ ਜੀ, ਜਦੋਂ ਆਪਾਂ ਕਹਿੰਦੇ ਕਿ ਭਾਰਤ ਦੇ ਵਿੱਚ ਆਜ਼ਾਦੀ ਨਹੀਂ, ਕਹਿਣਾ ਬੜਾ ਸੌਖਾ, ਪਰ ਇਹਦਾ ਮਤਲਬ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਸ਼ਹੀਦ ਊਧਮ ਸਿੰਘ, ਸੁਭਾਸ਼ ਚੰਦਰ ਬੋਸ ਤੇ ਹਜ਼ਾਰਾਂ ਹੋਰ ਜਿਹੜੇ ਆਜ਼ਾਦੀ ਘੁਲਾਟੀਏ ਜਿਨ੍ਹਾਂ ਨੇ ਆਜ਼ਾਦੀ ਦੇ ਲਈ ਸੰਘਰਸ਼ ਕੀਤਾ, ਕੰਮ ਕੀਤਾ, ਆਪਣੀਆਂ ਕੁਰਬਾਨੀਆਂ ਦਿੱਤੀਆਂ, ਫਾਂਸੀ ਤੇ ਚੜੇ, ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ, ਘਰ-ਬਾਰ ਪ੍ਰਾਪਰਟੀ ਸਾਰੀ ਜ਼ਬਤ ਕਰ ਲਈ ਅੰਗਰੇਜ਼ ਸਰਕਾਰ ਨੇ ਉਸ ਵੇਲੇ ਦੀ ਨੇ ਜੀ। ਉਹਨਾਂ ਦੀਆਂ ਕੁਰਬਾਨੀਆਂ ਨੂੰ ਆਪਾਂ ਕਿਹੜੇ ਖਾਤੇ 'ਚ ਪਾਈਏ ਭਾਈ? ਚਲੋ ਠੀਕ ਹੈ, ਕੋਈ ਕਹਿੰਦਾ ਜੀ ਚਿੱਟੇ ਅੰਗਰੇਜ਼ ਚਲੇ ਗਏ, ਕਾਲੇ ਅੰਗਰੇਜ਼ ਆ ਗਏ, ਲੁੱਟ-ਸੁੱਟ ਜਾਰੀ ਹੈ, ਬਿਲਕੁਲ ਨਜ਼ਰ ਆਉਂਦੀ ਹੈ। ਕੋਈ ਬੰਦਾ ਅੱਖਾਂ ਮੀਚ ਕੇ ਬਹਿ ਨਹੀਂ ਸਕਦਾ ਕਿ ਭਾਈ ਮੈਨੂੰ ਪਤਾ ਨਹੀਂ ਭਾਰਤ 'ਚ ਕੀ ਹੁੰਦਾ। ਪਰ ਸੁਖਨੈਬ ਜੀ ਪਿਛਲੇ ਸਾਲ ਵੀ ਮੈਂ ਗੱਲ ਉਹ ਕਹੀ ਸੀ, ਮੈਂ ਅੱਜ ਇੱਕ ਵਾਰੀ ਫੇਰ ਕਹਿਣੀ ਚਾਹੁੰਦਾ ਕਿ ਭਾਈ ਇਹ ਰਿਲੇ ਦੌੜ ਹੈ। ਇਹ ਰਿਲੇ ਦੌੜ ਦੇ ਵਿੱਚ 4-5 ਖਿਡਾਰੀ ਹੁੰਦੇ ਨੇ, 4 ਹੀ ਹੁੰਦੇ ਆ। ਉੱਥੋਂ ਟੀਮ ਦਾ ਇੱਕ ਖਿਡਾਰੀ ਦੌੜਦਾ, ਡੰਡਾ ਫੜ ਕੇ, ਬੈਟਨ ਫੜ ਕੇ ਤੇ ਆਪਣਾ ਸਰਕਲ ਪੂਰਾ ਕਰਕੇ ਡੰਡਾ ਦੂਸਰੇ ਖਿਡਾਰੀ ਨੂੰ ਫੜਾ ਦਿੰਦਾ। ਟੀਮ ਦਾ ਦੂਸਰਾ ਖਿਡਾਰੀ ਦੌੜਦਾ ਤੀਸਰੇ ਨੂੰ, ਤੀਸਰਾ ਦੌੜਦਾ ਚੌਥੇ ਨੂੰ। ਉੱਥੇ ਜਿੱਤ ਤਾਂ ਹੁੰਦੀ ਹੈ ਕਿ ਚਾਰੇ ਬੰਦੇ ਚੰਗਾ ਦੌੜਨ, ਸਮੇਂ ਸਿਰ ਡੰਡਾ ਬੈਟਨ ਫੜਨ, ਸਮੇਂ ਸਿਰ ਅਗਲੇ ਨੂੰ ਫੜਾਉਣ, ਰਫਤਾਰ ਦੇ ਵਿੱਚ ਕਮੀ ਨਾ ਲਿਆਉਣ। ਆਜ਼ਾਦੀ ਤੋਂ ਪਹਿਲਾਂ ਜਿਹਨਾਂ ਨੇ ਕੁਰਬਾਨੀਆਂ ਕੀਤੀਆਂ ਉਹਨਾਂ ਨੇ ਬੈਟਨ ਬਹੁਤ ਮਜ਼ਬੂਤੀ ਨਾਲ ਫੜਿਆ, ਦੌੜ ਵੀ ਲਾਈ, ਵਾਪਸ ਆ ਕੇ ਅਗਲੇ ਖਿਡਾਰੀ ਨੂੰ ਫੜਾਇਆ ਵੀ। ਤਾਂ ਅਗਲੇ ਖਿਡਾਰੀ ਕੌਣ ਆ? ਆਜ਼ਾਦੀ ਤੋਂ ਬਾਅਦ ਵਾਲੇ ਅਸੀਂ ਹੈ ਜੀ ਕਿ ਸਾਡੇ ਕੋਲ ਬੈਟਨ ਕਿੱਥੇ ਹੈ? ਅੱਜ ਆਪਾਂ ਬੈਟਨ ਛੱਡੀਏ, ਡੰਡਾ ਫੜ ਲਈਏ, ਜਿਹੜੀ ਪੀੜ੍ਹੀ ਹੇਠ ਬੈਠੀ ਆ ਉੱਥੇ ਛੋਟਾ ਫੇਰ ਲਈਏ। ਮੈਨੂੰ ਤਾਂ ਨਿੱਜੀ ਤੌਰ ਤੇ ਕੁਝ ਨਹੀਂ ਨਜ਼ਰ ਆਉਂਦਾ ਕਿ ਮੈਂ ਆਪਣੇ ਫਰਜ਼ਾਂ ਦੀ ਮਾੜੀ ਮੋਟੀ ਦੀ ਪੂਰਤੀ ਕਰਦਾ। ਹੁਣ ਅਸੀਂ ਪਲਾਮਾ ਦੇ ਲਈ ਨਹੀਂ ਇੱਕ ਤਾਈ ਕੁਝ ਨਹੀਂ ਹੈਗਾ, ਪਰ ਮੈਂ ਕਹਿੰਦਾ ਕਿ ਭਾਈ ਜੇ 100 ਬੰਦੇ ਦੀ ਕਤਾਰ ਲੱਗੀ ਹੋਵੇ, ਮੈਂ 200 ਰੁਪਇਆ ਕਿਸੇ ਦੀ ਜੇਬ ਦੇ ਵਿੱਚ ਪਾ ਕੇ, ਮੈਂ ਤੋਂ ਭਾਵ ਮੈਂ ਪੰਜਾਬ ਦੇ, ਭਾਰਤ ਦੇ ਬਹੁਤੇ ਲੋਕਾਂ ਦੀ ਤਰਜਮਾਨੀ ਨਹੀਂ ਕਰਦਾ ਪਹਿਲਾਂ, ਤੇ 200 ਰੁਪਇਆ ਕਿਸੇ ਦੀ ਜੇਬ 'ਚ ਪਾਵਾਂ ਤੇ ਭਾਈ ਮੇਰਾ ਕੰਮ ਪਹਿਲਾਂ ਕਰ ਦਿਓ। ਮੈਂ ਕਦੇ ਨਹੀਂ ਕਿਹਾ ਕਿ ਡਰਾਈਵਿੰਗ ਲਾਇਸੈਂਸ ਬਣਾਉਣ ਚੱਲਿਆ ਮੈਂ 200 ਰੁਪਇਆ ਨਹੀਂ ਦੇਣਾ, ਮੇਰਾ ਤੁਸੀਂ ਡਰਾਈਵਿੰਗ ਟੈਸਟ ਲਓ। ਹੁਣ ਇਹ ਸਾਰੀਆਂ ਚੀਜ਼ਾਂ ਨੇ। ਅਸੀਂ ਕਿੰਨਾ ਕੁ ਪਾਣੀ ਨੂੰ ਸ਼ੁੱਧ ਕਰਨ ਦੇ ਲਈ ਕੰਮ ਕੀਤਾ, ਕਿੰਨਾ ਕੁ ਸਾਡੇ ਕੋਲ ਜੇ ਅੱਖਰ ਗਿਆਨ ਹੈਗਾ ਤਾਂ ਗੁਆਂਢੀਆਂ ਦੇ ਬੱਚੇ ਨੂੰ ਪੜ੍ਹਾਉਣ ਦਾ ਕੰਮ ਕੀਤਾ। ਅਸੀਂ ਕਿੰਨਾ ਕੁ ਹਾਂ ਦਾ ਨਾਰਾ ਮਾਰਿਆ ਜਦੋਂ ਗੋਰਖਪੁਰ ਦੇ ਇੱਕ ਸਰਕਾਰੀ ਹਸਪਤਾਲ ਦੇ ਵਿੱਚ
ਦਰਜਨਾਂ ਬੱਚੇ ਜਿਹੜੇ ਆਕਸੀਜਨ ਦੀ ਘਾਟ ਦੇ ਕਰਕੇ ਮੌਤ ਦੇ ਮੂੰਹ ਜਾ ਪਏ ਸੀ। ਅਸੀਂ ਮਿਜ਼ੋਰਮ ਮੇਘਾਲਿਆ ਵਾਲੇ ਪਾਸੇ ਜੋ ਕੁਝ ਹੋ ਰਿਹਾ ਸੀ ਕਿੰਨਾ ਕਹਾ ਦਾ ਨਾਰਾ ਮਾਰਦੇ ਆ, ਅਸੀਂ ਤਾਂ ਆਪਣੇ ਘਰ ਦੀ ਚਾਰ ਦੀਵਾਰੀ ਟੱਪਣ ਨੂੰ ਤਿਆਰ ਨਹੀਂ। ਗੁਆਂਢੀਆਂ ਦਾ ਮੁੰਡਾ ਨਸ਼ਾ ਕਰਦਾ ਰਹੇ, ਸਾਡੀ ਥੋੜੀ ਕੋਈ ਗੱਲ ਹੈ। ਹੁਣ ਦੇਖੋ ਇੱਕ ਬਹੁਤ ਵੱਡੀ ਚਰਚਾ ਚੱਲਦੀ ਹੈ ਕਿ ਭਾਈ ਪੰਜਾਬ ਦੇ ਲੋਕ ਨਾ ਜਿਹੜੇ ਜਦੋਂ ਦੱਖਣ ਭਾਰਤ ਦੇ ਵਿੱਚੋਂ ਧਾਰਮਿਕ ਕੁੜੀਆਂ ਵੀ ਉਧਾਰ ਕੇ ਲਿਆਉਂਦੇ ਸੀ, ਬਹੁਤ ਸਾਰਾ ਕੁਝ ਲੁੱਟ ਕੇ ਲਿਆਉਂਦੇ ਸੀ ਤਾਂ ਪੰਜਾਬੀ ਛਡਾਉਂਦੇ ਸੀ, ਸਿੱਖ ਛਡਾਉਂਦੇ ਸੀ। ਬਿਲਕੁਲ ਠੀਕ ਗੱਲ ਹੈ, ਅਸੀਂ ਨਹੀਂ ਸੀ ਛਡਾਉਂਦੇ, ਸਾਡੇ ਪੂਰਵਜ ਛਡਾਉਂਦੇ ਸੀ, ਸਾਡੇ ਤੋਂ ਪਿਛਲੀਆਂ ਪੀੜ੍ਹੀਆਂ ਛਡਾਉਂਦੀਆਂ ਸੀ। ਅਸੀਂ ਅੱਜ ਕਿੱਥੇ ਪਹੁੰਚ ਗਏ ਹਾਂ। ਸਾਨੂੰ ਮਾੜਾ ਮੋਟਾ ਆਪਣੀ ਪੀੜ੍ਹੀ ਹੇਠ ਛੋਟਾ ਫੇਰਨਾ ਚਾਹੀਦਾ ਕਿ ਭਾਈ ਉਹ ਕਿੱਥੇ ਦੀਆਂ ਗੱਲਾਂ ਸੀ ਬੜੀਆਂ ਉੱਚੀਆਂ ਤੇ ਸੁੱਚੀਆਂ, ਅੱਜ ਅਸੀਂ ਡਿੱਗੇ ਕਿੱਥੇ ਪਏ ਹਾਂ। ਸਾਨੂੰ ਉਲਾਮੇ ਦੇਣ ਦਾ ਹੱਕ ਹੈ, ਸਾਨੂੰ ਇਤਰਾਜ਼ ਕਰਨ ਦਾ ਹੱਕ ਹੈ ਕਿ ਭਾਈ ਠੀਕ ਆਜ਼ਾਦੀ ਨਹੀਂ ਮਿਲੀ, ਪਰ ਉਸ ਜਿੰਨੀ ਕੁ ਆਜ਼ਾਦੀ ਮਿਲੀ ਆ ਉਹਨੂੰ ਠੀਕ ਕਰਨ ਦੇ ਲਈ ਅਸੀਂ ਯੋਗਦਾਨ ਕਿੰਨਾ ਕੁ ਪਾਇਆ। ਅੱਜ ਪੰਜਾਬ ਦੇ ਵਿੱਚ ਬਹੁਤੀਆਂ ਗੱਲਾਂ ਦੇਖੋ, 1947 ਦੇ ਵਿੱਚ 10 ਲੱਖ ਲੋਕ ਮੰਨ ਲਓ ਵੱਢੇ ਗਏ, ਕਿਸੇ ਧਾੜਵੀ ਨੇ ਆ ਕੇ ਵੱਢੇ, ਅੰਗਰੇਜ਼ਾਂ ਨੇ ਤਲਵਾਰਾਂ ਚਲਾਈਆਂ ਨਹੀਂ। ਅਸੀਂ ਜਿਹੜੇ ਸਦੀਆਂ ਤੋਂ ਇੱਕ ਦੂਜੇ ਦੇ ਗੁਆਂਢ ਚ ਰਹਿੰਦੇ ਸੀ, ਅਸੀਂ ਇੱਕ ਦੂਜੇ ਨੂੰ ਮਾਰਿਆ ਵੱਢਿਆ, ਭਾਵੇਂ ਉੱਧਰ ਦੇ ਸੀ ਭਾਵੇਂ ਇੱਧਰ ਦੇ ਸੀ। ਅਸੀਂ ਇਹਨੇ ਲਾਈ ਨਾ ਦਿੱਤੀ ਹੋ ਗਈ ਕਿਸੇ ਵਿਦੇਸ਼ੀ ਤਾਕਤ ਨੇ। ਠੀਕ ਹੈ, ਦੂਜਿਆਂ ਦਾ ਕੰਮ ਹੀ ਹੁੰਦਾ ਤੁਹਾਡੀ ਲੁੱਟੀ ਲਾਉਣੀ, ਤੁਹਾਡੇ ਚ ਨਫ਼ਰਤ ਫੈਲਾਉਣੀ, ਪਰ ਇਹ ਸਾਡੇ ਦਿਮਾਗ ਦੀ ਮਜ਼ਬੂਤੀ ਚਾਹੀਦੀ ਹੈ। 47 ਨੂੰ ਛੱਡੀਏ, ਅਸੀਂ ਅੱਜ ਤੱਕ ਕੀ ਉਸ ਪਾੜੇ ਦੇ ਵਿੱਚੋਂ ਬਾਹਰ ਨਿਕਲ ਸਕੇ? ਅਸੀਂ ਅੱਜ ਆਪਣੇ ਦਿਮਾਗ ਦਾ ਕਿੰਨਾ ਕੁ ਪ੍ਰਯੋਗ ਕਰਦੇ ਹਾਂ? ਪੰਜਾਬ ਦੇ ਵਿੱਚ ਥਾਂ ਦੇ ਉੱਤੇ ਅੱਗਾਂ ਲੱਗ ਜਾਂਦੀਆਂ, ਇੱਥੇ ਇੰਟਰਨੈਟ ਬੰਦ ਨਹੀਂ ਕਰਨੇ ਚਾਹੀਦੇ। ਕਿਉਂ ਬੰਦ ਕਰਨੇ ਚਾਹੀਦੇ? ਕਿਉਂਕਿ ਭਾਈ ਅਸੀਂ ਲਾਈ ਲੱਗਾ, ਇੱਕ ਬੰਦੇ ਨੇ ਪੋਸਟ ਪਾਤੀ ਅਸੀਂ ਠਾਠਾ ਕਰ ਦੇਣੀ ਹੈ, ਅਸੀਂ ਮੁੜ ਕੇ ਉਧਰਲੇ ਪਾਸੇ ਧਿਆਨ ਨਹੀਂ ਦੇਣਾ ਕਿ ਭਾਈ ਇਹਦੇ ਵਿੱਚ ਕਿੰਨੀਆਂ ਗੱਲਾਂ ਸੱਚੀਆਂ ਤੇ ਕਿੰਨੀਆਂ ਝੂਠੀਆਂ। ਦੇਖੋ ਇਹ ਗੱਲ ਬਿਲਕੁਲ ਜਾਇਜ਼ ਹੈ ਕਿ ਪੰਜਾਬ ਦਾ ਪਾਣੀ ਖੋਹ ਲਿਆ ਗਿਆ, ਪੰਜਾਬੀ ਬੋਲਦੇ ਇਲਾਕੇ ਖੋਹ ਲਏ ਗਏ, ਹੱਕ ਨਹੀਂ ਦਿੱਤੇ ਗਏ, ਕੇਂਦਰ ਨੇ ਧੱਕਾ ਕੀਤਾ, ਪਰ ਉਹਨਾਂ ਧੱਕਿਆਂ ਦੇ ਵਿੱਚ ਜੇ 50%, 60-70% ਉਹਦਾ ਯੋਗਦਾਨ ਹੈ, 30% ਸਾਡਾ ਵੀ ਹੈ। ਜੇ ਅਸੀਂ 81-82 ਚ ਪਾਣੀਆਂ ਦਾ ਸਮਝੌਤਾ ਕੀਤਾ, ਪੰਜਾਬ ਦੇ ਲੋਕਾਂ ਦੇ ਚੁਣੇ ਹੋਏ ਮੁੱਖ ਮੰਤਰੀ ਦੇ ਉੱਤੇ ਦਸਤਖਤ ਨਹੀਂ। ਜੇ ਪੰਜਾਬੀ ਸੂਬਾ 1966 ਚ ਸਾਨੂੰ ਮਿਲਿਆ ਕਿ ਸਾਡੇ ਲੀਡਰਾਂ ਨੇ ਕਿਹਾ ਨਹੀਂ ਕਿ ਸਾਨੂੰ ਇੰਨਾ ਕਿ ਸੂਬਾ ਦੇ ਦਿਓ, ਅਸੀਂ ਬਾਅਦ ਵਿੱਚ ਰੌਲਾ ਪਾਇਆ, ਪਾਉਣਾ ਬਣਦਾ ਵੀ ਹੈ, ਪਰ ਕਿਤੇ ਨਾ ਕਿਤੇ ਸਾਡੀ ਲੀਡਰਾਂ ਦੀ ਚੋਣ ਦੇ ਵਿੱਚ ਵੀ ਬਹੁਤ ਵੱਡੀ ਘਾਟ ਰਹੀ ਹੈ ਕਿ ਪਹਿਲਾਂ 47 ਚ, ਫਿਰ 66 ਚ, ਫਿਰ 81 ਚ, ਫਿਰ ਪਤਾ ਨਹੀਂ ਕਿੱਥੇ ਅਸੀਂ ਐਸੇ ਲੀਡਰ ਚੁਣੇ ਜਿਨ੍ਹਾਂ ਨੇ ਆਪਣਾ ਹਿੱਤ ਸਾਹਮਣੇ ਰੱਖਿਆ ਤੇ ਸੂਬੇ ਦੇ ਹਿੱਤ ਵੇਚੇ। ਫਿਰ ਕੱਲਾ ਅਸੀਂ ਉਹਦੇ ਤਰ੍ਹਾਂ ਵੀ ਕਰਨਾ। ਮੈਂ ਕਹਿੰਦਾ ਕਿ ਪੰਜਾਬ ਦੇ ਵਿੱਚ ਕਿੰਨੇ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਨੇ, ਸਾਡੇ ਨਾਲ ਧੱਕਾ ਹੋਇਆ, ਸਾਡੇ ਦੇਖਦੇ ਉਹਨਾਂ ਦਾ ਧੱਕਾ ਨਹੀਂ ਹੁੰਦਾ। ਅਸੀਂ ਲੈਂਟਰ ਵਾਲੇ ਘਰਾਂ ਦੇ ਵਿੱਚ ਬੈਠੇ ਹਾਂ, ਕਿਸੇ ਕੋ ਪੱਖਾ, ਕਿਸੇ ਕੋ ਏਸੀ, ਕਿਸੇ ਕੋ ਕੂਲਰ। ਸਾਡੇ ਗੁਆਂਢ ਦੇ ਵਿੱਚ 5 ਝੁੱਗੀਆਂ ਹੋਣਗੀਆਂ, ਸਾਰਿਆਂ ਦੀ ਹੋਣਗੀਆਂ, ਉਹ 5 ਝੁੱਗੀਆਂ ਦੇ ਵਿੱਚ ਬੱਚੇ ਕਿੱਦਾਂ ਕੁਰਬਲ ਕਰਦੇ ਰਹਿੰਦੇ ਆ। ਉਹਨਾਂ ਦੀ ਕੋਲ ਪੱਖਾ ਹੈਗਾ, ਉਹਨਾਂ ਦੀ ਕੋਲ ਆਟੋਮੋਸ ਹੈਗੀ, ਉਹਨਾਂ ਨੇ ਧੂਆਂ ਕਰਕੇ ਕਦੇ ਮੱਛਰ ਉਡਾਉਣ ਦਾ ਯਤਨ ਕੀਤਾ, ਉਹਨਾਂ ਦੇ ਕੋਲ ਪਾਣੀ ਦਾ ਕੀ ਪ੍ਰਬੰਧ ਹੈ? ਉਹ ਆਰਓ ਦਾ ਪਾਣੀ ਪੀਂਦੇ ਆ। ਉਹਨਾਂ ਕੋਲ ਨਹਾਉਣ ਧੋਣ ਦਾ ਕੀ ਪ੍ਰਬੰਧ ਹੈ? ਅਸੀਂ ਕਦੇ ਯਤਨ ਕੀਤਾ? ਸਾਨੂੰ ਇਹ ਤਾਂ ਬਿਲਕੁਲ ਮਹਿਸੂਸ ਹੁੰਦਾ ਕਿ ਭਾਈ ਆਜ਼ਾਦੀ ਨਹੀਂ, ਪਰ ਜੇ ਪੂਰੀ ਆਜ਼ਾਦੀ ਨਹੀਂ ਤਾਂ ਅਸੀਂ ਆਜ਼ਾਦੀ ਲੈਣ ਲਈ ਕਰਦੇ ਕੀ ਹਾਂ? ਮੈਂ ਇਸ ਗੱਲ ਤੋਂ ਵੀ ਸੁਖਨੈਬ ਜੀ ਬਹੁਤ ਜ਼ਿਆਦਾ ਹੈਰਾਨ ਹੋ ਸਕਦਾ ਮੇਰੇ ਸ਼ਬਦ ਕਿਸੇ ਨੂੰ ਕੌੜੇ ਵੀ ਲੱਗਣ, ਮੈਂ ਗਲਤ ਵੀ ਹੋ ਸਕਦਾ, ਕਿਉਂਕਿ ਜ਼ਰੂਰੀ ਨਹੀਂ ਕਿ ਸਾਰੀਆਂ ਗੱਲਾਂ ਠੀਕ ਨੇ, ਪਰ ਅੱਜ ਤੱਕ ਅਸੀਂ ਇੱਕ ਕਿਤਾਬ ਤੱਕ ਏਦਾਂ ਦੀ ਨਹੀਂ ਛਾਪ ਸਕੇ ਜਿਹੜੀ ਪੰਜਾਬ ਦੇ ਹਰ ਇੱਕ ਘਰ ਦੇ ਵਿੱਚ ਪਈ ਹੋਵੇ, ਉਹਦੇ ਵਿੱਚ 47 ਦਾ ਵੀ ਸਹੀ ਇਤਿਹਾਸ ਹੋਵੇ, 66 ਦੀਆਂ ਗੱਲਾਂ ਵੀ ਹੋਣ, 81 ਦੀਆਂ ਵੀ ਹੋਣ, 84 ਦੀਆਂ ਵੀ ਹੋਣ, 95 96 ਦੀਆਂ ਵੀ ਹੋਣ। ਤੇ ਜੇ ਅਸੀਂ ਅਜੇ ਤੱਕ ਇੰਨਾ ਕੰਮ ਨਹੀਂ ਕਰ ਸਕੇ ਤਾਂ ਫਿਰ ਅਸੀਂ ਕਿੱਥੋਂ ਭਾਲਦੇ ਹਾਂ ਕਿ ਭਾਈ ਬਹੁਤ ਛੇਤੀ ਸਾਡੀਆਂ ਆਸਾਂ ਨੂੰ ਬੂਰ ਪੈ ਜੂ। ਦੇਖੋ ਜੋ ਕੁਝ ਗਵਾਚ ਗਿਆ ਉਹਨੂੰ ਚੇਤੇ ਰੱਖਣਾ ਬਹੁਤ ਜ਼ਰੂਰੀ ਹੈ, ਪਰ ਭਵਿੱਖ ਦੇ ਵਿੱਚ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਨਾ ਗੁਆਚਣ, ਮਾੜਾ ਮੋਟਾ ਧਿਆਨ ਉਧਰਲੇ ਪਾਸੇ ਲਾਈਏ ਜ਼ਰੂਰ। ਮੈਂ 2-3 ਗੱਲਾਂ ਅੱਜ ਦੀਆਂ ਕਪਤਾਨ ਸਾਹਿਬ ਦੀਆਂ ਜ਼ਰੂਰ ਦੱਸਿਆ। 3600 ਕਰੋੜ ਰੁਪਈਆ ਲੁਧਿਆਣੇ ਦੇ ਗਏ ਨੇ। ਇਹਦੇ ਨਾਲ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਖੇਤੀਬਾੜੀ ਦੀ ਮਸ਼ੀਨਰੀ ਜਿਹੜੀ ਹੈ ਉਹ ਅਸੀਂ ਸਸਤੀ ਕਿਸਾਨਾਂ ਨੂੰ ਮੁਹੱਈਆ ਕਰਾਵਾਂਗੇ, ਤੇ ਨਾਲ ਦੀ ਨਾਲ ਉਹ ਕਹਿੰਦੇ ਕਿ ਭਾਰਤ ਦਾ ਪਹਿਲਾ ਸੂਬਾ ਜਿਹਨੇ 5 ਰੁਪਏ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ ਉਦਯੋਗਾਂ ਦੇ ਲਈ ਬਿਜਲੀ ਇੰਨੀ ਸਸਤੀ ਕਰਤੀ। ਮੋਦੀ ਸਾਹਿਬ ਨੇ 82 ਮਿੰਟ ਦਾ ਭਾਸ਼ਣ ਦਿੱਤਾ, ਜਿਹਦੇ ਵਿੱਚੋਂ ਪਹਿਲੇ 45 ਮਿੰਟ ਉਹਨਾਂ ਨੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਦੱਸੀਆਂ ਕਿ ਭਾਈ ਅਸੀਂ ਆਹ ਕੀਤਾ ਤੇ ਅਸੀਂ ਉਹ ਕੀਤਾ। ਅੱਜ ਭਗਵੇਂ ਰੰਗ ਦਾ ਪਰਨਾ ਉਹਨਾਂ ਦੇ ਕੋਲ ਸੀ ਤੇ ਨਾਲ ਦੀ ਨਾਲ ਉਹਨਾਂ ਨੇ 3 ਐਲਾਨ ਕੀਤੇ। ਕਹਿੰਦੇ 2022 ਦੇ ਵਿੱਚ ਜਦੋਂ ਆਜ਼ਾਦੀ ਦੇ 75 ਸਾਲ ਪੂਰੇ ਹੋਣੇ ਆ ਤੇ ਅਸੀਂ ਉਦੋਂ ਤੱਕ ਪੁਲਾੜ ਦੇ ਵਿੱਚ ਮਾਨਵ ਮਿਸ਼ਨ ਜਿਹੜਾ ਭੇਜ ਦੇਣਾ ਹੈ। ਦੂਸਰੀ ਗੱਲ ਉਹ ਕਹਿੰਦੇ ਕਿ ਅਸੀਂ ਜਿਹੜੀਆਂ ਔਰਤਾਂ ਨੇ ਭਾਰਤ ਦੇ ਸੁਰੱਖਿਆ ਬਲਾਂ ਦੇ ਵਿੱਚ ਉਹਨਾਂ ਨੂੰ ਸਫਾਈ ਕਮਿਸ਼ਨ ਜਿਵੇਂ ਮਰਦਾਂ ਨੂੰ ਦਿੱਤਾ ਜਾਂਦਾ ਉਹ ਵੀ ਦਿਆਂਗੇ ਕਿ 10 ਕਰੋੜ ਗਰੀਬ ਪਰਿਵਾਰ ਕੁੱਲ ਮਿਲਾ ਕੇ 50 ਕਰੋੜ ਲੋਕਾਂ ਨੂੰ 5 ਲੱਖ ਤੱਕ ਦਾ ਮੁਫਤ ਹੈਲਥ ਇੰਸ਼ੋਰੈਂਸ। ਬੜੀਆਂ ਚੰਗੀਆਂ ਗੱਲਾਂ ਸੁਖਨੈਬ ਜੀ, ਕੋਈ ਇਹਦੇ ਵਿੱਚੋਂ ਗੱਲ ਗਲਤ ਹੈ ਹੀ ਨਹੀਂ।
पर 50 करोड़ लोगों को हेल्थ इंश्योरेंस देनी कितों, डॉक्टर कितने साडे कोल सरकारी प्राइवेट हस्पतालों के विच जे बंदे जाणगे इन्हां दा इलाज तां कोई डॉक्टर करू, कोई सियासतदान थोड़ी कर दू। वो इलाज किवें करना, किद्दां करना, इधरले पासे भी ध्यान दिता जाए। पर कुल मिला के सानू आजादी दिवस दी मुबारकां, सारिआं नूं मुबारकां, पर घट्टो घट्ट भट्ठियां ते रोल दे जवाक जिहड़े ने सिक्ख्या दा जिहड़ा माड़ा हाल हो गया, सेहत क्षेत्र में सुधारन की लोड़ है। उधरले पासे माड़ा मोटा ध्यान रखिए, हर एक भाषा नूं विकसन ते मोलन दिता जाए, हर एक धर्म के जिहड़े निभाउंदे व्यक्ति नूं अपने धर्म का प्रचार प्रसार करन दा पूरे हक जिहड़ा प्रैक्टिकली भी होवे। असीं उम्मीद करते हैं कि जे इदां दीयां गल्लां होणगीਆਂ अगली बारी आजादी दिहाड़ा होर भी खुशी नाल मनाया भी जा सकदा जी। आपां एक ब्रेक ले लईए, जे आपां ब्रेक मनाउणे आ अद्धे एक मिनट दी। ब्रेक तो बाद एक बार फिर सारे सज्जनां नूं जी आयां जी। ते सज्जनों, गलबात चल रही है परमवीर सिंह बाठ साहब दे नाल। लो जी, बादलों की ऑर्बिट ने भरते कहते जी अकाली दल दे खजाने। सुखनाब जी, श्रोमणी अकाली दल नूं सरकार दे विचों, सत्ता दे विचों बाहर होण तो बाद कई तरह के कौड़े मिठे तजर्बे जिहड़े ने उन्हां दा सामना करना पै रिहा। जदों तक तो सरकार से बहुत सारे उद्योगपति, फैक्ट्रियां के मालक आउंदे सी, आ लो जी चंदा पार्टी फंड है, कोई गल नहीं, होर भी दे देंगे, गल किहड़ी है, तुसीं तां अपने बंदे, असीं तां हमेशा तो अकाली। इदां कई तरह दी गल्लां बातां चलदियां। हुण जदों तो सरकार तो बाहर होए ने, उदों तो अकाली दल जिहड़ा वो चंगियां नूं तरसन लग पिया। 2016-17 ਦੇ ਵਿੱਚ ਜਦੋਂ ਅਕਾਲੀ ਦਲ ਭਾਜਪਾ ਦੀ ਸਰਕਾਰ ਦਾ ਆਖਰੀ ਵਰ੍ਹਾ ਸੀ ਕਾਰਜਕਾਲ ਦਾ, ਇਹਨਾਂ ਨੂੰ 15 ਕਰੋੜ 45 ਲੱਖ ਰੁਪਈਆ ਮਿਲਿਆ। 15 ਕਰੋੜ 45 ਲੱਖ ਜੀ ਸਰਕਾਰ ਚਲੇਗੀ। 15 ਕਰੋੜ 45 ਲੱਖ ਤੋਂ ਘਟ ਕੇ 2017-18 ਚੰਦਾ ਸਿਰਫ 2 ਕਰੋੜ 28 ਲੱਖ ਰਹਿ ਗਿਆ। ਸਿੱਧਾ ਹੀ 13.25 ਕਰੋੜ ਰੁਪਈਏ ਦਾ ਘਾਟਾ। 13.25 ਕਰੋੜ ਦਾ ਕਾਹਦਾ ਕਹਿ ਲਓ ਕਿ ਭਾਈ 100 ਦੇ ਵਿੱਚੋਂ 75 ਰੁਪਈਏ ਲੱਭੇ ਹੀ ਨਹੀਂ, ਮਸਾਂ 25 ਰੁਪਈਏ ਲੱਭੇ। बहुत सारे उद्योगपति जिहड़े सवेरे शाम आके सलूट ठा करके ठोकते थे, उन्होंने पासा वट के लंघना शुरू कर दिता। हुण ऐसी श्रोमणी अकाली दल बादल ने जो कुछ चोण कमिशन भारत नूं अपनी चंदे की रिटर्न भेजिया कि इस बंदे ने सानूं इन्ना रुपया दिता, उस चंदे दे विच उन्होंने साफ कर दिता कि अकाली दल नूं जिन्ने भी पैसे कुल चंदे के रूप च मिले ने, उहदे विचों 80% रुपये बादलों दी बस कंपनियां ने दिते है। कुल मिला के 2 करोड़ 28 लाख रुपया साल से इन्होंने क्या सानूं मिलिया। 2 करोड़ 28 लाख के विचों 1 करोड़ 81 लाख रुपया बादलों दी 2 ट्रांसपोर्ट कंपनियां ने दिते। इहदे विचों एक जिहड़ी ट्रांसपोर्ट कंपनी है ऑर्बिट, दूसरी डब वाली ट्रांसपोर्ट, इन्होंने 5-5 6-6 बैंक एंट्रियां करा के ये रुपये जिहड़े देते डब वाली वाले ने 94,50,000 दिता, दूजे पासे ऑर्बिट वाले ने 10 एंट्रियां करा के 87 लाख रुपया जिहड़ा श्रोमणी अकाली दल नूं चंदे दे रूप च दिता। देखो कोई भी बंदा दे सकदा, कानूनी तौर पर आपां इहनूं गलत नहीं कहिंदे, पर आम लोकां दे विच तरह तरह की चर्चा चलदी है, क्योंकि भारत के इनकम टैक्स एक्ट के मुताबिक ये गल जिहड़ी है वो स्पष्ट रूप दे विच दस्सी गई है कि सियासी पार्टियां नूं जे कोई बंदा चंदा दिता तो उन्हें 100% टैक्स रिबेट मिलती है। हुण चंदा देने वाले दी बादल, चंदा लैण वाले दी बादल, आपां नहीं कहने कि उन्होंने कुछ गलत किया, पर लोग सोच रहे हैं भाई इस वेले, क्योंकि इन्ना चंदा तो उन्होंने पहले भी नहीं दिता जो सरकार होंदी सी। हुण सरकार गई है तो ठोक बजा के चंदा देता। हुण अगले पासे जिहड़े घराणे ने उद्योगपति घराणे, देखो एक खतरा इलैक्टोरल ग्रुप है, उन्हें 2 करोड़ रुपया दिता सी 2016-17 जो सरकार चले गई, उन्होंने 2 रुपये भी नहीं दिते। कहते भाई सरकार दोबारा आज तो दोबारा दे देंगे। आज की कभी तो टाइट जिहा लगता। लुधियाना शहर दी 3 साइकिल कंपनियां ने पिछले तो पिछले तरह सरकार के होंदियां 20 लाख रुपया श्रोमणी अकाली दल नूं चंदा दिता। ऐसी 2 कंपनियां तक ये सही मार गईयां ना, असीं नहीं देना। एक कंपनी ने लाख रुपया दिता। कहने का भाव है कि जिहड़ियां 3 कंपनियां 20 लाख दिंदियां सी, ऐसी 19 लाख रुपया उधरले पासों घट गया। इसे करके अकाली दल ने अपने सारे विधायकों, साबका विधायकों ते साबका मंत्रियों नूं हुक्म लाया कि भाई 40-40, 50-50 हज़ार रुपया घट्टो घट तुसीं सरकारी खजाने दे विच जिहड़ा अकालियां दा खजाना उहदे विच जमा कराओ, जिहदे नाल आउण वाले समय दे विच पार्टी दे खर्चे जिहड़े ने वो कुछ हद तक चल सकण। सो वेखदे हैं कि 2.25 करोड़ रुपये का बादलों दी बस कंपनियां द्वारा दिता गया चंदा जिहड़ा
ਆਉਣ ਵਾਲੇ ਸਮੇਂ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਕਿੰਨਾ ਕੁ ਜ਼ਿਆਦਾ ਜਿਹੜਾ ਉਹ ਤਰਥੱਲੀ ਮਚਾਉਣ ਦੇ ਵਿੱਚ ਕਾਮਯਾਬ ਰਹਿੰਦਾ ਹੈ ਜੀ। ਐਤਕੀ ਉਹ ਤਮਾਕੂ ਤਮੂਕੂ ਵਾਲਿਆਂ ਨੇ ਨਹੀਂ ਕੁਛ ਦਿੱਤਾ ਜੀ, ਜਰਦਾ ਜੱਪਾ ਵੇਚਣ ਵਾਲੇ ਹੁੰਦੇ ਜਿਹੜੇ, ਉਹਨਾਂ ਦਾ ਜ਼ਿਕਰ ਜਾਂ ਨਹੀਂ ਆਇਆ ਵਿੱਚ? ਨਹੀਂ ਜੀ, ਉਹਨਾਂ ਨੇ ਐਤਕੀ ਬਸ ਦੂਸਰੇ ਪਾਸੇ ਨਹੀਂ ਫੜਦੀ ਨਾ ਜੀ। ਅਜੇ ਸਾਰੀਆਂ ਪਾਰਟੀਆਂ ਦਾ ਸਾਹਮਣੇ ਆਉਣਾ ਕਿ ਕਿਹਨੇ ਚੰਦਾ ਕਿਹਨੂੰ ਦਿੱਤਾ। ਉਹ ਕਹਿੰਦੇ ਦੇਖੋ ਇੱਕ ਹੋਰ ਵੀ ਗੱਲ ਹੈ ਸੁਖਨੈਬ ਜੀ ਵਿੱਚ ਜੀ, ਜਿਹੜਾ ਇੰਡਸਟਰੀ ਵਾਲੇ ਆ ਨਾ ਕਹਿੰਦਾ ਉਹਨੂੰ ਚੰਦਾ ਨਹੀਂ ਦਿੰਦੇ, ਜਿਹਦੀ ਸੱਤਾ ਉਹਨੂੰ ਵੀ ਚੰਦਾ ਦਿੰਦੇ ਆ ਜਿਹੜੇ ਸੱਤਾ ਦੇ ਵਿੱਚ ਆਉਂਦੇ ਅਸਾਰ ਨੇ। ਜੇ ਅਕਾਲੀ ਦਲ ਨੂੰ ਅਜੇ ਚੰਦਾ ਨਹੀਂ ਨਾ ਮਿਲ ਰਿਹਾ, ਇਹਦਾ ਮਤਲਬ ਹੈ ਕਿ ਉਦਯੋਗਪਤੀਆਂ ਦੇ ਵਿੱਚ ਅਜੇ ਤੱਕ ਵੀ ਹਵਾ ਇਹ ਹੈ ਕਿ ਅਕਾਲੀ ਅਜੇ ਛੇਤੀ ਕੀਤੇ ਦੁਬਾਰਾ ਪੰਜਾਬ ਦੇ ਵਿੱਚ ਸਿਆਸੀ ਤੌਰ ਤੇ ਪੈਰਾਂ ਤੇ ਨਹੀਂ ਆ ਸਕਦੇ। ਉਹ ਜਿਹੜੇ ਤੰਬਾਕੂ ਵਾਲਿਆਂ ਦੀ ਤੁਸੀਂ ਗੱਲ ਕੀਤੀ, ਅਜੇ ਤੱਕ ਉਹਦੀ ਐਂਟਰੀ ਅਕਾਲੀ ਦਲ ਨੇ ਪਾਈ ਨਹੀਂ ਕਿ ਭਾਈ ਇੰਨੇ ਕੁ ਪੈਸੇ ਇਹਨਾਂ ਨੇ ਧੂਆ ਛੱਡ ਕੇ ਵੀ ਸਾਨੂੰ ਦਿੱਤੇ ਹੈ ਜੀ। ਆ ਬੀੜੀ ਤੋਂ ਯਾਦ ਆ ਗਿਆ, ਤੰਬਾਕੂ ਤੋਂ ਯਾਦ ਆ ਗਿਆ ਜੀ, ਕੱਲ ਇੱਕ ਪੋਸਟ ਆਈ ਜਾਂਦੀ ਸੀ, ਕਹਿੰਦੇ ਉਹ ਬੱਚਾ ਉਹਦੀ ਕੁੜੀ ਕਹਿੰਦੀ ਦੂਜੇ ਮੁੰਡੇ ਨੂੰ ਕਿ ਉਹ ਦੇਖੋ ਉਹ ਮੁੰਡਾ ਦੂਜੇ ਨੂੰ ਕਹਿੰਦੀ ਫਲਾਈਂਗ ਕਿਸ ਕਰੀ ਜਾਂਦਾ, ਉਹ ਬੰਦਾ ਸਿਰ ਜਾ ਕੇ ਕਹਿੰਦਾ ਜਵਲੀਏ ਫਲਾਈਂਗ ਕਿਸ ਥੋੜੋ ਕਰਦਾ, ਮੇਰੀ ਬੀੜੀ ਮੁੱਕੀ ਪਈ ਆ, ਉਹ ਤੋਂ ਬੀੜੀ ਮੰਗਦਾ ਮੈਂ। ਸੋ ਹੁੰਦਾ ਜੀ ਇਹ ਸਾਰਾ ਕੁਛ। ਸੋ ਬੀੜੀ ਮੰਗਣ ਦਾ ਸਟਾਈਲ ਵੀ ਹੁੰਦਾ ਹੈ। ਤੇ ਨਵਜੋਤ ਸਿੰਘ ਸਿੱਧੂ ਹੋਰੇ ਦੁਖੜੇ ਸੁਣੀ ਜਾਂਦੇ ਆ ਜੀ ਹੁਣ। ਚਲੋ ਦੇਖੋ ਹੈ ਤਾਂ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਦੁਖੀ ਕਰਦੀ ਜੀ, ਜਿੰਨੀਆਂ ਕਾਰਵਾਈਆਂ ਉਹ ਅਕਾਲੀਆਂ ਤੇ ਕਰਵਾਉਣਾ ਚਾਹੁੰਦੇ ਸੀ ਉਧਰਲੇ ਪਾਸੇ ਨੂੰ ਤੇ ਕੰਮ ਨਹੀਂ ਸ਼ੁਰੂ ਹੋਇਆ ਜੀ। ਪਰ ਫਿਰ ਵੀ 6 ਵਿਧਾਇਕ ਤੇ 2 ਕੈਬਨਿਟ ਮੰਤਰੀ ਚੰਡੀਗੜ੍ਹ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਕੋਲ ਆਏ ਜੀ। ਤੁਹਾਡੇ ਕੋਲ ਸ਼ਹਿਰਾਂ ਦਾ ਮਹਿਕਮਾ ਡਿਪਾਰਟਮੈਂਟ ਤੁਹਾਡੇ ਕੋਲ ਹੈ, ਅਸੀਂ ਤੁਹਾਨੂੰ ਬੇਨਤੀ ਕਰਨ ਆਏ ਹਾਂ ਕਿ ਸਾਡੇ ਸ਼ਹਿਰਾਂ ਦੇ ਬੁਰੇ ਹੀ ਹਾਲ ਨੇ। ਸਰਕਾਰੀ ਗ੍ਰਾਂਟਾਂ ਮਿਲੀਆਂ, ਸਰਕਾਰੀ ਗ੍ਰਾਂਟਾਂ ਮਿਲਣ ਦੇ ਬਾਵਜੂਦ ਵੀ ਸਾਡੇ ਸ਼ਹਿਰ ਦੇ ਵਿੱਚ ਵਿਕਾਸ ਦੇ ਕਾਰਜ ਨਹੀਂ ਠੀਕ ਹੋ ਰਿਹਾ। ਸਭ ਤੋਂ ਪਹਿਲਾਂ ਤਾਂ ਵਿਜੇਂਦਰ ਸਿੰਘਲਾ ਨੇ ਕਿਹਾ, ਉਹ ਕਹਿੰਦੇ ਸੰਗਰੂਰ ਸ਼ਹਿਰ ਚ ਜਿਹੜੀ ਕੰਪਨੀ ਨੂੰ ਠੇਕਾ ਦਿੱਤਾ ਨਾ, ਉਸ ਕੰਪਨੀ ਨੇ ਬਹੁਤਾ ਕੰਮ ਨਿਬੇੜਿਆ ਨਹੀਂ, ਅੱਧ ਵਿਚਾਲੇ ਖਵਾਰਾ ਜਿਹਾ ਪਾ ਕੇ ਛੱਡ ਗਏ। ਜਿੱਥੇ ਕਿਤੇ ਤੋੜ ਪੱਟਿਆ, ਕਿਤੇ ਖਾਲਾ ਪੱਟ ਲਿਆ ਤੇ ਉਹਨੂੰ ਪ੍ਰੋਟੈਕਟ ਵੀ ਨਹੀਂ ਗਿਆ। ਤੇ ਲੋਕ ਹੁਣ ਸਾਡੇ ਪਿੱਛੇ ਪਏ ਆ ਕਿ ਭਾਈ ਇਹਦੇ ਨਾਲ ਚੰਗਾ ਕਿ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੀ ਨਾ ਹੁੰਦੇ। ਨਾ ਇੱਧਰ ਗਿਰਿਆ ਨਾ ਉੱਧਰ ਗਿਰਿਆ, ਸੜਕਾਂ ਵੀ ਪੱਟ ਗਿਆ ਤੇ ਕੋਈ ਨਹੀਂ ਪੂਰ ਕੇ ਗਏ। ਕੁਲਜੀਤ ਸਿੰਘ ਨਾਗਰਾ ਸਾਹਿਬ ਕਹਿੰਦੇ ਕਿ ਸਾਡੇ ਫਤਿਹਗੜ੍ਹ ਸਾਹਿਬ ਚ ਸੀਵਰੇਜ ਦੀਆਂ ਸਬ ਪਾਈਪਾਂ ਜਿਹੜੀਆਂ ਨੇ ਉਹ ਤਾਂ ਛਾਤੀਆਂ, ਪਰ ਦੂਸਰੇ ਪਾਸੇ ਸੀਵਰੇਜ ਦੀਆਂ ਸਬ ਪਾਈਪਾਂ ਨੂੰ ਜਿਹੜੀ ਮੇਨ ਪਾਈਪ ਦੇ ਨਾਲ ਜੋੜਨਾ, ਉਹ ਕਹਿੰਦੇ ਅਜੇ ਤੱਕ ਕਿਸੇ ਨੇ ਵਿਛਾਈ ਨਹੀਂ। ਹੁਣ ਉਹ ਜਿਹੜੇ ਕਨੈਕਸ਼ਨ ਕਿਹਨੂੰ ਦਈਏ, ਕਿਵੇਂ ਦਈਏ ਤੇ ਕਾਹਦੇ ਲਈ ਦਈਏ ਤੇ ਉਹ ਕਿੱਥੇ ਨੂੰ ਪਾਣੀ ਕੱਢੀਏ, ਕਹਿੰਦੇ ਕੁਝ ਸਾਨੂੰ ਸਮਝ ਨਹੀਂ ਆਉਂਦੀ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬੜਾ ਮਹੱਤਵਪੂਰਨ ਜਿਹਾ ਮਸਲਾ ਜਿਹੜਾ ਉਹ ਪੈਦਾ ਹੋ ਗਿਆ। ਚਲੋ ਸਾਰੀਆਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਸੁਣੀਆਂ ਤੇ ਗੱਲਾਂ ਬਾਤਾਂ ਸੁਣ ਕੇ ਕਹਿੰਦੇ ਕਿ ਕੋਈ ਗੱਲ ਨਹੀਂ, ਹੁਣ ਤੁਸੀਂ ਬਾਕੀ ਸਾਰਾ ਕੁਝ ਛੱਡ ਦਿਓ। ਮੈਂ ਹੁਣ ਤੁਹਾਨੂੰ ਇੱਕ ਗੱਲ ਦਾ ਭਰੋਸਾ ਦਵਾਉਣਾ ਕਿ ਕੰਮ ਤੁਹਾਡੇ ਸਾਰੇ ਲੋਟ ਆ ਜਾਣਗੇ। ਹੁਣ ਤੁਹਾਨੂੰ ਕੋਈ ਬਹੁਤਾ ਜ਼ਿਆਦਾ ਤੰਗੀ ਤਰਸ਼ੀ ਦੀ ਜਿਹੜੀ ਉਹ ਘਬਰਾਉਣ ਦੀ ਲੋੜ ਨਹੀਂ ਹੈਗੀ। ਚਲੋ ਹੁਣ ਉਹ ਕੀ ਕਹਿੰਦੇ, ਉਹ ਕਹਿੰਦੇ ਕਿ ਜਿਹੜੀਆਂ 2 ਕੰਪਨੀਆਂ ਨੂੰ ਠੇਕੇ ਦਿੱਤੇ ਆ ਨਾ, ਗ੍ਰਾਂਟਾਂ ਦਿੱਤੀਆਂ ਸੀ ਬਾਦਲ ਸਾਹਿਬ ਨੇ ਜਦੋਂ ਉਹਨਾਂ ਦੀ ਸਰਕਾਰ ਸੀ, ਜਾਂਦਿਆਂ ਸੰਕਟ ਦਰਸ਼ਨ ਚ ਕਿ ਭਾਈ ਇਸ ਸ਼ਹਿਰ ਦੇ ਵਿੱਚ ਸੀਵਰੇਜ ਲਈ ਇੰਨੇ 100 ਕਰੋੜ, ਇਸ ਸ਼ਹਿਰ ਦੇ ਵਿੱਚ ਸੜਕਾਂ ਦੇ ਲਈ ਇੰਨੇ 100 ਕਰੋੜ। ਪਰ ਉਹ ਕਹਿੰਦੇ ਗ੍ਰਾਂਟਾਂ ਤੋਂ ਉਹਨਾਂ ਨੇ ਦਿੱਤੀਆਂ, ਲੋਕ ਤਾਂ ਖੁਸ਼ ਹੋ ਗਏ, ਪਰ ਲੋਕਾਂ ਨੂੰ ਇੱਕ ਗੱਲ ਦਾ ਪਤਾ ਨਹੀਂ ਲੱਗਿਆ ਕਿ ਉਹਨਾਂ ਨੇ ਕੇਵਲ ਤੇ ਕੇਵਲ ਆਪਣੀਆਂ ਹੀ ਜਿਹੜੀਆਂ 1-2 ਨੇੜੇ ਦੀਆਂ ਕੰਪਨੀਆਂ ਨੇ ਉਹਨਾਂ ਨੂੰ ਸਾਰੇ ਠੇਕੇ ਦੇ ਦਿੱਤੇ। ਉਹ ਕੰਪਨੀਆਂ ਹੁਣ ਸੜਕਾਂ ਤੇ ਸੀਵਰੇਜ ਬਣਾਉਂਦੀਆਂ, ਕੰਮ ਗੈਰਮੈਰੀ ਕਰਦੀਆਂ, ਵਿਉਂਤਬੰਦੀ ਦੀ ਕੋਈ ਸੀਮਾ ਹੀ ਨਹੀਂ ਹੁੰਦੀ। ਸੜਕਾਂ ਪੱਟ ਕੇ ਚਲੇ ਜਾਂਦੇ, 15 ਦਿਨ ਮੁੜਦੇ ਤੇ ਲੋਕ ਤੰਗ ਹੁੰਦੇ ਰਹਿੰਦੇ ਆ। ਤੇ ਨਾਲ ਦੀ ਨਾਲ ਨਵਜੋਤ ਸਿੰਘ ਸਿੱਧੂ ਨੇ ਵੀ ਕਹਿਤਾ, ਉਹ ਕਹਿੰਦੇ 30 ਦਿਨਾਂ ਦੇ ਵਿੱਚ ਜੇ ਲੋਕਾਂ ਦੀ ਤੇ ਪਾਰਟੀਆਂ ਦੀ ਇਹਨਾਂ ਨੇ ਸੰਤੁਸ਼ਟੀ ਨਾ ਕਰਾਈ, ਅਸੀਂ ਸਾਰੀਆਂ ਕੰਪਨੀਆਂ ਬਲੈਕਲਿਸਟ ਕਰ ਦਾਂਗੇ, ਨਵੀਆਂ ਕੰਪਨੀਆਂ ਨੂੰ ਠੇਕੇ ਦੇ ਦਾਂਗੇ। ਤੇ ਨਾਲ ਦੀ ਨਾਲ ਉਹ ਕਹਿੰਦੇ 2 ਕੰਪਨੀਆਂ ਪੰਜਾਬ ਦੀ ਸਰਕਾਰ ਨੇ ਰੱਖਿਆ ਆਡਿਟ ਕਰਨ ਦੇ ਲਈ ਕਿ ਜਿਹੜੀਆਂ ਕੰਪਨੀਆਂ ਕੰਮ ਕਰਦੀਆਂ ਠੀਕ ਕਰਦੀਆਂ। ਉਹ ਕਹਿੰਦੇ ਮੈਨੂੰ ਤਾਂ ਲੱਗਦਾ ਆਡਿਟ ਕਰਨ ਵਾਲੀਆਂ ਕੰਪਨੀਆਂ ਵੀ ਨਾਲ ਰਲ ਗਈਆਂ। ਅੱਜ ਤੱਕ ਕਹਿੰਦੇ ਇਹਨਾਂ ਨੇ ਕਦੇ ਇਤਰਾਜ਼ ਲਵਾਇਆ ਹੀ ਨਹੀਂ, ਜਦਕਿ ਲੋਕ ਕਹਿੰਦੇ ਆ ਕਿ ਸਾਨੂੰ ਸਾਰਾ ਇਤਰਾਜ਼ ਹੈ ਕਿ ਕੰਮ ਠੀਕ ਤਰੀਕੇ ਹੋ ਹੀ ਨਹੀਂ ਰਿਹਾ। ਹੁਣ ਇਹ ਵੀ ਚੀਜ਼ਾਂ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਨੇ। ਨਾਲ ਦੀ ਨਾਲ ਨਵਜੋਤ ਸਿੰਘ ਸਿੱਧੂ ਨੇ ਵੀ ਕਹਿਤਾ ਕਿ ਕੱਲੇ ਪ੍ਰੋਜੈਕਟ ਦੀ ਭਾਵੇਂ ਲੱਖ ਰੁਪਏ ਦੇ ਕਿਉਂ ਨਾ ਹੋਵੇ, ਉਹ ਜਿਹੜਾ ਕਹਿੰਦੇ ਲੱਖ ਰੁਪਏ ਦਾ ਵੀ ਪ੍ਰੋਜੈਕਟ ਹੈ ਅਸੀਂ ਉਹਦਾ ਵੀ ਆਡਿਟ ਕਰਾਉਣਾ। ਜੇ ਕਿਸੇ ਬੰਦੇ ਬਾਰੇ ਪਤਾ ਲੱਗ ਗਿਆ ਕਿ ਉਹਨੇ 1 ਵੀ ਰੁਪਈਆ ਸਰਕਾਰੀ ਖਾਤੇ ਦੇ ਵਿੱਚੋਂ ਖਾਧਾ, ਫਿਰ ਆਪਾਂ ਕੰਨਾਂ ਦੇ ਪੁੱਠਾ ਹੀ ਸਿੱਧਾ ਨਹੀਂ ਚੱਲਦੇ। ਤੇ ਹੁਣ ਵੇਖਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਦੁਆਰਾ ਦਿੱਤੇ ਗਏ ਨਿਰਦੇਸ਼ਾਂ ਤੋਂ ਬਾਅਦ ਕਿ ਹਰ ਮਹੀਨੇ ਕੰਪਨੀਆਂ ਆਪਣੇ ਕੰਮ ਦਾ ਵੇਰਵਾ ਉਹਨਾਂ ਨੂੰ ਦੇਣਗੀਆਂ। ਜੇ ਕੰਮ ਦਾ ਵੇਰਵਾ ਦੇਣਗੀਆਂ ਤਾਂ ਨਵਜੋਤ ਸਿੰਘ ਸਿੱਧੂ ਉਹਨਾਂ ਤੋਂ ਕਿੰਨਾ ਕੁ ਸੰਤੁਸ਼ਟ ਹੋਣਗੇ। ਪਰ ਜਿਹੜੇ ਵਿਧਾਇਕਾਂ ਤੇ ਮੰਤਰੀਆਂ ਨੇ ਇਸ ਮੁੱਦੇ ਤੇ ਆ ਕੇ ਨਵਜੋਤ ਸਿੰਘ ਸਿੱਧੂ ਕੋਲ ਦਹਾਈ ਪਾਈ ਹੈ ਨਾ ਕਿ ਭਾਈ ਪਿਛਲੀ ਸਰਕਾਰ ਵਾਲਾ ਕੰਮ ਬਹੁਤ ਖਰਾਬ ਹੈ, ਸਿੱਧੂ ਸਾਹਿਬ ਨੇ ਹੌਲੀ ਜਿਹੀ ਕਿਹਾ ਤਾਂ ਹੋਣਾ ਉਹ ਭਾਈ ਜਦੋਂ ਮੈਂ ਕਹਿੰਦਾ ਹੁਣ ਉਹਨਾਂ ਤੇ ਕਾਰਵਾਈ ਕਰਾਈਏ ਉਦੋਂ ਤੁਸੀਂ ਸਾਰੇ ਚੁੱਪ ਰਹਿੰਦੇ ਆ,
ਕਪਤਾਨ ਸਾਹਿਬ ਨਾਲ ਰਲ ਜਾਂਦੇ ਆ ਤੇ ਹੁਣ ਜਦੋਂ ਤੁਹਾਡੇ ਆਪਣੇ ਸ਼ਹਿਰਾਂ ਦੇ ਵਿੱਚ ਮਸਲਾ ਆਇਆ ਤੇ ਮੇਰੇ ਕੋਲ ਭੱਜਿਆ ਹੈ ਤਾਂ ਵੇਖਦੇ ਆ ਕਿ ਨਵਜੋਤ ਸਿੰਘ ਸਿੱਧੂ ਦਾ ਇਹ ਕਦਮ ਕਿੰਨਾ ਕੁ ਕਾਰਗਰ ਸਾਬਿਤ ਹੁੰਦਾ ਹੈ ਜੀ। ਤੇ ਇਦੋਂ ਅਗਲੀ ਗੱਲ ਕਰ ਲਈਏ ਜੀ ਆਪਾਂ ਜਿਹੜੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਕਹਿੰਦੇ ਜੀ ਫੇਰ ਆਪਦੀ ਕੋਈ ਸਰਕਾਰ ਦੀ ਆਲੋਚਨਾ ਕਰਤੀ, ਉਹ ਹੈ ਤਾਂ ਮੋਟੀਆਂ ਵਾਲੀ ਸਰਕਾਰ। ਸੁਖਨੈਬ ਜੀ ਪ੍ਰਤਾਪ ਸਿੰਘ ਬਾਜਵਾ ਦਾ ਮੌਕਾ ਲੱਭਦੇ ਆ ਕਿਉਂਕਿ ਜਦੋਂ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਦੇ ਪ੍ਰਧਾਨ ਸੀ ਉਦੋਂ ਕਪਤਾਨ ਸਾਹਿਬ ਮੌਕਾ ਲੱਭਦੇ ਹੁੰਦੇ ਸੀ ਕਿ ਭਾਈ ਕੋਈ ਗੱਲ ਸਾਹਮਣੇ ਆਵੇ ਸਹੀ ਪ੍ਰਤਾਪ ਸਿੰਘ ਬਾਜਵਾ ਵੀ ਧੌਣ ਦੇ ਉੱਤੇ ਗੋਡਾ ਨਾਲ ਹੀ ਰੱਖ ਲੈਣਾ। ਹੁਣ ਕੀ ਹੋਇਆ ਦੇਖੋ, ਹੁਣੇ ਹੋਇਆ ਜਿਹੜੀ ਬੇਅਦਬੀ ਵਾਲੇ ਮਾਮਲਿਆਂ ਦੇ ਵਿੱਚ ਕਮਿਸ਼ਨ ਦੀ ਰਿਪੋਰਟ ਆਈ ਹੈ ਉਹਦੇ ਵਿੱਚ ਉਹਨਾਂ ਨੇ ਕਹਿਤਾ ਕਿ ਭਾਈ ਸੀਬੀਆਈ ਨੂੰ ਜਾਂਚ ਦੇ ਦਿਓ। ਕੈਪਟਨ ਸਾਹਿਬ ਕਹਿੰਦੇ ਦਿੱਤੀ। ਇੱਥੇ ਹੁਣ ਜਿਹੜੇ ਪ੍ਰਤਾਪ ਸਿੰਘ ਬਾਜਵਾ ਮੈਂਬਰ ਪਾਰਲੀਮੈਂਟ ਨੇ ਕਾਂਗਰਸ ਪਾਰਟੀ ਦੇ ਲੀਡਰ ਨੇ ਉਹ ਕਹਿੰਦੇ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਨੇ ਗਲਤ ਕੀਤਾ। ਪੰਜਾਬ ਦੇ ਲੋਕਾਂ ਦੇ ਵਿੱਚ ਕਾਂਗਰਸ ਪਾਰਟੀ ਤੇ ਸੂਬਾ ਸਰਕਾਰ ਦੇ ਬਾਰੇ ਬਹੁਤ ਗਲਤ ਪ੍ਰਭਾਵ ਜਾ ਰਿਹਾ। ਉਹ ਕਹਿੰਦੇ ਪਹਿਲਾਂ ਕਮੇਟੀ ਬਣੀ, ਉਹਦੇ ਤੋਂ ਬਾਅਦ ਕਮਿਸ਼ਨ ਬਣਿਆ ਤੇ ਕਮਿਸ਼ਨ ਦੀ ਰਿਪੋਰਟ ਤੋਂ ਬਾਅਦ ਵੀ ਜੇ ਅਸੀਂ ਇਸ ਪ੍ਰਕਿਰਿਆ ਨੂੰ ਅਜੇ ਸੀਬੀਆਈ ਨੂੰ ਸੌਂਪਣਾ ਤਾਂ ਲਾਜ਼ਮੀ ਹੈ। ਕਹਿੰਦੇ ਲੋਕਾਂ 'ਚ ਪ੍ਰਭਾਵ ਜਾ ਰਿਹਾ ਕਿ ਤੁਸੀਂ 5-7 ਸਾਲ ਇਹ ਇਨਕੁਆਇਰੀ ਜਿਹੜੀ ਹੈ ਨਾ ਉਹਨੂੰ ਅੱਗੇ ਪਾਤਾ। ਇਸ ਕਰਕੇ ਕਹਿੰਦੇ ਮੈਂ ਅਜੇ ਵੀ ਕਹਿੰਦਾ ਕਿ ਗਲਤ ਫੈਸਲਾ ਤੇ ਇਸ ਫੈਸਲੇ ਨੂੰ ਤੁਰੰਤ ਬਦਲ ਦਿੱਤਾ ਜਾਵੇ। ਸੀਬੀਆਈ ਤੋਂ ਇਹਦੀ ਜਾਂਚ ਦਾ ਜ਼ਿੰਮਾ ਜਿਹੜਾ ਉਹ ਵਾਪਸ ਲੈ ਲਿਆ ਜਾਵੇ, ਨਹੀਂ ਤਾਂ ਕਦੇ ਵੀ ਇਨਸਾਫ ਨਹੀਂ ਮਿਲ ਸਕਣਾ, ਇੰਨਾ ਲੇਟ ਹੋ ਜਾਣਾ ਕਹਿੰਦੇ ਕੰਮ। ਤੇ ਪ੍ਰਤਾਪ ਸਿੰਘ ਬਾਜਵਾ ਨੇ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਫੈਸਲੇ ਦੀ ਸਿੱਧੇ ਤੌਰ ਤੇ ਆਲੋਚਨਾ ਕਰਤੀ ਤਾਂ ਇੱਕ ਵਾਰ ਫਿਰ ਪੰਜਾਬ ਕਾਂਗਰਸ ਦੇ ਵਿੱਚ ਧੜੇਬੰਦੀ ਦੇ ਥੋੜਾ ਉਗਰ ਰੂਪ ਧਾਰਨ ਕਰ ਜਾਣ ਦੀ ਸੰਭਾਵਨਾ ਹੈ। ਬਾਜਵਾ ਸਾਹਿਬ ਨੇ ਇੱਕ ਵਾਰ ਇਹ ਵੀ ਕਿਹਾ ਸੀ ਕਿ ਮੈਂ 10 ਦੇ ਵਿੱਚੋਂ 2 ਨੰਬਰ ਦਿੰਦਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ, ਇੰਨੀਆਂ ਸੀ ਪ੍ਰਾਪਤੀਆਂ ਕਹਿੰਦੇ ਇਹ ਤੋਂ ਵੱਧ ਹੈ ਨਹੀਂ। ਇੱਥੇ ਤੱਕ ਕਿ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਵਾਰ ਇਹ ਵੀ ਸ਼ਰੇਆਮ ਜਨਤਕ ਰੂਪ ਚ ਕਹਿਤਾ ਸੀ ਕਿ ਸਰਕਾਰ ਭਾਵੇਂ ਕਹਿੰਦੇ ਸਾਡੀ ਹੈ, ਮੁੱਖ ਮੰਤਰੀ ਭਾਵੇਂ ਕਾਂਗਰਸ ਦਾ ਲੀਡਰ ਕੈਪਟਨ ਅਮਰਿੰਦਰ ਸਿੰਘ ਹੀ ਹੈ, ਪਰ ਸਾਡੇ ਵਰਕਰਾਂ ਦੀ ਕੋਈ ਬਾਤ ਸਰਕਾਰੀ ਦਫ਼ਤਰਾਂ ਦੇ ਵਿੱਚੋਂ ਕਹਿੰਦੇ ਪੁੱਛਦਾ ਹੀ ਨਹੀਂ। ਇਸ ਕਰਕੇ ਸਾਡੇ ਵਰਕਰ ਇੱਕ ਇੱਕ ਕਰਕੇ ਸਾਡੇ ਤੋਂ ਝੜਦੇ ਜਾ ਰਹੇ ਤੇ ਸਾਨੂੰ ਖਮਿਆਜ਼ਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭੁਗਤਣਾ ਪੈ ਸਕਦਾ। ਅਜੇ ਤੱਕ ਪ੍ਰਤਾਪ ਸਿੰਘ ਬਾਜਵਾ ਦੇ ਇਹਨਾਂ ਦੋਸ਼ਾਂ ਤੋਂ ਬਾਅਦ ਪ੍ਰਤੀਕਿਰਿਆ ਕੋਈ ਨਹੀਂ ਆਈ ਕੈਪਟਨ ਅਮਰਿੰਦਰ ਸਿੰਘ ਵੱਲੋਂ, ਉਹਨਾਂ ਦੇ ਧੜੇ ਵੱਲੋਂ। ਵੇਖਦੇ ਆ ਕਿ ਜਦੋਂ ਪ੍ਰਤੀਕਿਰਿਆ ਆਉਂਦੀ ਹੈ ਤਾਂ ਉਸ ਪ੍ਰਤੀਕਿਰਿਆ ਦੇ ਵਿੱਚ ਮਾਮਲਾ ਠੰਡੇ ਦਸਤੇ 'ਚ ਪੈਂਦਾ ਜਾਂ ਗਰਮਾ ਗਰਮ ਹੋ ਜਾਂਦਾ ਜੀ। ਤੇ ਅਗਲੀ ਗੱਲ ਕਰ ਲਈਏ ਜੀ ਆਪਾਂ WhatsApp ਬੀਐਡ ਕਾਲਜਾਂ ਦੇ ਵਿਦਿਆਰਥੀ ਪਹੁੰਚ ਹੀ ਨਹੀਂ ਰਹੇ ਕਾਲਜਾਂ ਦੇ ਵਿੱਚ, ਕਹਿੰਦੇ ਕਾਲਜ ਕੱਲੇ ਚੱਲੀ ਜਾਂਦੇ ਆ। ਸੁਖਨੈਬ ਜੀ ਕੋਈ ਚਿੱਕੜ ਨਹੀਂ ਹੋਇਆ ਰਾਹ ਦੇ ਵਿੱਚ ਜਿਹੜਾ ਵਿਦਿਆਰਥੀ ਪਹੁੰਚ ਨਹੀਂ ਰਿਹਾ। ਵਿਦਿਆਰਥੀ ਜਿਹੜੇ ਹੈ ਉਹ ਸਰਕਾਰ ਦੀਆਂ ਨੀਤੀਆਂ ਕਰਕੇ ਅਣਗਹਿਲੀਆਂ ਕਰਕੇ ਨਹੀਂ ਪਹੁੰਚ ਰਹੇ, ਕਿਉਂਕਿ ਵਿਦਿਆਰਥੀ ਜੋ ਚਾਹੁੰਦਾ ਉਹਨੂੰ ਐਜੂਕੇਸ਼ਨ ਦੇ ਵਿੱਚੋਂ ਲੱਭ ਨਹੀਂ ਰਿਹਾ। ਦੇਖੋ ਕਿੰਨੀ ਵੱਡੀ ਤਰਾਸਦੀ ਹੈ ਪੰਜਾਬ ਸੂਬੇ ਦੀ, ਕਿੰਨੀ ਵੱਡੀ ਤਰਾਸਦੀ ਹੈ ਕਿ ਇੱਥੇ ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਗਿਣਤੀ ਬੜੀ ਘੱਟ ਹੈ। ਤੇ ਜਦੋਂ ਸਰਕਾਰੀ ਸਕੂਲਾਂ ਦੇ ਵਿੱਚ ਕਹਿੰਦੇ ਅਧਿਆਪਕਾਂ ਦੀ ਗਿਣਤੀ ਘੱਟ ਹੈ ਤੇ ਅਧਿਆਪਕ ਭਰਤੀ ਕਰਨੇ ਚਾਹੀਦੇ ਨੇ, ਹੁਣ ਅਧਿਆਪਕ ਕਿਹੜਾ ਲੱਭਦੇ ਨਹੀਂ। ਬਹੁਤ ਸਾਰੇ ਬੇਰੁਜ਼ਗਾਰ ਨੌਜਵਾਨ ਨੇ, ਪੜ੍ਹੇ ਲਿਖੇ ਨੇ, ਕੁਆਲੀਫਾਈਡ ਨੇ, ਤੁਸੀਂ ਨੂੰ ਭਰਤੀ ਕਰੋ। ਸਰਕਾਰ ਨਾ ਤਾਂ ਸਕੂਲਾਂ 'ਚ ਅਧਿਆਪਕ ਭਰਤੀ ਕਰਦੀ ਹੈ, ਨਾ ਪੜ੍ਹਿਆ ਲਿਖਿਆ ਨੂੰ ਰੁਜ਼ਗਾਰ ਦਿੰਦੀ ਹੈ। ਉੱਪਰੋਂ ਬੀਐਡ ਕਾਲਜ ਜਿਹੜੇ ਧੜਾਧੜ ਸੈਂਕੜੇ ਖੋਲੇ ਆ, ਹਰ ਸਾਲ ਕਹਿ ਦਿੰਦੇ ਕਿ ਭਾਈ ਐਡਮਿਸ਼ਨ ਲਓ, ਦਾਖਲਾ ਲਓ ਤੇ ਬੀਐਡ ਕਰੋ, ਸ਼ਾਇਦ ਤੁਹਾਨੂੰ ਕਿਤੇ ਨੌਕਰੀ ਮਿਲ ਜਾਏ, ਨਹੀਂ ਤਾਂ ਘੱਟੋ ਘੱਟ ਕਹਿਣ ਜੋਗੇ ਤਾਂ ਹੋਵਾਂਗੇ ਕਿ ਭਾਈ ਐਮਏ ਬੀਐਡ ਦਾ। ਹੁਣ ਇੰਨਾ ਜ਼ਿਆਦਾ ਰੁਝਾਨ ਘਟ ਗਿਆ ਵਿਦਿਆਰਥੀਆਂ ਦਾ ਬੀਐਡ ਵੱਲ, ਜਿਹਨੇ ਇੰਜੀਨੀਅਰਿੰਗ ਕਾਲਜਾਂ ਨਾਲ ਹੋਇਆ ਸੀ ਉਹੀ ਸਥਿਤੀਆਂ ਜਿਹੜੀਆਂ ਨੇ ਇਸ ਵੇਲੇ ਐਜੂਕੇਸ਼ਨ ਕਾਲਜਾਂ ਦੀਆਂ ਹੋ ਗਈਆਂ। ਸਰਕਾਰ ਨੇ ਟੈਸਟ ਲਿਆ, ਐਂਟਰੈਂਸ ਟੈਸਟ, 100 ਦੇ ਵਿੱਚੋਂ 25 ਨੰਬਰ ਰੱਖੇ ਪਾਸ। ਦੇਖੋ ਕਿੱਡੀ ਵੱਡੀ ਗੱਲ ਹੈ ਕਿ ਜੇ ਤੁਹਾਨੂੰ 100 ਦੇ ਵਿੱਚੋਂ 75 ਸਵਾਲ ਨਹੀਂ ਵੀ ਆਉਂਦੇ ਨਾ ਤਾਂ ਵੀ ਤੁਸੀਂ ਪਾਸ ਹੋ ਕੇ ਬੀਐਡ ਦੇ ਵਿੱਚ ਦਾਖਲਾ ਲੈ ਸਕਦੇ ਹੋ। ਪਰ ਇਹਦੇ ਬਾਵਜੂਦ ਵੀ ਅੱਧੀਆਂ ਸੀਟਾਂ ਖਾਲੀ। ਬਹੁਤ ਸਾਰੇ ਵਿਦਿਆਰਥੀਆਂ ਨੇ ਪੇਪਰ ਦਿੱਤੇ, ਪਾਸ ਵੀ ਹੋ ਗਏ, ਦਾਖਲਾ ਲੈਣ ਨਹੀਂ ਆਏ। ਦਾਖਲਾ ਲੈਣ ਕਿਉਂ ਨਹੀਂ ਆਏ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ 2 ਸਾਲ ਬੀਐਡ ਕਰਾਂਗੇ। ਅਜੇ ਤਾਂ ਸਾਡੇ ਤੋਂ 10 ਸਾਲ ਪਹਿਲੇ ਜਿਹੜੇ ਬੇਰੁਜ਼ਗਾਰ ਬੈਠੇ ਸੀ ਬੀਐਡ ਕਰਕੇ ਖੋਲਣਾ, ਸਰਕਾਰੀ ਨੌਕਰੀ ਸਾਨੂੰ ਨਹੀਂ ਮਿਲਣੀ, ਪ੍ਰਾਈਵੇਟ ਦੇ ਵਿੱਚ 5000 ਤੋਂ ਵੱਧ ਪੈਸੇ ਨਹੀਂ ਮਿਲਣੇ, ਜਾਵਾਂਗੇ ਕਿੱਧਰ? ਹਾਲਾਤ ਏਦਾਂ ਦੇ ਹੋ ਗਏ ਕਿ ਬਹੁਤ ਸਾਰੇ ਕਾਲਜਾਂ ਦੇ ਪ੍ਰਬੰਧਕ ਜਿਹੜੇ ਆ ਉਹਨਾਂ ਨੇ ਸੋਚਣਾ ਵਿਚਾਰਨਾ ਸ਼ੁਰੂ ਕਰ ਦਿੱਤਾ ਕਿ ਆਪਾਂ ਜੇ ਅੱਜ ਕੀ ਬੀਐਡ ਕਾਲਜ ਬੰਦ ਕਰਕੇ ਇੱਥੇ ਕੋਈ ਹੋਰ ਕਾਰੋਬਾਰ ਖੋਲ ਲਈਏ ਚੱਲ ਜੂ ਕਿ ਨਹੀਂ ਚੱਲ ਜੂ। ਮੋਟੇ ਰੂਪ ਦੇ ਵਿੱਚ ਪੰਜਾਬ 'ਚ ਅਧਿਆਪਕ ਬਣਨ ਦਾ ਜਿਹੜਾ ਚਾਅ ਸੀ ਉਹ ਸਰਕਾਰਾਂ ਦੀਆਂ ਅਣਗਹਿਲੀਆਂ ਦੇ ਕਰਕੇ ਤਕਰੀਬਨ ਜਿਹੜਾ ਉਹ ਖਤਮ ਹੋ ਚੁੱਕਿਆ। ਤੇ ਦੇਖਦੇ ਆ ਕਿ ਅੱਜ ਕੀ ਅੱਧਿਓਂ ਵੱਧ ਜਿਹੜੀਆਂ ਬੀਐਡ ਦੀਆਂ ਸੀਟਾਂ ਰਹਿੰਦੀਆਂ ਨੇ ਸਰਕਾਰ ਨੇ ਹੁਣ ਕਹਿਤਾ ਖੁੱਲੀਆਂ ਹੀ ਭਰ ਲਓ ਭਾਈ, ਅਸੀਂ ਨਹੀਂ ਕਾਉਂਸਲਿੰਗ ਵਗੈਰਾ ਕਰਨੀ, ਤੁਹਾਨੂੰ ਜਿੱਥੋਂ ਕੋਈ ਬੰਦਾ ਲੱਭਦਾ
ਉਹਨੂੰ ਲਿਆ ਕੇ B.Ed ਕਰਾ ਦਿਓ, ਅਸੀਂ ਸਰਟੀਫਿਕੇਟ ਹੀ ਜਾਰੀ ਕਰ ਦਿਆਂਗੇ। ਸੋ ਹਾਲਾਤ ਜਿਹੜੇ ਨੇ ਪੰਜਾਬ ਦੇ ਐਜੂਕੇਸ਼ਨ ਸੈਕਟਰ ਦੇ ਇੰਨੇ ਮਾੜੇ ਹੈ, ਕਾਲਜਾਂ 'ਚ ਸਾਡੇ ਕੋਲ ਅਧਿਆਪਕ ਨਹੀਂ, ਸਕੂਲਾਂ 'ਚ ਸਾਡੇ ਕੋਲ ਅਧਿਆਪਕ ਨਹੀਂ, ਮੁੱਢਲਾ ਢਾਂਚਾ ਨਹੀਂ। ਤੇ ਆਹ ਦੇਖ ਲਓ B.Ed ਵਾਲੇ ਜਿਹੜੇ ਵਿਦਿਆਰਥੀ ਉਹਨਾਂ ਨੂੰ ਨੌਕਰੀਆਂ ਨਹੀਂ, ਤੇ B.Ed ਕਾਲਜਾਂ ਦੇ ਵਿੱਚ ਆਉਣ ਦੇ ਲਈ ਕੋਈ ਵਿਦਿਆਰਥੀ ਹੁਣ ਤਿਆਰ ਨਹੀਂ ਜੀ। ਪਰ ਦੱਸਦੀ ਹੈ ਜੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਅਟਲ ਬਿਹਾਰੀ ਵਾਜਪਾਈ ਹੋ ਰਹੇ ਜਿਹੜੇ ਬਹੁਤ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਹੋਏ ਨੇ ਅੱਜ ਏਮਸ ਦੇ ਵਿੱਚ, ਤੇ ਪ੍ਰਧਾਨ ਮੰਤਰੀ ਮੋਦੀ ਹੋਰੇ ਵੀ ਉਹਨਾਂ ਦਾ ਹਾਲ ਜਾਣਨ ਦੇ ਵਾਸਤੇ ਪਹੁੰਚੇ ਸੀ। ਵੈਸੇ ਤਾਂ ਉਹ 11 ਜੂਨ ਤੋਂ ਇੱਥੇ ਭਰਤੀ ਸੀ, ਪਰ ਅੱਜ ਹਾਲਤ ਕਾਫੀ ਮਾੜੀ ਦੱਸੀ ਜਾ ਰਹੀ ਹੈ। ਖਬਰਾਂ ਕੁਝ ਮੰਦਭਾਗੀਆਂ ਵੀ ਆ ਰਹੀਆਂ, ਪਰ ਹਲੇ ਇਸ ਦੀ ਪੁਸ਼ਟੀ ਨਹੀਂ ਹੋ ਰਹੀ। ਬਾਦ ਸਾਹਿਬ, ਤੁਹਾਡੇ ਕੋਲ ਕੋਈ ਜਾਣਕਾਰੀ ਹੈ ਜੀ ਇਸ ਨਾਲ ਸੰਬੰਧਿਤ? ਸੁਖਨਾਇਬ ਜੀ, ਬਿਲਕੁਲ ਜਿਹੜੀਆਂ ਅੱਗੇ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਜਿਹੜੀਆਂ ਖਬਰਾਂ ਨੇ, ਪਰ ਅਥੈਂਟਿਕ ਖਬਰ ਤਾਂ ਇਹੀ ਹੈ ਕਿ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੈ। ਦੇਖੋ, ਜੇ ਅਚਾਨਕ ਪ੍ਰਧਾਨ ਮੰਤਰੀ ਸਾਹਿਬ ਵੀ ਉੱਥੇ ਗਏ ਹੈ ਨਾ, ਇਹਦਾ ਮਤਲਬ ਹੈ ਕਿ ਹੋ ਸਕਦਾ, ਦੇਖੋ ਬਜ਼ੁਰਗ ਨੇ ਉਹ ਬਹੁਤ, ਅਟਲ ਬਿਹਾਰੀ ਵਾਜਪਾਈ ਹੋਣੀ ਪਿਛਲੇ ਲੰਬੇ ਸਮੇਂ ਤੋਂ ਬਿਮਾਰ ਨੇ, ਹੁਣ ਕਦੇ ਵੀ ਉਹ ਜਨਤਕ ਤੌਰ ਦੇ ਉੱਤੇ ਲੋਕਾਂ ਦੇ ਸਾਹਮਣੇ ਨਹੀਂ ਆਏ। ਮੈਨੂੰ ਲੱਗਦਾ ਕਿ ਆਪਣੇ ਖਬਰਾਂ ਦਾ ਪ੍ਰੋਗਰਾਮ ਖਤਮ ਕਰਦੇ ਕੋਈ ਨਾ ਕੋਈ ਜਿਹੜੀ ਅਥੈਂਟਿਕ ਨਿਊਜ਼ ਜਿਹੜੀ ਹੈ ਇਸ ਮੁੱਦੇ ਦੇ ਉੱਤੇ ਆ ਸਕਦੀ ਹੈ ਜੀ। ਔਰ ਦੂਸਰੇ ਪਾਸੇ ਅਸੀਂ ਗੱਲ ਕਰ ਲਈਏ ਜੀ ਕਿ ਮੀਂਹ ਬੇਸ਼ੱਕ ਕਈ ਥਾਵਾਂ ਦੇ ਉੱਤੇ ਪੈ ਰਿਹਾ, ਪਰ ਹਰਿਆਣੇ ਦੇ ਵਿੱਚ ਟੈਂਪਰੇਚਰ ਫੇਰ ਵੀ ਵਧਿਆ ਹੋਇਆ, ਪਰ ਇਹ ਟੈਂਪਰੇਚਰ ਸਿਆਸੀ ਹੈ। ਸੁਖਨਾਇਬ ਜੀ, ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਹਰਿਆਣੇ ਦੇ ਵਿੱਚ ਟੈਂਪਰੇਚਰ ਜਿਹੜਾ ਉਹ ਸਿਆਸੀ ਤੌਰ ਦੇ ਉੱਤੇ ਵਧਿਆ ਹੋਇਆ। ਕੱਲ੍ਹ ਨੂੰ ਜਾਟ ਭਾਈਚਾਰੇ ਨੇ ਆਪਣਾ ਰਾਖਵਾਂਕਰਨ ਅੰਦੋਲਨ ਸ਼ੁਰੂ ਕਰਨਾ। ਪਰਸੋਂ ਨੂੰ ਹਰਿਆਣਾ ਵਿਧਾਨ ਸਭਾ ਦਾ ਇਜਲਾਸ ਸ਼ੁਰੂ ਹੋਣਾ। 1 ਸਾਲ ਦੇ ਅੰਦਰ ਹਰਿਆਣੇ ਦੇ ਵਿੱਚ ਕਿਸੇ ਵੀ ਵੇਲੇ ਵਿਧਾਨ ਸਭਾ ਦੀਆਂ ਚੋਣਾਂ ਹੋ ਸਕਦੀਆਂ, ਜਦੋਂ ਮਨੋਹਰ ਲਾਲ ਖੱਟਰ ਦੀ ਸਰਕਾਰ ਨੂੰ ਲੱਗੂ ਕਿ ਭਾਈ ਹੁਣ ਕੰਮ ਠੀਕ ਹੈ, ਹੁਣ ਆਪਾਂ ਵੋਟਾਂ ਪਵਾ ਲਈਏ, ਉਦੋਂ ਕੰਮ ਜਿਹੜਾ ਉਹ ਨਿਬੜ ਸਕਦਾ। ਇਸ ਕਰਕੇ ਆ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੁਣ ਸ਼ੁਰੂ ਹੋਣ ਜਾ ਰਿਹਾ, ਇਹਦੇ ਵਿੱਚ ਹਰਿਆਣੇ ਦੀ ਹਰ ਇੱਕ ਸਿਆਸੀ ਪਾਰਟੀ ਆਪਣੇ ਵੱਲੋਂ ਹਰ ਸੰਭਵ ਯਤਨ ਕਰੇਗੀ ਕਿ ਅਸੀਂ ਲੋਕਾਂ ਦੇ ਮੁੱਦੇ ਚੱਕ ਕੇ ਲੋਕਾਂ ਦੀਆਂ ਅੱਖਾਂ ਦੇ ਤਾਰੇ ਬਣੀਏ। ਹੁਣ ਇੱਕ ਪਾਸੇ ਤਾਂ ਜਾਟ ਜਿਹੜੇ ਨੇ ਉਹ ਹਰਿਆਣੇ ਦੀ ਖੱਟਰ ਸਰਕਾਰ ਦੇ ਲਈ ਸਿਰਦਰਦੀ ਬਣੇ ਆ, ਦੂਸਰੇ ਪਾਸੇ 40 ਜਿਹੜੀਆਂ ਕਰਮਚਾਰੀਆਂ ਦੀਆਂ ਜਥੇਬੰਦੀਆਂ ਨੇ, ਉਹਨਾਂ 40 ਜਥੇਬੰਦੀਆਂ ਨੇ ਐਲਾਨ ਕਰ ਦਿੱਤਾ ਕਿ ਅਸੀਂ ਸਿੱਧੇ ਤੌਰ ਦੇ ਉੱਤੇ ਇਸ ਵੇਲੇ ਹਰਿਆਣੇ ਦੀ ਖੱਟਰ ਸਰਕਾਰ ਦੇ ਵਿਰੋਧ 'ਚ ਅਸੀਂ 20 ਤਰੀਕ ਨੂੰ ਕਹਿੰਦੇ ਵਿਧਾਨ ਸਭਾ ਵੀ ਘਿਰਾਂਗੇ। ਉਹਦੇ ਤੋਂ ਪਹਿਲਾਂ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮਨੋਹਰ ਲਾਲ ਖੱਟਰ ਦੀ ਸਰਕਾਰ ਦਾ ਜਿਹੜਾ ਵਿਰੋਧ ਕਰਾਂਗੇ। ਇੱਕ ਪਾਸੇ ਜਾਟ ਤੇ ਦੂਜੇ ਪਾਸੇ ਸਰਕਾਰੀ ਕਰਮਚਾਰੀ, ਦੋਵਾਂ ਦਾ ਇੱਕੋ ਸਮੇਂ ਸ਼ੁਰੂ ਹੋਇਆ ਵਿਰੋਧ। ਮਨੋਹਰ ਲਾਲ ਖੱਟਰ ਸਾਹਿਬ ਦੀ ਸਰਕਾਰ ਜਿਹੜੀ ਹੈ ਉਹਨੂੰ ਕਿਵੇਂ ਸਹਿਣ ਕਰੇਗੀ, ਇਹ ਆਪਣੇ ਆਪ 'ਚ ਮਹੱਤਵਪੂਰਨ ਗੱਲ ਹੈ। ਦੂਜੇ ਪਾਸੇ ਚਟਾਲੇ, ਉਹ ਜਿਹੜੇ ਵਿਰੋਧੀ ਧਿਰ ਦੇ ਨੇਤਾ ਵੀ ਚਟਾਲਾ ਸਾਹਿਬ, ਉਹ ਕਹਿੰਦੇ ਜੀ ਦੇਖੋ ਅਸੀਂ ਤਾਂ ਸੈਸ਼ਨ ਸ਼ੁਰੂ ਹੁੰਦਿਆਂ ਸਾਰ ਪਹਿਲਾਂ ਹੀ ਮਸਲਾ ਲੈ ਕੇ ਆਉਣਾ ਕਿ ਜਿੰਨੀ ਛੇਤੀ ਹੋ ਸਕਦਾ ਸਤਲੁਜ ਯਮੁਨਾ ਲਿੰਕ ਨਹਿਰ ਦੇ ਮੁੱਦੇ ਤੇ ਚਰਚਾ ਕਰਾਓ, ਅਸੀਂ ਕੰਮ ਰੋਕੂ ਪ੍ਰਸਤਾਵ ਪੇਸ਼ ਕਰਨ ਲੱਗੇ। ਤੇ ਜਿਹੜੀ ਪਾਰਟੀ ਕਹਿੰਦੀ ਉਹਦੇ ਤੇ ਕੰਮ ਰੋਕੂ ਪ੍ਰਸਤਾਵ ਤੇ ਹੱਕ 'ਚ ਵੋਟਾਂ ਨਹੀਂ ਪਾਏਗੀ, ਇਹਦਾ ਮਤਲਬ ਹੈ ਕਿ ਉਹ ਸਿੱਧੇ ਤੌਰ ਦੇ ਉੱਤੇ SYL ਮੁੱਦੇ ਤੇ ਸੋਰਦ ਪਾਰਟੀ ਨੇ। ਸੋ ਵੇਖਦੇ ਆ ਕਿ SYL ਦਾ ਮੁੱਦਾ ਕਿੰਨਾ ਕੁ ਜ਼ਿਆਦਾ ਹਰਿਆਣੇ ਦੇ ਵਿੱਚ ਪ੍ਰਭਾਵਸ਼ਾਲੀ ਰੋਲ ਪਲੇ ਕਰਦਾ ਹੈ। ਪਰ 3 ਸਾਲ ਤੋਂ ਇਸ ਮੁੱਦੇ ਤੇ ਕੋਈ ਬਹੁਤੀ ਚਰਚਾ ਨਹੀਂ ਸੀ। ਜਿੱਦਾਂ ਹੀ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇੜੇ ਆਈਆਂ, ਨਾਲੋਂ ਨਾਲ ਜਿਹੜਾ SYL ਦਾ ਮੁੱਦਾ ਬੇਦੇ ਦੇ ਸੰਦੂਕ ਦੇ ਵਿੱਚੋਂ ਝਾੜੂ ਦੀ ਕੱਢ ਕੇ ਟੇਬਲ ਤੇ ਰੱਖ ਲਿਆ ਗਿਆ। ਜਾਟਾਂ ਦਾ ਅੰਦੋਲਨ ਕਿੱਥੇ ਜਾ ਕੇ ਪਿਛਾਂਹ ਮੁੜਦਾ, ਕਰਮਚਾਰੀ ਕਿੰਨਾ ਕੁ ਸਰਕਾਰ ਨੂੰ ਤੰਗ ਕਰਦੇ ਆ, ਤੇ ਇਸ ਸਾਰੀ ਪ੍ਰਕਿਰਿਆ ਦੇ ਵਿੱਚ ਸਧਾਰਨ ਲੋਕ ਕਿੰਨੇ ਕੁ ਤੰਗ ਹੁੰਦੇ ਆ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਸੁਖਨੈਬ ਦੀ ਨਜ਼ਰਾਂ ਟਿਕੀਆਂ ਰਹਿਣਗੀਆਂ ਜੀ। ਤੇ WhatsApp ਏਸ਼ੀਆਈ ਖੇਡਾਂ ਸ਼ੁਰੂ ਨੇ ਲਗਭਗ, ਔਰ ਭਾਰਤ ਦੀਆਂ ਸੁਭਾਵਨਾਵਾਂ ਕਿਹੋ ਜਿਹੀਆਂ ਲੱਗਦੀਆਂ ਉੱਥੇ? ਸੁਖਨੈਬ ਜੀ ਦੇਖੋ, ਐਤਕੀ ਬਹੁਤ ਵੱਡਾ ਖਿਡਾਰੀ ਦਾ ਜਿਹੜਾ ਹੋ ਗਿਆ। 572 ਖਿਡਾਰੀ ਨੇ ਜਿਹੜੇ 36 ਖੇਡਾਂ ਦੇ ਵਿੱਚ ਸ਼ਿਰਕਤ ਕਰਨਗੇ। 1951 ਤੋਂ ਲੈ ਕੇ ਹੁਣ ਤੱਕ ਸਾਰੀਆਂ ਏਸ਼ੀਆਈ ਖੇਡਾਂ ਦੇ ਵਿੱਚ ਭਾਰਤ ਨੇ ਹਿੱਸਾ ਲਿਆ। 67 ਸਾਲਾਂ ਦੇ ਵਿੱਚ 139 ਗੋਲਡ ਮੈਡਲਾਂ ਸਮੇਤ ਕੁੱਲ 616 ਮੈਡਲ ਜਿਹੜੇ ਉਹ ਭਾਰਤ ਨੇ ਜਿੱਤੇ ਨੇ। ਇਹਦੇ ਵਿੱਚੋਂ 72 ਗੋਲਡ ਮੈਡਲ ਐਥਲੈਟਿਕਸ ਦੇ ਵਿੱਚ ਨੇ, ਯਾਨੀ ਕਿ 58%। ਐਤਕੀ ਕਿਹੜੀ ਖੇਡ ਦੇ ਵਿੱਚੋਂ ਸਾਨੂੰ ਗੋਲਡ ਦੀ ਉਮੀਦ ਹੈ, ਕਿਹੜੀ ਖੇਡ ਦੇ ਵਿੱਚੋਂ ਸਾਨੂੰ ਕੁਝ ਹੋਰ ਮੈਡਲਾਂ ਦੀ ਉਮੀਦ ਹੈ, ਆਪਾਂ ਚਰਚਾ ਥੋੜੀ ਜਿਹੀ ਕਰਦੇ ਹਾਂ। ਕੁਸ਼ਤੀ ਦੇ ਵਿੱਚ ਪਿਛਲੀ ਵਾਰੀ ਦੇ ਵਿੱਚ ਜਦੋਂ ਖੇਡਾਂ ਹੋਈਆਂ ਸੀ, ਭਾਰਤ ਨੇ 1 ਗੋਲਡ ਸਮੇਤ 5 ਮੈਡਲ ਜਿੱਤੇ ਸੀ। ਤੇ ਐਤਕੀ ਪਿਛਲੀ ਵਾਰੀ ਦਾ ਗੋਲਡ ਜੇਤੂ ਯੋਗੇਸ਼ਵਰ ਦੱਤ ਮੈਦਾਨ 'ਚ ਨਹੀਂ, ਪਰ ਸੁਸ਼ੀਲ ਹੈਗਾ, ਦਾਵਾ ਮਜ਼ਬੂਤ ਹੈ। ਤੋਂ ਇਲਾਵਾ ਸੰਦੀਪ ਤੋਮਰ, ਬਜਰੰਗ ਪੂਨੀਆ, ਸਾਕਸ਼ੀ ਮਲਿਕ, ਮੌਸਮ ਖੱਤਰੀ, ਇਹ ਸਾਰੇ ਜਿਹੜੇ ਹੈ ਉਹ ਕਿਤੇ ਨਾ ਕਿਤੇ ਰਮੇਸ਼ ਫੋਗਾਟ ਸਮੇਤ ਮੈਡਲ ਜਿੱਤਣ ਦੇ ਦਾਅਵੇਦਾਰ ਨੇ।
ਚੰਗੀਆਂ ਪ੍ਰਾਪਤੀਆਂ ਕੁਸ਼ਤੀ ਦੇ ਵਿੱਚੋਂ ਹੋਣ ਦੀ ਸੰਭਾਵਨਾ ਹੈ। ਫਿਰ ਤੀਰਅੰਦਾਜ਼ੀ, ਪਿਛਲੀ ਵਾਰੀ ਇੱਕ ਗੋਲਡ ਮੈਡਲ ਸਮੇਤ 4 ਮੈਡਲ ਜਿੱਤੇ ਸੀ, ਇਸ ਵਾਰੀ ਸੁਧਾਰ ਦੀ ਉਮੀਦ ਹੈ ਕਿਉਂਕਿ ਐਤਕੀ ਭਾਵੇਂ ਕੰਪਾਊਂਡ ਦੇ ਵਿੱਚ ਇੰਡੀਵਿਜੂਅਲ ਇਵੈਂਟ ਹਟਾਤਾ ਗਿਆ, ਭਾਰਤ ਨੂੰ ਧੱਕਾ ਲੱਗਾ, ਪਰ ਇਹਦੇ ਬਾਵਜੂਦ ਵੀ ਕੰਪਾਊਂਡ ਦੀ ਜਿਹੜੀ ਟੀਮ ਹੈ ਰਿਕਵਰ ਟੀਮ, ਉਹ ਭਾਰਤ ਦੀ ਬਹੁਤ ਮੰਨੀ ਪ੍ਰਮੰਨੀ ਹੈ। ਅਭਿਸ਼ੇਕ ਵਰਮਾ ਤੇ ਜੋਤੀ ਸਰੇਖਾ ਦੀ ਜੋੜੀ ਗੋਲਡ ਦੀ ਦਾਅਵੇਦਾਰ ਹੈ। ਕਬੱਡੀ ਦੇ ਵਿੱਚ ਹੁਣ ਤੱਕ 9 ਗੋਲਡ ਮੈਡਲ ਲੱਗੇ ਤੇ 9 ਦੇ 9 ਭਾਰਤ ਨੇ ਜਿੱਤੇ ਹੈ। ਐਥਲੈਟਿਕਸ ਦੇ ਵਿੱਚ ਹੁਣ ਤੱਕ ਸਭ ਤੋਂ ਵੱਧ ਮੈਡਲ 233 ਜਿਹੜੇ ਆ ਭਾਰਤ ਨੇ ਏਸ਼ੀਆਈ ਖੇਡਾਂ ਜਿੱਤੇ ਹੈ। 2014 ਦੇ ਵਿੱਚ 2 ਗੋਲਡ ਮੈਡਲ ਸਮੇਤ 13 ਮੈਡਲ ਜਿਹੜੇ ਭਾਰਤ ਨੂੰ ਕੁੱਲ ਮਿਲਾ ਕੇ ਮਿਲੇ ਸੀ। ਐਤਕੀ ਅੰਕੜਾ ਸੁਧਰ ਸਕਦਾ। ਹਾਕੀ ਦੇ ਵਿੱਚ ਭਾਰਤੀ ਟੀਮ 3 ਵਾਰ ਦੀ ਚੈਂਪੀਅਨ ਹੈ। ਐਤਕੀ ਵੀ ਆਪਣੀ ਪਿਛਲੀ ਵਾਰ ਦਾ ਖਿਤਾਬ ਬਚਾਉਣ ਦੇ ਲਈ ਜਦੋਜਹਿਦ ਕਰਦੀ ਨਜ਼ਰ ਆਏਗੀ। ਸ਼ੂਟਿੰਗ ਵਿੱਚ ਭਾਰਤ ਨੇ ਹੁਣ ਤੱਕ 49 ਮੈਡਲ ਜਿੱਤੇ ਹੈ ਤੇ 17 ਸਾਲਾਂ ਦੀ ਮਨੂ ਭਾਕਰ ਜਿਹੜੀ ਹੈ ਉਹਦੇ ਤੋਂ ਗੋਲਡ ਮੈਡਲ ਦੀ ਆਸ ਹੈ। ਇਹਦਾ ਮਤਲਬ ਸੁਖਨੈਬ ਜੀ ਇਹ ਨਹੀਂ ਕਿ ਜੇ ਅਸੀਂ ਦੁਨੀਆ ਖਿਡਾਰੀਆਂ ਦੇ ਨਾਲ ਲੈ ਕੇ ਤਾਂ ਮੈਡਲ ਉਹਨਾਂ ਨੇ ਜਿੱਤਨੇ ਆ। ਮੈਂ ਜ਼ਿਕਰ ਕੀਤਾ ਸੀ ਕਿ 572 ਖਿਡਾਰੀ ਜਿਹੜੇ ਨੇ ਉਹ ਇਸ ਵੇਲੇ ਬਿਲਕੁਲ ਤਿਆਰ ਨੇ ਤੇ 572 ਖਿਡਾਰੀਆਂ ਦੇ ਵਿੱਚੋਂ ਜਿਹੜੇ ਇਹਨਾਂ 20 ਨੂੰ ਛੱਡ ਕੇ ਬਾਕੀ 552 ਉਹਨਾਂ ਦੇ ਉੱਤੇ ਰਿਆਸਤਾਂ ਸਾਨੂੰ ਪੂਰੀਆਂ, ਪਰ ਇਹ ਮੋਟਾ ਜਿਹੜਾ ਐਨਾਲਿਸਿਸ ਕੀਤਾ ਗਿਆ ਜਿੱਥੋਂ ਲੱਗਦਾ ਕਿ ਭਾਰਤ ਮੈਡਲ ਟੈਲੀ ਦੇ ਵਿੱਚ ਥੋੜਾ ਜਿਹਾ ਉੱਪਰ ਨੂੰ ਜਾਏਗਾ ਤੇ ਦੇਖਦੇ ਹਾਂ ਕਿ ਉਹਦੇ ਵਿੱਚ ਆਸਾਂ ਉਮੀਦਾਂ ਜਿਹੜੀਆਂ ਪੂਰੀਆਂ ਹੁੰਦੀਆਂ ਕਿੰਨੀਆਂ ਕਿ ਨਹੀਂ। ਜੀ, ਨਾਈਜੀਰੀਅਨ ਨਾਗਰਿਕ ਦੇ ਸਣੇ ਨਾਈਜੀਰੀਅਨ ਨਾਗਰਿਕ ਹੈ ਜਿਹੜੇ ਉਹ ਪੰਜਾਬ ਸਰਕਾਰ ਦੇ ਵਾਸਤੇ ਸਮੱਸਿਆ ਬਣ ਗਈ ਜੀ। ਸੁਖਨੈਬ ਜੀ, ਵੈਸੇ ਤਾਂ ਜਦੋਂ ਪ੍ਰਵਾਸ ਹੁੰਦਾ ਬਹੁਤ ਸਾਰੇ ਲੋਕ ਕਿਸੇ ਇੱਕ ਖਿੱਤੇ ਦੇ ਵਿੱਚ ਜਾ ਕੇ ਆਰਜੀ ਤੌਰ ਤੇ ਜਾਂ ਪੱਕੇ ਤੌਰ ਤੇ ਰਹਿੰਦੇ ਆ, ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਮਾੜਾ ਹੁੰਦਾ ਤੇ ਸਾਰੀ ਕਮਿਊਨਿਟੀ ਬਦਨਾਮ ਹੋ ਜਾਂਦੀ ਹੈ। ਹੁਣ ਪਿਛਲੇ ਕੁਝ ਸਾਲਾਂ ਦੇ ਵਿੱਚ ਨਾਈਜੀਰੀਆ ਦੇ ਲੋਕਾਂ ਦਾ ਭਾਰਤ ਦੇ ਵਿੱਚ ਸਟੂਡੈਂਟ ਵੀਜ਼ਾ, ਬਿਜ਼ਨਸ ਵੀਜ਼ਾ ਦੇ ਉੱਤੇ ਆਉਣ ਦਾ ਰੁਝਾਨ ਬਹੁਤ ਵਧਿਆ। ਪੰਜਾਬ ਦੇ ਵਿੱਚ ਤਾਂ ਇਹਨਾਂ ਦੀ ਆਮਦ ਉਦੋਂ ਹੀ ਬਹੁਤ ਵੱਧ ਗਈ ਸੀ ਜਦੋਂ ਪ੍ਰਾਈਵੇਟ ਯੂਨੀਵਰਸਿਟੀਆਂ ਜਿਹੜੀਆਂ ਪੰਜਾਬ ਦੇ ਵਿੱਚ ਥਾਂ ਦੇ ਉੱਤੇ ਖੁੱਲ੍ਹਣ ਲੱਗ ਪਈਆਂ। ਤੇ ਹੁਣ ਉਹ ਜਿਹੜੀਆਂ ਯੂਨੀਵਰਸਿਟੀਆਂ ਖੁੱਲ੍ਹੀਆਂ, ਅਗਲਿਆਂ ਨੇ ਵੱਖ-ਵੱਖ ਅਫਰੀਕੀ ਦੇਸ਼ਾਂ ਦੇ ਵਿੱਚ ਜਾ ਕੇ ਖੁੱਲ੍ਹੇ ਸੱਦੇ ਦਿੱਤੇ ਕਿ ਇੰਨੀ ਸਾਡੀ ਐਡਮਿਸ਼ਨ ਫੀਸ ਹੈ, ਇੰਨੀ ਸਾਡੀ ਹੋਸਟਲ ਫੀਸ ਹੈ, ਕੁੱਲ ਮਿਲਾ ਕੇ ਸਾਲ ਦੇ ਰੁਪਈਏ ਇੰਨੇ ਕੁ ਲੱਗਣੇ ਆ, ਜੇ ਚਾਹੋ ਤਾਂ ਭਾਈ ਆ ਕੇ ਪੜ੍ਹ ਲਿਖ ਲਓ। ਉਹਦੇ ਤੋਂ ਬਾਅਦ ਬਹੁਤ ਸਾਰੇ ਨਾਈਜੀਰੀਆ ਦੇ ਲੋਕ ਜਿਹੜੇ ਨੇ ਉਹ ਇੱਥੇ ਪੜ੍ਹਨ ਆਏ, ਆਮ ਹੀ ਨਜ਼ਰ ਆਉਂਦੇ ਆ ਜਲੰਧਰ ਦੇ ਵਿੱਚ, ਖਾਸ ਤੌਰ ਤੇ ਚੰਡੀਗੜ੍ਹ ਦੇ ਵਿੱਚ ਵੀ। ਉਹ ਜਿਹੜੇ ਬੰਦੇ ਪੜ੍ਹਨ ਆਏ ਜਾਂ ਫਿਰ ਬਿਜ਼ਨਸ ਵੀਜ਼ਾ ਦੇ ਉੱਤੇ ਆਏ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਆ ਉਹਨਾਂ ਨੇ ਨਸ਼ਿਆਂ ਦੀ ਸਪਲਾਈ ਸ਼ੁਰੂ ਕਰ ਦਿੱਤੀ, ਤਸਕਰ ਬਣ ਗਏ ਜੀ। ਦਿੱਲੀ ਇਸ ਵੇਲੇ ਟ੍ਰਾਂਜ਼ਿਟ ਪੁਆਇੰਟ ਬਣਿਆ ਹੋਇਆ ਨਸ਼ਿਆਂ ਦਾ, ਕਿਉਂਕਿ ਪੰਜਾਬ ਤੇ ਪਾਕਿਸਤਾਨ ਵਾਲੀ ਸਰਹੱਦ ਵੀ ਥੋੜੀ ਜਿਹੀ ਨਾਜ਼ੁਕ ਹੋ ਗਈ, ਰਾਜਸਥਾਨ ਵਾਲੇ ਪਾਸੇ ਸਮਾਨ ਆ ਜਾਂਦਾ ਸੀ, ਉੱਥੇ ਵੀ ਸਪਲਾਈ ਥੋੜੀ ਜਿਹੀ ਘੱਟ ਗਈ। ਇਸ ਕਰਕੇ ਅਗਲਿਆਂ ਨੇ ਦਿੱਲੀ ਦਾ ਸਹਾਰਾ ਲੈਣਾ ਸ਼ੁਰੂ ਕਰਤਾ। ਥੋੜੇ ਦਿਨ ਪਹਿਲਾਂ ਜਲੰਧਰ ਦੀ ਪੁਲਿਸ ਨੇ ਇੱਕ ਨਸ਼ਾ ਸਪਲਾਈ ਕਰਨ ਆਈ ਨੀਗਰੋ ਔਰਤ ਸ਼ੋਭਾ ਹਰੂਨਾ ਨੂੰ ਹਰਿਆਣੇ ਤੋਂ ਕਾਬੂ ਕੀਤਾ। 2.5 ਕਰੋੜ ਦੀ ਹੈਰੋਇਨ ਬਰਾਮਦ ਹੋਈ। ਉਹ ਕਹਿੰਦੀ ਜਲੰਧਰ ਦੇ ਵਿੱਚ ਆ ਕੇ ਫਲਾਣੇ ਬੰਦੇ ਨੂੰ ਸਪਲਾਈ ਕਰਨੀ ਸੀ। ਇਹਦੇ ਤੋਂ ਇੱਕ ਦਿਨ ਪਹਿਲਾਂ ਜਲੰਧਰ ਪੁਲਿਸ ਨੇ ਨਾਈਜੀਰੀਆ ਦੇ 2 ਸਮਗਲਰ ਕਾਬੂ ਕੀਤੇ ਹੈਰੋਇਨ ਸਮੇਤ। ਇਹਦੇ ਤੋਂ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਪੁਲਿਸ ਨੇ ਵੀ ਹੈਰੋਇਨ ਸਮੇਤ ਇੱਕ ਨਾਈਜੀਰੀਅਨ ਸਮਗਲਰ ਫੜਿਆ ਸੀ। ਹੁਣ ਜਦੋਂ ਦਾ ਪੰਜਾਬ ਤੇ ਰਾਜਸਥਾਨ ਦਾ ਬਾਰਡਰ ਥੋੜਾ ਜਿਹਾ ਸਖਤ ਹੋਇਆ, ਉਦੋਂ ਤੋਂ ਲੈ ਕੇ ਇਹਨਾਂ ਨੇ ਇਹ ਸਾਰਾ ਕੰਮ ਕਰ ਦੇਣਾ ਸ਼ੁਰੂ ਕਰ ਦਿੱਤਾ। ਹੁਣ ਦੇਖੋ, ਪੰਜਾਬ ਅਤੇ ਹਰਿਆਣਾ ਇਹਨਾਂ ਨੂੰ ਬੜੇ ਸੇਫ ਲੱਗਦੇ ਆ ਕਿ ਦਿੱਲੀੋਂ ਸਮਾਨ ਲਿਆਓ, ਹਰਿਆਣੇ 'ਚ ਸਪਲਾਈ ਕਰ ਦਿਓ, ਪੰਜਾਬ 'ਚ ਸਪਲਾਈ ਕਰ ਦਿਓ, 2-4 ਦਿਨ ਰੁਕੋ ਤੇ ਫਿਰ ਵਾਪਸ ਚਲੇ ਜਾਓ। 27 ਮਈ ਨੂੰ ਮੋਹਾਲੀ ਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਮਰੀਮ ਨਾਂ ਦੀ ਇੱਕ ਨਾਈਜੀਰੀਅਨ ਔਰਤ 280 ਗ੍ਰਾਮ ਸਮੈਕ ਸਮੇਤ ਉਹ ਗ੍ਰਿਫਤਾਰ ਕੀਤੀ। ਉਹਦੇ ਤੋਂ ਬਾਅਦ ਹੋਰ ਬਹੁਤ ਲੋਕ ਨੇ ਜਿਹੜੇ ਨਾਈਜੀਰੀਆ ਦੇ ਨਾਲ ਸੰਬੰਧਿਤ ਨੇ, ਭਾਰਤ ਦੇ ਵਿੱਚ ਆ ਕੇ ਕੰਮ ਧੰਦਾ ਜਿਹੜਾ ਨਸ਼ਿਆਂ ਦੀ ਤਸਕਰੀ ਦਾ ਕਰਨ ਲੱਗ ਪਏ। ਪੈਸੇ ਢਿੱਲੇ ਦੀ ਚੰਗੇ ਕਹਿੰਦਾ, ਇੱਕ ਤਾਂ ਕਹਿੰਦਾ ਮੈਨੂੰ ਔਫਰ ਮਿਲਦਾ, ਮੈਂ ਇਸੇ ਤਰੀਕੇ ਨਸ਼ਾ ਖਰੀਦ ਦੇਣਾ ਕਿ ਅਜੇ ਤੱਕ ਬਚੀ ਵੀ ਦੇਣਾ, ਪਰ ਹੁਣ ਕੰਮਕਾਰ ਕਰਨ ਜੋਗਾ ਨਹੀਂ ਰਿਹਾ। 2010 ਦੇ ਵਿੱਚ 45 ਨਾਈਜੀਰੀਅਨ ਨਾਗਰਿਕ ਫੜੇ ਗਏ ਸੀ। 11 ਚ 41, 2012 ਚ 67, 2013 ਚ 96, 14 ਚ 81, 16 ਚ 68 ਤੇ 2017 ਜਿਹੜਾ ਪਿਛਲਾ ਵਰਾ ਲੰਘ ਕੇ ਗਿਆ ਸੁਖਨੈਬ ਜੀ, ਉਹਦੇ ਵਿੱਚ 157 ਨਾਈਜੀਰੀਅਨ ਜਿਹੜੇ ਨੇ ਕੇਵਲ ਤੇ ਕੇਵਲ ਨਸ਼ਾ ਤਸਕਰੀ ਦੇ ਮਾਮਲਿਆਂ ਦੇ ਵਿੱਚ ਹੀ ਕਾਬੂ ਆਏ ਹੈ। 10,000 ਕਰੋੜ ਰੁਪਏ ਦੀ ਹੈਰੋਇਨ ਜਿਹੜੀ ਹੈ ਉਹਨਾਂ ਦੇ ਕੋਲ ਬਰਾਮਦ ਹੋਈ ਹੈ, 10,000 ਕਰੋੜ ਰੁਪਏ ਦੀ। ਸੋ ਵੇਖਦੇ ਹਾਂ ਕਿ ਨਾਈਜੀਰੀਆ ਦੇ ਕੁਝ ਇੱਕ ਵਿਦਿਆਰਥੀ, ਕੁਝ ਇੱਕ ਬਿਜ਼ਨਸ ਵੀਜ਼ਾ ਦੇ ਉੱਤੇ ਆਏ ਹੋਏ ਲੋਕ ਜਦੋਂ ਇਸ ਤਰ੍ਹਾਂ ਦੀਆਂ ਅਸਮਾਜਿਕ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਂਦੇ ਆ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਰੋਕਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਕੰਮ ਆਉਣ ਵਾਲੇ ਸਮੇਂ ਵਿੱਚ ਥੋੜਾ ਜਿਹਾ ਹੋਰ ਖਰਾਬ ਵੀ ਹੋ ਸਕਦਾ ਹੈ ਜੀ। ਬਾਰ ਸਾਹਿਬ, ਇੱਕ ਛੋਟੀ ਜਿਹੀ ਬ੍ਰੇਕ ਲੈ ਲਈਏ ਜੀ, ਫਿਰ ਆਪਾਂ ਅਗਲੀ ਗੱਲ ਜਾਰੀ ਰੱਖਦੇ ਹਾਂ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਗੱਲ ਕਰਦੇ ਹਾਂ ਜੀ ਅਸੀਂ ਖਬਰਾਂ ਸਾਰਾਂ ਦੀ,
ਤੇ ਸੱਜਣ ਕੁਮਾਰ ਦੇ ਮਾਮਲੇ ਦੀ ਹੁਣ ਰੋਜ਼ਾਨਾ ਸੁਣਵਾਈ ਹੋਇਆ ਕਰੂ। ਕਹਿੰਦੇ 10:30 ਵਜੇ ਆ ਜਾ ਕਰੋ ਤੇ 11:15 ਸ਼ੁਰੂ ਕਰ ਦਿਆ ਕਰਾਂਗੇ। WhatsApp ਕਸੂਤਾ ਜਿਹਾ ਕੰਮ ਹੋਊਗਾ ਫਿਰ ਕਿ ਜਾਂ ਕੋਈ ਇਨਸਾਫ ਮਿਲ ਜਾਣਾ? ਜੀ ਮੈਨੂੰ ਲੱਗਦਾ ਕਿ ਹੁਣ ਦੂਸਰੇ ਤਰੀਕੇ ਕੰਮ ਚੱਲਣਾ। ਦੇਖੋ ਪਹਿਲਾਂ ਮੈਂ ਇਸ ਗੱਲ ਨਾਲ ਜੋੜ ਰਿਹਾ ਜੀ 2 ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਗ੍ਰਹਿ ਮੰਤਰੀ ਸਾਹਿਬ ਨੂੰ ਮਿਲਣ ਗਿਆ ਸੀ ਰਾਜਨਾਥ ਸਿੰਘ ਹੋਰਾਂ ਨੂੰ। ਉਹਨਾਂ ਨੇ ਬੇਨਤੀ ਕੀਤੀ ਸੀ ਕਿ ਇੱਕ ਵਿਸ਼ੇਸ਼ ਜੱਜ ਬਿਠਾ ਦਿਓ, ਵਿਸ਼ੇਸ਼ ਅਦਾਲਤ ਲਵਾ ਦਿਓ। 1984 ਦੇ ਸਿੱਖ ਕਤਲੇਆਮ ਦੇ ਨਾਲ ਸੰਬੰਧਿਤ ਜਿੰਨੇ ਮਾਮਲੇ ਉੱਪਰਲੀਆਂ ਹੇਠਲੀਆਂ ਅਦਾਲਤਾਂ ਚੱਲਦੇ ਆ ਇਸੇ ਜੱਜ ਸਾਹਿਬ ਨੂੰ ਦੇ ਦਿਓ, 6 ਮਹੀਨੇ ਦਾ ਸਮਾਂ ਦੇ ਦਿਓ ਤੇ 6 ਮਹੀਨਿਆਂ ਦੇ ਵਿੱਚ ਨਿਬੇੜਾ ਕਰ ਦੇਣ। ਫਿਰ ਗੱਲ ਕਹਿੰਦੇ ਬਣਦੀਆਂ ਨਹੀਂ ਤਾਂ ਇਨਸਾਫ ਹੋਊਗਾ। ਪਰ ਇਸ ਮਾਮਲੇ ਦਾ ਅਕਾਲੀ ਦਲ ਦੇ ਇਸ ਮੰਗ ਪੱਤਰ ਦੇ ਨਾਲ ਕੋਈ ਸੰਬੰਧ ਨਹੀਂ। ਅਕਾਲੀ ਦਲ ਦਾ ਮੰਗ ਪੱਤਰ ਤਾਂ ਜੀ ਰਾਜਨਾਥ ਸਿੰਘ ਹੋਰਾਂ ਦੇ ਘਰੇ ਸਾਈਟ ਪਿਆ, ਉਧਰਲੇ ਪਾਸੇ ਤੇ ਕਾਰਵਾਈ ਨਹੀਂ ਹੋਈ ਜੀ। ਪਰ ਦੂਸਰੇ ਪਾਸੇ ਦਿੱਲੀ ਹਾਈ ਕੋਰਟ ਦੇ ਵਿੱਚ 1984 ਦੇ ਸਿੱਖ ਕਤਲੇਆਮ ਨਾਲ ਸੰਬੰਧਿਤ ਇੱਕ ਮਾਮਲਾ ਸੀ। ਪੀੜਤਾਂ ਦੀ ਅਪੀਲ ਦਾ ਨੋਟਿਸ ਲਿਆ ਗਿਆ। ਉਧਰ ਸੱਜਣ ਕੁਮਾਰ ਨੇ ਕਹਿਤਾ ਸੀ ਕਿ ਮੈਂ ਭਾਈ ਦੋਸ਼ ਮੁਕਤ ਕਰਾਰ ਦਿਓ ਮੈਨੂੰ, ਮੈਂ ਬਿਲਕੁਲ ਠੀਕ ਹਾਂ, ਇੰਨੇ ਸਾਲ ਹੋ ਗਿਆ ਤੁਹਾਡੇ ਕੋਲ ਆਉਂਦਿਆਂ ਜਾਂਦਿਆਂ, ਕੋਈ ਏਦਾਂ ਦੀ ਗੱਲ ਨਹੀਂ, ਕਿਸੇ ਤਰੀਕੇ ਦਾ ਕੋਈ ਮਸਲਾ ਨਹੀਂ। ਤੇ ਜਦੋਂ ਉਹਨਾਂ ਨੇ ਕਿਹਾ ਕਿ ਭਾਈ ਮੈਂ ਤਾਂ ਦੋਸ਼ ਮੁਕਤ ਕਰਾਰ ਹੋਣਾ ਚਾਹੁੰਦਾ, ਤੇ ਦੂਸਰੇ ਪਾਸੇ ਦੇ ਵਕੀਲਾਂ ਨੇ ਕਈ ਤਰ੍ਹਾਂ ਦੀਆਂ ਦਲੀਲਾਂ ਰੱਖੀਆਂ। ਹਾਈ ਕੋਰਟ ਦੇ ਵਿੱਚ ਸੱਜਣ ਕੁਮਾਰ ਸਾਹਿਬ ਦਾ ਵਕੀਲ ਕਹਿੰਦਾ ਜੀ ਦੁਪਹਿਰੋਂ ਬਾਅਦ ਕਰੋ ਸੁਣਵਾਈ ਤਾਂ ਚੰਗਾ, ਸਾਨੂੰ ਕੋਈ ਜ਼ਰੂਰੀ ਕੰਮ ਜਰਜੀ ਮਾਈਏ ਤੇ ਕਈ ਕੁਝ ਕੀਤਾ। ਤੇ ਜੱਜ ਸਾਹਿਬ ਉੱਥੇ ਕਹਿੰਦੇ ਦੇਖੋ ਇਹ ਗੱਲ ਸੰਭਵ ਨਹੀਂ, ਅਸੀਂ ਤੁਹਾਡੀ ਇਹ ਗੱਲ ਨਹੀਂ ਮੰਨ ਸਕਦੇ ਕਿਉਂਕਿ ਅਦਾਲਤ ਦਾ ਟਾਈਮ ਤੁਸੀਂ ਦੇਖਣਾ, ਅਦਾਲਤ ਨੇ ਤੁਹਾਡਾ ਟਾਈਮ ਨਹੀਂ ਦੇਖਣਾ। ਨਾਲ ਦੀ ਨਾਲ ਉਹਨਾਂ ਨੇ ਵੀ ਕਹਿਤਾ, ਉਹ ਕਹਿੰਦੇ ਵੀ ਦੇਖੋ ਦਿੱਲੀ ਹਾਈ ਕੋਰਟ ਦੇ ਵਿੱਚ ਹੀ ਜਗਦੀਸ਼ ਟਾਈਟਲ ਦਾ ਪਾਸਪੋਰਟ ਜਿਹੜਾ ਉਹ ਜ਼ਬਤ ਕਰਨ ਦਾ ਹੁਕਮ ਦਿੱਤਾ ਗਿਆ ਸੀ ਤੇ ਟਾਈਟਲ ਸਾਹਿਬ ਕਹਿੰਦੇ ਸੀ ਏਦਾਂ ਨਾ ਕਰੋ, ਮੇਰਾ ਪਾਸਪੋਰਟ ਬਿਲਕੁਲ ਜ਼ਬਤ ਨਾ ਕਰੋ। ਮੈਂ ਕਿਹਾ ਤੁਹਾਡੇ ਕੋਲ ਹੀ ਮੈਂ ਕਿਹੜਾ ਕਿਤੇ ਚੱਲੇ। ਤੇ ਹੁਣ ਦੇਖਦੇ ਹਾਂ ਇਸ ਸਾਰੀ ਪ੍ਰਕਿਰਿਆ ਦੇ ਵਿੱਚ ਕੇਂਦਰ ਸਰਕਾਰ ਤੋਂ ਜਵਾਬ ਤਾਂ ਮੰਗ ਲਿਆ ਹਾਈ ਕੋਰਟ ਨੇ ਕਿ ਭਾਈ ਤੁਸੀਂ ਦੱਸੋ ਕਿਸ ਬੰਦੇ ਦਾ ਪਾਸਪੋਰਟ ਰੱਖਣਾ ਚਾਹੀਦਾ, ਕਿਸ ਬੰਦੇ ਨੂੰ ਪਾਸਪੋਰਟ ਦੇ ਦੇਣਾ ਚਾਹੀਦਾ। ਪਰ ਇੰਨੀ ਗੱਲ ਜ਼ਰੂਰ ਹੈ ਕਿ ਸੱਜਣ ਕੁਮਾਰ ਜਿਹੜਾ ਹੈਗਾ ਉਹਦਾ ਕੇਸ ਜੁੜ ਗਿਆ ਉਲਝ ਜਾਣਾ। ਉਹ ਇਸ ਕਰਕੇ ਉਲਝ ਜਾਣਾ ਕਿਉਂਕਿ ਉਸ ਬੰਦੇ ਨੇ 2013 ਦੇ ਵਿੱਚ ਇੱਕ ਅਪੀਲ ਕੀਤੀ ਸੀ ਰਾਹਤ ਦੀ। ਉਸ ਅਪੀਲ ਤੋਂ ਪਹਿਲਾਂ ਉਹਦੀ ਇੱਕ ਆਡੀਓ ਜਿਹੜੀ ਜਾਰੀ ਹੋ ਗਈ ਜਿਹਦੇ ਵਿੱਚ ਉਹ ਕਿਤੇ ਨਾ ਕਿਤੇ 1984 ਦੇ ਸਿੱਖ ਕਤਲੇਆਮ ਦੇ ਵਿੱਚ ਆਪਣੀ ਭੂਮਿਕਾ ਨੂੰ ਜਿਹੜਾ ਸਵੀਕਾਰ ਕਰਦਾ ਨਜ਼ਰ ਆਉਂਦਾ ਹੈ। ਤੇ ਜੇ ਸੱਚੀ ਮੁੱਚੀ ਰੋਜ਼ ਜਿਵੇਂ ਅਦਾਲਤ ਨੇ ਕਹਿਤਾ ਕਿ ਸੁਣਵਾਈ ਹੋਊਗੀ ਸਾਡੇ ਸਮੇਂ ਦੇ ਹਿਸਾਬ ਨਾਲ ਤੁਹਾਨੂੰ ਉਸੇ ਵੇਲੇ ਆਉਣਾ ਪਊ, ਅਸੀਂ ਬੜੀ ਛੇਤੀ ਇਸ ਮਸਲੇ ਨੂੰ ਨਿਪਟੇ ਚੜ੍ਹ ਦੇਣਾ। ਇਹ ਆਪਣੇ ਆਪ ਦੇ ਵਿੱਚ ਇੱਕ ਮਹੱਤਵਪੂਰਨ ਮਸਲਾ ਕਿ ਜਦੋਂ ਅਦਾਲਤਾਂ ਨੇ ਕਹਿਤਾ ਕਿ ਭਾਈ ਸੁਣਵਾਈਆਂ ਰੋਜ਼ ਹੋਣਗੀਆਂ, ਇਹਦਾ ਮਤਲਬ ਹੈ ਕਿ 2-4 ਮਹੀਨੇ ਦੇ ਵਿੱਚ ਕੰਮ ਨਿਬੜ ਜਾਣਾ। ਤੇ ਜੇ 2-4 ਮਹੀਨੇ ਦੇ ਵਿੱਚ ਕੰਮ ਨਿਬੜ ਗਿਆ ਤੇ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਕੰਨ ਹੋ ਜਾਣਗੇ ਕਿ ਭਾਈ ਜੇ ਭਵਿੱਖ ਦੇ ਵਿੱਚ ਅਸੀਂ ਏਦਾਂ ਦਾ ਕੰਮ ਕਰਕੇ ਕੀਤਾ ਤਾਂ ਅਦਾਲਤਾਂ ਹੁਣ ਬਹੁਤ ਲੰਮੇ ਹੱਥੀ ਲੈਂਦੀਆਂ ਜੀ। ਔਰ WhatsApp ਆਸ਼ੂਤੋਸ਼ ਹੋਰਾਂ ਨੇ ਅਸਤੀਫਾ ਦੇਤਾ, ਉਧਰੋਂ ਤਵੀਤ ਕਰਤਾ ਉਹਨਾਂ ਦਾ ਆਪਣੇ ਕੇਜਰੀਵਾਲ ਨੇ, ਕਹਿੰਦੇ ਲੈ ਭਾਈ ਤੇਰਾ ਪੱਕਾ ਟੂਣਾ ਇਸ ਜਨਮ ਚ ਤੇਰਾ ਅਸਤੀਫਾ ਕਬੂਲ ਨਹੀਂ ਹੋ ਸਕਦਾ। ਤੇ ਫਿਰ ਗਾਹਾਂ ਇੱਕ ਹੋਰ ਤਵੀਤ ਹੈ ਜਿਹੜਾ ਉਹ ਦੇਤਾ ਕੁਮਾਰ ਵਿਸ਼ਵਾਸ ਨੇ। ਕੀ ਕਹਾਣੀ ਅਸਲ ਚ? ਸੁਖਨਾਬ ਜੀ ਦੇਖੋ ਅਰਵਿੰਦ ਕੇਜਰੀਵਾਲ ਸਾਹਿਬ ਦੇ ਨਾਲ ਹੁਣ ਬਹੁਤ ਘੱਟ ਲੋਕ ਉਹ ਰਹਿ ਗਏ ਆ ਜਿਹੜੇ ਸ਼ੁਰੂ ਤੋਂ ਪਾਰਟੀ ਦੇ ਨਾਲ ਤੁਰੇ ਸੀ। ਪਾਰਟੀ ਦੇ ਗਠਨ ਵੇਲੇ ਤੋਂ ਇੱਕ ਇੱਕ ਕਰਕੇ ਬੰਦੇ ਕਿਰੀ ਜਾਂਦੇ ਆ। ਸ਼ਾਂਤੀ ਭੂਸ਼ਣ ਤੇ ਪ੍ਰਸ਼ਾਂਤ ਭੂਸ਼ਣ ਦਾ ਬਹੁਤ ਵੱਡਾ ਯੋਗਦਾਨ ਸੀ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ ਖੜੇ ਕਰਨ ਚ। ਉਹ ਬੰਦੇ ਸੱਜੇ ਖੱਬੇ ਗਏ। ਯੋਗੇਂਦਰ ਯਾਦਵ ਨੂੰ ਆਮ ਆਦਮੀ ਪਾਰਟੀ ਦਾ ਬ੍ਰੇਨ ਮੰਨਿਆ ਜਾਂਦਾ, ਕੋਈ ਵੀ ਬੰਦਾ ਸੱਜੇ ਖੱਬੇ। ਡਾਕਟਰ ਗਾਂਧੀ ਹੋਰ 20 ਬੰਦੇ ਨੇ ਜਿਨ੍ਹਾਂ ਦੇ ਨਾਮ ਲਏ ਜਾ ਸਕਦੇ ਜਿਹੜੇ ਇੱਕ ਇੱਕ ਕਰਕੇ ਅਰਵਿੰਦ ਕੇਜਰੀਵਾਲ ਨੂੰ ਜਾਂ ਛੱਡ ਗਏ ਜਾਂ ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਛੱਡ ਦਿੱਤਾ। ਆਪਾਂ ਜਿਹੜੇ ਮਰਜ਼ੀ ਸ਼ਬਦਾਂ ਦਾ ਪ੍ਰਯੋਗ ਕਰ ਲੈਂਦੇ ਹਾਂ। ਕੁਮਾਰ ਵਿਸ਼ਵਾਸ ਲੋਕਾਂ ਨੂੰ ਖਿੱਚਣ ਵਾਲਾ ਲੀਡਰ ਸੀ। ਕੁਮਾਰ ਵਿਸ਼ਵਾਸ ਜਿਹੜਾ ਹੈ ਉਸ ਬੰਦੇ ਨੂੰ ਵੀ ਪਾਰਟੀ ਦੇ ਵਿੱਚੋਂ ਕੱਢ ਕੇ ਬਾਹਰ ਮਾਰਿਆ ਗਿਆ ਕਿਉਂਕਿ ਬਾਹਰ ਹੀ ਹੈ, ਕੋਈ ਕਹੇ ਨਾ ਕਹੇ। ਉਹ ਬੰਦਾ ਕਹਿੰਦਾ ਉਸ ਨੂੰ ਰਾਜ ਸਭਾ ਦਾ ਮੈਂਬਰ ਬਣਾਓ, ਪਰ ਜਿਹੜੇ ਜੇ ਉਹਨੂੰ ਨਹੀਂ ਸੀ ਬਣਾਉਣਾ ਤਾਂ ਪਾਰਟੀ ਦਾ ਕੋਈ ਵਫਾਦਾਰ ਬੰਦਾ ਬਣਾਇਆ ਜਾਂਦਾ। ਜਿਹੜੇ ਬਣਾਏ ਗਏ ਉਹ ਵੀ ਕਿਹੜੇ ਚੱਜਦੇ ਬਣਾਏ ਆ। ਹੁਣ ਕੁਮਾਰ ਵਿਸ਼ਵਾਸ ਦੇ ਖੂੰਜੇ ਲੱਗਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਪੋਕਸ ਪਰਸਨ ਆਸ਼ੂਤੋਸ਼ ਜਿਹੜੇ ਹੈ ਉਹਨਾਂ ਨੇ ਅੱਜ ਪਾਰਟੀ ਤੋਂ ਅਸਤੀਫਾ ਦਿੱਤਾ ਤੇ ਟਵੀਟ ਕਰਕੇ ਇਸ ਗੱਲ ਦੀ ਜਾਣਕਾਰੀ ਦੇ ਦਿੱਤੀ। ਉਹ ਕਹਿੰਦੇ ਜੀ ਦੇਖੋ ਹਰ ਯਾਤਰਾ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਉਹਦਾ ਇੱਕ ਅੰਤ ਜ਼ਰੂਰ ਹੁੰਦਾ ਤੇ ਮੈਂ ਕਹਿੰਦੇ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੇ ਨਾਲ ਮੇਰੀ ਬਿਹਤਰੀਨ ਤੇ ਕ੍ਰਾਂਤੀਕਾਰੀ ਜਿਹੜੀ ਯਾਤਰਾ ਸੀ ਅੱਜ ਉਹਦਾ ਵੀ ਅੰਤ ਹੋ ਗਿਆ। ਮੈਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦਾ ਤੇ ਪਾਰਟੀ ਨੂੰ ਮੈਂ ਬੇਨਤੀ ਕਰਦਾ ਕਿ ਮੇਰਾ ਅਸਤੀਫਾ ਸਵੀਕਾਰ ਜ਼ਰੂਰ ਕਰੋ, ਇਹਦਾ ਨਾ ਕਰਿਓ ਕਿ ਅਸਤੀਫਾ ਜਿਹੜਾ ਸਵੀਕਾਰ ਨਾ ਕਰੋ। ਜਦੋਂ ਆਸ਼ੂਤੋਸ਼ ਨੇ ਬਿਆਨ ਦਿੱਤਾ, ਟਵੀਟ ਵੀ ਕਰ ਦਿੱਤਾ
ਉਹਦੇ ਤੋਂ ਬਾਅਦ ਫਿਰ ਭਾਰਤ ਭਰ ਦੇ ਵਿੱਚ ਰੌਲਾ ਪੈ ਗਿਆ। ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਸਮਰਥਕ ਤੇ ਵਿਰੋਧੀ ਜਿਹੜੇ ਨੇ ਆਪੋ ਆਪਣੇ ਹਿਸਾਬ ਦੇ ਨਾਲ ਸਾਰੀਆਂ ਗੱਲਾਂ ਬਾਤਾਂ ਲੈਣ ਲੱਗ ਪਿਆ ਕਿ ਭਾਈ ਇਹਦੇ ਪਿੱਛੇ ਕਾਰਨ ਕੀ ਹੈ, ਇਹਦਾ ਆਉਣ ਵਾਲੀ ਲੋਕ ਸਭਾ ਚੋਣ ਤੇ ਕੀ ਪ੍ਰਭਾਵ ਪਏਗਾ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੇ ਕੀ ਪ੍ਰਭਾਵ ਪਏਗਾ। ਤੇ ਉਹਦੇ ਤੋਂ ਬਾਅਦ ਕੇਜਰੀਵਾਲ ਸਾਹਿਬ ਦਾ ਟਵੀਟ ਆ ਗਿਆ, ਉਹ ਕਹਿੰਦੇ ਨਹੀਂ ਅਸੀਂ ਤੁਹਾਡਾ ਅਸਤੀਫਾ ਕਿੱਦਾਂ ਸਵੀਕਾਰ ਕਰ ਲਈਏ, ਕਹਿੰਦੇ ਮੈਂ ਇਸ ਟਾਈਮ ਨਹੀਂ ਕਰ ਸਕਦਾ, ਅਸੀਂ ਤੁਹਾਨੂੰ ਕਹਿੰਦੇ ਬਹੁਤ ਪਿਆਰ ਕਰਦੇ ਹਾਂ, ਇਸ ਕਰਕੇ ਤੁਸੀਂ ਸਾਡੇ ਪਿਆਰ ਦਾ ਹੁਣ ਇਸ ਤਰੀਕੇ ਮਜ਼ਾਕ ਨਾ ਉਡਾਓ ਤੇ ਆਪਾਂ ਸਾਰੇ ਰਲ ਮਿਲ ਕੇ ਅੱਗੇ ਨੂੰ ਤੁਰੀਏ। ਕੁਮਾਰ ਵਿਸ਼ਵਾਸ ਹੋਰੀ ਕਹਿੰਦੇ, ਉਹ ਕਹਿੰਦੇ ਵੀ ਦੇਖੋ ਇਤਿਹਾਸ ਜਿਹੜਾ ਸ਼ਿਸ਼ੂਪਾਲ ਦੀਆਂ ਗਾਲੀਆਂ ਗਿਣ ਰਿਹਾ ਇਹ ਆਪਣੇ ਆਪ ਦੇ ਵਿੱਚ ਬੜਾ ਤਿੱਖਾ ਜਿਹਾ ਨੁਕਤਾ ਹੈ। ਹੁਣ ਆਸ਼ੂਤੋਸ਼ ਹੋਰਾਂ ਨੇ ਵੀ ਕਹਿਤਾ, ਕਹਿੰਦੇ ਮੈਨੂੰ ਪਾਰਟੀ ਤੋਂ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ, ਵਿਅਕਤੀਗਤ ਕੁਝ ਮੇਰੇ ਨਿੱਜੀ ਕਾਰਨ ਨੇ, ਇਸ ਕਰਕੇ ਮੈਂ ਪਾਰਟੀ ਛੱਡਦਾ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਪਾਰਟੀ ਦੇ ਅੰਦਰ ਬਾਹਰ ਜਿਨ੍ਹਾਂ ਲੋਕਾਂ ਨੇ ਵੀ ਮੇਰਾ ਸਮਰਥਨ ਕੀਤਾ। ਤੇ ਨਾਲ ਦੀ ਨਾਲ ਉਹ ਕਹਿੰਦੇ ਕਿ ਮੈਂ ਆਪਣੇ ਦੋਸਤਾਂ ਨੂੰ ਵੀ ਕਹਿਣਾ ਪਾਰਟੀ ਦਿਆਂ ਨੂੰ ਕਿ ਮੇਰੇ ਪਰਸਨਲ ਮੈਟਰ ਦਾ ਸਨਮਾਨ ਕਰਿਓ, ਮੇਰੀ ਨਿੱਜੀ ਜ਼ਿੰਦਗੀ ਦਾ ਸਨਮਾਨ ਕਰਿਓ, ਮੈਂ ਹੁਣ ਹੋਰ ਕੋਈ ਬਿਆਨ ਨਹੀਂ ਦੇਣਾ। ਦੇਖੋ ਕਿਸੇ ਵੇਲੇ ਬੜੇ ਪ੍ਰਸਿੱਧ ਪੱਤਰਕਾਰ ਸੀ ਆਸ਼ੂਤੋਸ਼ ਹੋਰੀ, ਰਾਜਨੇਤਾ ਬਣ ਗਏ। 2014 ਦੇ ਵਿੱਚ ਚਾਂਦਨੀ ਚੌਕ ਹਲਕੇ ਤੋਂ ਆਮ ਆਦਮੀ ਪਾਰਟੀ ਦੀ ਟਿਕਟ ਤੇ ਚੋਣ ਲੜੀ ਪਰ ਬੀਜੇਪੀ ਦੇ ਡਾਕਟਰ ਹਰਸ਼ਵਰਧਨ ਤੋਂ ਹਾਰ ਗਏ। ਤੇ ਹੁਣ ਜਦੋਂ ਸਿਆਸੀ ਤੌਰ ਦੇ ਉੱਤੇ ਮੰਚ ਤੋਂ ਲਾਂਭੇ ਹੋਣ ਜਾ ਰਹੇ ਆ ਤੇ ਬਹੁਤ ਸਾਰੇ ਸਵਾਲ ਜਿਹੜੇ ਉਹ ਖੜੇ ਹੋ ਗਏ ਕਿ ਆਖਿਰਕਾਰ ਆਮ ਆਦਮੀ ਪਾਰਟੀ ਦੇ ਅੰਦਰ ਜੀ ਸੋ ਲੱਗਦਾ ਜੀ ਆਮ ਆਦਮੀ ਪਾਰਟੀ ਦਾ ਜਦੋਂ ਵੀ ਜ਼ਿਕਰ ਆਉਂਦਾ ਕੁਛ ਨਾ ਕੁਛ ਅੜਿੱਕਾ ਕਿਤੇ ਨਾ ਕਿਤੇ ਲੱਗ ਹੀ ਜਾਂਦਾ। ਸੋ ਅੜਿੱਕੇ ਦੂਰ ਕਰਨ ਦਾ ਯਤਨ ਵੀ ਅਸੀਂ ਕਰਦੇ ਰਹਿੰਦੇ ਹਾਂ। ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਕੁਛ ਇਹਨਾਂ ਦਿਨਾਂ 'ਚ ਹੋ ਰਿਹਾ ਉਸ ਦੀ ਗੱਲ ਤੁਸੀਂ ਜਾਣਦੇ ਹੀ ਹੋ। ਇੱਕ ਪਾਸੇ ਪਾਰਟੀ ਤੋਂ ਹਟ ਰਹੇ ਨੇ ਕੁਝ ਲੋਕ, ਇੱਕ ਪਾਸੇ ਪਾਰਟੀ ਦੇ ਨਾਲ ਤੁਰਨ ਵਾਲੇ ਨੇ। ਅਸੀਂ ਅੱਜ ਦੇ ਸ਼ੋਅ 'ਚ ਹੀ ਗੱਲ ਕਰਕੇ ਹਟੇ ਹਾਂ ਕਿ ਭਗਵੰਤ ਮਾਨ ਹੋ ਰਹੇ ਆ ਜਿਹੜੇ ਉਹਨਾਂ ਦੇ ਤੇਵਰ ਥੋੜੇ ਜਿਹੇ ਬਦਲੇ ਹੋਏ ਨਜ਼ਰ ਆਉਂਦੇ ਆ। ਅਸੀਂ ਇਹ ਵੀ ਗੱਲ ਕੀਤੀ ਹੈ ਕਿ ਹੁਣ ਹਰਪਾਲ ਚੀਮਾ ਹੋ ਰਿਹਾ ਜਿਹੜੇ ਉਹ ਵੀ ਥੋੜੀ ਜਿਹੀ ਨਿਮਰਤਾ ਦਿਖਾ ਰਹੇ ਆ, ਪਰ ਜੋ ਕੁਝ ਇਸ ਪਾਰਟੀ ਦਾ ਰੌਲਾ ਰੱਪਾ ਲਗਾਤਾਰ ਚੱਲੀ ਜਾਂਦਾ ਉਹਦੇ ਬਾਰੇ ਅਸੀਂ ਸੋਚਦੇ ਇਹੀ ਹਾਂ ਕਿ ਸ਼ਾਇਦ ਗਲਤ ਹੋ ਰਿਹਾ, ਪਰ ਠੀਕ ਕੀ ਹੋ ਸਕਦਾ ਇਹ ਜਾਣਨ ਦੇ ਵਾਸਤੇ ਬਾਠ ਸਾਹਿਬ ਹੋਰਾਂ ਦੇ ਨਾਲ ਆਪਾਂ ਜੁੜੇ ਹੋਏ ਹਾਂ। ਸੋ ਬਾਠ ਸਾਹਿਬ ਜੋ ਇਹ ਤਰੀਕੇ ਨੇ ਕਿਵੇਂ ਹੱਲ ਹੋਣ ਫਿਰ? ਜੀ ਬਾਠ ਸਾਹਿਬ ਜੀ ਆਪਾਂ ਗੱਲ ਆਸ਼ੂਤੋਸ਼ ਜੀ ਇਹੀ ਕਰ ਰਹੇ ਹਾਂ ਜੀ। ਆਸ਼ੂਤੋਸ਼ ਹੋਰਾਂ ਦੀ ਆਪਾਂ ਗੱਲ ਕਰਦੇ ਸੀ। ਦੇਖੋ ਅਸਤੀਫਾ ਮੈਨੂੰ ਲੱਗਦਾ ਕਿ ਆਸ਼ੂਤੋਸ਼ ਹੋਰਾਂ ਨੇ ਵਾਪਸ ਨਹੀਂ ਲੈਣਾ, ਪਰ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਝਟਕਾ ਹੋਣਾ ਉਸ ਵੇਲੇ ਜਦੋਂ ਆਮ ਆਦਮੀ ਪਾਰਟੀ ਪੰਜਾਬ 'ਚ ਵੀ ਦੋ ਫਾੜਾ, ਆਮ ਆਦਮੀ ਪਾਰਟੀ ਨੂੰ ਵੱਖ-ਵੱਖ ਥਾਵਾਂ ਦੇ ਉੱਤੇ ਕੋਈ ਬਹੁਤਾ ਜ਼ਿਆਦਾ ਰਿਸਪਾਂਸ ਨਹੀਂ ਮਿਲ ਰਿਹਾ ਤੇ ਜਿਸ ਤਰੀਕੇ ਅਰਵਿੰਦ ਕੇਜਰੀਵਾਲ ਹੋਰਾਂ ਨੇ ਐਲਾਨ ਕੀਤਾ ਕਿ ਅਸੀਂ ਹਰਿਆਣਾ ਦੀਆਂ ਸਾਰੀਆਂ ਸੀਟਾਂ ਤੇ ਡੰਡੇ ਖੜੇ ਕਰਨੇ ਆ, ਖਾਤਾ ਉੱਥੋਂ ਵੀ ਖੁੱਲ੍ਹਦਾ ਪ੍ਰਤੀਤ ਨਹੀਂ ਹੋ ਰਿਹਾ। ਸੋ ਜਿਸ ਤਰ੍ਹਾਂ ਦੀਆਂ ਲੜਾਈਆਂ ਆਸ਼ੂਤੋਸ਼ ਹੋਰਾਂ ਨੇ ਮੋਢੇ ਨਾਲ ਮੋਢਾ ਲਾ ਕੇ ਕੇਜਰੀਵਾਲ ਸਾਹਿਬ ਦੇ ਨਾਲ ਰਲ ਕੇ ਲੜਨੀਆਂ ਸੀ, ਉਹ ਮੋਢਾ ਹੁਣ ਕੌਣ ਲਾਏਗਾ, ਇਹ ਬਹੁਤ ਵੱਡਾ ਸਵਾਲ ਹੈ। ਵੇਖਦੇ ਹਾਂ ਕਿ ਅਰਵਿੰਦ ਕੇਜਰੀਵਾਲ ਸਾਹਿਬ ਇਸ ਨਵੇਂ ਸਿਆਸੀ ਸੰਕਟ ਨੂੰ ਹੱਲ ਕਰਨ ਦੇ ਵਿੱਚ ਕਾਮਯਾਬ ਕਿਵੇਂ ਹੁੰਦੇ ਆ। ਜੀ ਬਿਹਾਰ ਦੇ ਵਿੱਚੋਂ ਲਗਾਤਾਰ ਜਿਹੜੇ ਅਨਾਥ ਬੱਚੀਆਂ ਨੇ ਉਹਨਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ। ਹੁਣ ਫਿਰ ਇੱਕ ਹੋਰ ਮਾਮਲਾ ਸਾਹਮਣੇ ਆ ਗਿਆ ਜੀ। ਸੁਖਨਾਬ ਜੀ, ਪਹਿਲਾਂ ਮੁਜ਼ੱਫਰਪੁਰ ਸ਼ੈਲਟਰ ਹੋਮ ਦਾ ਮਸਲਾ ਸੀ ਜਿੱਥੇ ਅਨਾਥ ਬੱਚੀਆਂ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਉਹਨਾਂ ਨੂੰ ਫਿਰ ਆਪਣੇ ਕਲਾਵੇ ਦੇ ਵਿੱਚ ਲਿਆ ਜਾਂਦਾ ਕਿ ਕੋਈ ਗੱਲ ਨਹੀਂ ਬੱਚੀ ਤੇ ਤੁਹਾਡਾ ਕੋਈ ਨਹੀਂ ਤਾਂ ਤੁਹਾਡੇ ਅਸੀਂ ਹੈਗੇ ਹਾਂ। ਪਰ ਉਹਦੇ ਤੋਂ ਬਾਅਦ ਪਤਾ ਤਾਂ ਉਦੋਂ ਲੱਗਦਾ ਜਦੋਂ ਬੱਚੀਆਂ ਦਾ ਸਰੀਰਕ ਸ਼ੋਸ਼ਣ ਜੀ ਇਹਨਾਂ ਬੱਚੀਆਂ ਨੇ ਕਿਹਾ ਸੀ ਕਿ ਭਾਈ ਪ੍ਰਬੰਧਕ ਨਾਲ ਰਲੇ ਹੋਏ ਆ, ਸਾਡਾ ਸ਼ੋਸ਼ਣ ਜਿਹੜਾ ਲਗਾਤਾਰ ਉਹ ਕੀਤਾ ਗਿਆ। ਬਹੁਤ ਵੱਡੀ ਪੱਧਰ ਦੇ ਉੱਤੇ ਬਿਹਾਰ ਦੀ ਸਰਕਾਰ ਦੀ ਬਦਨਾਮੀ ਹੋਈ, ਦਿੱਲੀ ਤੱਕ ਧਰਨੇ ਦੇਣੇ ਪਏ, ਫਿਰ ਜਾ ਕੇ ਮਾੜੀਆਂ ਮੋਟੀਆਂ ਗ੍ਰਿਫਤਾਰੀਆਂ ਹੋਈਆਂ। ਫਿਰ ਅਗਲੀ ਘਟਨਾ ਉੱਤਰ ਪ੍ਰਦੇਸ਼ ਦੇ ਵਿੱਚੋਂ ਆ ਗਈ ਸੀ, ਉੱਥੇ ਵੀ ਏਦਾਂ ਦਾ ਇੱਕ ਸ਼ੈਲਟਰ ਹੋਮ ਸੀ। ਉੱਥੋਂ ਦੀਆਂ ਵੀ ਬਹੁਤ ਸਾਰੀਆਂ ਲੜਕੀਆਂ ਨੇ ਦੋਸ਼ ਲਾਏ ਕਿ ਭਾਈ ਇਸ ਢੰਗ ਦੇ ਨਾਲ ਸਰੀਰਕ ਸ਼ੋਸ਼ਣ ਉਹਨਾਂ ਦਾ ਵੱਖ-ਵੱਖ ਲੋਕਾਂ ਤੋਂ ਸਮੇਂ-ਸਮੇਂ ਦੇ ਉੱਤੇ ਕਰਾਇਆ ਜਾਂਦਾ ਰਿਹਾ। ਹੁਣ ਰਹਿੰਦੀ ਖੁੰਦੀ ਕਸਰ ਬਿਹਾਰ ਦੀ ਦੂਸਰੀ ਘਟਨਾ ਜਾਨੀ ਕਿ ਹਾਜੀਪੁਰ ਦੇ ਸ਼ੈਲਟਰ ਹੋਮ ਨੇ ਪੂਰੀ ਕਰਤੀ। ਉੱਥੇ ਵੀ ਬਹੁਤ ਸਾਰੀਆਂ ਲੜਕੀਆਂ ਸੀ ਤੇ ਦਰਜਨਾਂ ਲੜਕੀਆਂ ਨੇ ਦੋਸ਼ ਲਾਇਆ ਕਿ ਭਾਈ ਪ੍ਰਬੰਧਕ ਹੀ ਸਾਰਾ ਕੰਮਕਾਰ ਕਰਾਈ ਜਾਂਦੇ ਸੀ ਤੇ ਜੇ ਕਦੇ ਕਹਿੰਦੇ ਸਰਕਾਰੀ ਅਧਿਕਾਰੀ ਜਿਨ੍ਹਾਂ ਦੀ ਡਿਊਟੀ ਹੁੰਦੀ ਹੈ ਕਿ ਅਨਾਥ ਆਸ਼ਰਮ ਦੀਆਂ ਬੱਚੀਆਂ ਠੀਕ ਨੇ, ਦਵਾਈ ਠੀਕ ਮਿਲਦੀ, ਰੋਟੀ ਠੀਕ ਮਿਲਦੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਨਹੀਂ, ਉਹ ਕਹਿੰਦੇ ਏਦਾਂ ਦੀਆਂ ਗੱਲਾਂ ਸਾਡੇ ਤੋਂ ਪੁੱਛ ਕੇ ਫਾਈਲਾਂ ਦਾ ਢਿੱਡ ਭਰਨਾ ਹੁੰਦਾ ਸੀ, ਪਰ ਉਹ ਵੀ ਸਾਡਾ ਸਰੀਰਕ ਸ਼ੋਸ਼ਣ ਕਰਦੇ ਰਹੇ ਹੈ। ਹੁਣ ਇਹ ਸਾਰੇ ਮਸਲਿਆਂ ਦੇ ਉੱਤੇ ਮਾਣਯੋਗ ਸੁਪਰੀਮ ਕੋਰਟ ਭਾਰਤ ਨੇ ਸਿੱਧੇ ਤੌਰ ਦੇ ਉੱਤੇ ਕੇਂਦਰ ਸਰਕਾਰ ਤੋਂ ਪੁੱਛਿਆ ਕਿ 1575 ਨਾਬਾਲਗਾਂ ਦੇ ਨਾਲ
ਸਰੀਰਕ ਸ਼ੋਸ਼ਣ ਦੇ ਮਾਮਲੇ ਸਾਹਮਣੇ ਆਏ ਆ। ਤੁਹਾਡੀ ਸਰਕਾਰ ਨੇ ਅੱਜ ਤੱਕ ਇਹਨਾਂ ਮਾਮਲਿਆਂ ਦੇ ਨਾਲ ਨਜਿੱਠਣ ਦੇ ਲਈ ਕਾਰਵਾਈ ਕੀ ਕੀਤੀ ਹੈ ਜੀ? ਕੇਂਦਰ ਦੀ ਸਰਕਾਰ ਦੇ ਕੋਲ ਜਵਾਬ ਕੋਈ ਨਹੀਂ। ਹਾਲਾਂਕਿ ਉਹਨਾਂ ਨੇ ਕਈ ਤਰ੍ਹਾਂ ਦੀਆਂ ਰਿਪੋਰਟਾਂ ਲਿਆ ਕੇ ਉੱਥੇ ਰੱਖ ਦੇਣੀਆਂ, ਜਿਨ੍ਹਾਂ ਰਿਪੋਰਟਾਂ ਦੇ ਵਿੱਚੋਂ ਕੰਮ ਦੀ ਗੱਲ ਘੱਟ ਤੇ ਬਿੰਗਵਾਰ ਜਿਹੜੇ ਵੱਧ ਲੱਭਣੇ ਆ। ਪਰ ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡਾ ਮਸਲਾ ਕਿ ਜਿਹੜੇ ਅਨਾਥ ਆਸ਼ਰਮਾਂ ਦੇ ਨਾਂ ਦੇ ਉੱਤੇ ਬੱਚਿਆਂ ਦੇ ਨਾਲ ਵਿਵਹਾਰ ਇਹੋ ਜਿਹਾ ਕੀਤਾ ਜਾ ਰਿਹਾ ਹੈ, ਇਹਦਾ ਮਤਲਬ ਹੈ ਕਿ ਪੂਰੇ ਦੇਸ਼ ਦੇ ਵਿੱਚ ਜੇ ਕਿਤੇ ਤਸੱਲੀ ਨਾਲ ਜਾਂਚ ਪੜਤਾਲ ਹੋਵੇ ਇਹ ਅੰਕੜਾ ਕਈ ਗੁਣਾ ਵੱਧ ਵੀ ਸਕਦਾ ਹੈ। ਬਿਲਕੁਲ, ਇਹ ਵੀ ਗੱਲ ਤੁਹਾਡੀ ਸਹੀ ਹੈ। ਤੇ ਬਾਠ ਸਾਹਿਬ, ਇੱਕ ਆਪਾਂ ਹੁਣ ਲੈਣੇ ਛੋਟੀ ਜਿਹੀ ਬ੍ਰੇਕ ਤੇ ਉਸ ਤੋਂ ਬਾਅਦ ਆਵਾਜ਼ ਮਾਰਦੇ ਹਾਂ ਸਾਰੇ ਸਰੋਤਿਆਂ ਨੂੰ ਕਿ ਕੋਈ ਵੀ ਸਰੋਤਾ ਸੱਜਣ ਬਾਠ ਸਾਹਿਬ ਦੇ ਨਾਲ ਕੋਈ ਗੱਲਬਾਤ ਕਰਨੀ ਚਾਹੁੰਦਾ ਤਾਂ ਅੱਜ ਕਰ ਲਓ, ਕੱਲ ਨੂੰ ਫਿਰ ਇਹਨਾਂ ਨੇ ਵੀ ਜਹਾਜ਼ ਚੜ੍ਹ ਜਾਣਾ। ਸੋ ਸੁਣਦੇ ਰਹੋ ਰੇਡੀਓ ਚੰਨ ਪਰਦੇਸੀ। ਮਿਲਦੇ ਹਾਂ ਜੀ।